जी एक एक पैग लस्सी दलाओ। सीएम साहब अक्सर कहते हैं कि विस्की दे हैंगओवर दी लस्सी तो वधिया काट अंग्रेज भी नहीं लग सके है। ते जे किसी दा लस्सी दा मंगलवार होवे ताए काली नगनी ले सकदा है। क्या बात है। सेहत मंत्री अक्सर कहते हैं कि काला माल खाके पाशना दे गप्पा दा वजन ऐ वध जांदा है ते बंदा स्टेज ते शेर वांगू दहाड़दा है ते उदी अख खरगोश दे कन्ना वांगू खड़ी रहंदी है। जनाब ऐद की वोटां च अंग्रेजी बिना नहीं सरना। तां तुसी अंग्रेजी सीख लो। ओहो जनाब चेयरमैन साहब अंग्रेजी बोली दी गल नहीं करदे, अंग्रेजी बोतल दी गल करदे। हांजी हांजी जनाब लोग बहुत सियाने हो गए आ, देसी बोतल नाल तां पंचायती चोणां नहीं जितियां जांदियां। ऐतकी अंग्रेजी की पेटी तो बिना किसी ने कुंडा नहीं खोलना। जनाब सप्लाई भी अखीर तक देनी पैनी है। जिहड़ी पार्टी का पैग आखिरी हाथ च होवे ना लोग वोट उन्हें ही पाउंदे आ। आइडिया घेंट है जी। मेरी सुन लो जी, थमें ऐतकी 5000 रुपये पर वोट MLC का रेट निकलिया था। उस तो बाद थानू सारे नू पता ही है जनाब आलू प्याज भी किन्ने महंगे हो गए। ऐतकी रेट 7-8 हज़ार से उपर जाऊगा। नाले ऐतकी नोटां की गथियां गैल नहीं सरना, थानू बोरियां लैनियां पैनियां बोरियां। बाकी थमें आप सियाणे आ जी, जो चाहेंगे ओ हो जूगा जी। जनाब भुक्की नू तां लोकी नशा ही नहीं समझदे। भुक्की दा डब्बा तां रसोई दे विच नूण मिर्च दीआं डब्बीआं दे नाल पिया हुंदा है। स्मैक तो बिना यूथ ने नहीं तुरना। मेरा ख्याल है जनाब इस बार कोई नवा तड़का ना लाया जावे। केड़ा तड़का? पतीलियां दे तोड़ी फोटो लगा के पतीले ना वंडे जाण। हां रहण दो गुप्ता जी, लोग मांज के धर देणगे। हैं ओ जी मैं तुहाडी भावना नूं समझदा। पार्टी नूं मजबूत करन लई दित्ते थोड़े कीमती विचार मैं सीएम साहब कोल पुछा देंगा, पर तुसी तैयारी करो, असी किसी चीज दी भी कमी नहीं आण देनी। हां पापा मैं कॉलेज चली आं। ओके बेटा। बेटा हां जी, जिप्सी ले जाई, कैमरी मैं चंडीगढ़ ले जानी है। ओके। ओए मखना किथे चली गोभी दा फुल बन के। बाई जी लो आ गई थोड़ी कबूतरी। हाय मारता यो। ओए दिसदा नहीं तेनू? ओ तेरे सिवा मैनू कुछ नहीं दिसदा लवलीन। ओ तेरे हाथी मर जाइए, सानू होर की चाहिदा है, सीधे स्वर्गा नू जावांगे। ओ बड़ा शौक है स्वर्गवासी होण दा, नरकां नू भेजिए। केड़ी फ्लाइट जाना चाहुंदे ब्रो? एयर हेल या सैटन एक्सप्रेस? ओए हटो ओए, हुण टिड्डियां नू भी जुखाम होण लग गया। ओ साडा रा काम ही ए आ। ओ तेरा काम ए है ता अपना भी काम ए ही है। ओ स्नैप्स प्रोफेसर साहब, ओ ओ आ ओ गॉड। ओ मारता वाए बचाओ वाए। अगर तू अपने आप नु ना सुधारिया ना मैं तेनू कॉलेज चो सस्पेंड करवा देंगा, समझे? बट सर चुप। नो बट बट माइंड योर ओन बिजनेस। ये कौन तुसी भाई? कोई गल नहीं, चलो प्रोफेसर साहब चल। प्यारे विद्यार्थियों, जिस तरह के तुसी जानदे हो कल मेरी रिटायरमेंट है ते आज कॉलेज विच तुहाडी क्लास विच मेरा आखिरी दिन है। इस कॉलेज विच तुहाडे नाल गुजारे हुए दिन मेरिया यादों का हिस्सा ने जो मैनू बहुत याद आउणगे। मैं चाहुंना कि हर विद्यार्थी जिंदगी विच कोई ना कोई वड्डा मुकाम हासिल करे, यही मेरी दुआ है। बाकी एक गल होर, अज मैं चाहुंना कि सिलेबस तो बगैर जिंदगी बारे जां पॉलिटिक्स बारे तुसी कोई भी सवाल पूछना चाहते हो ना, बिना झिझक पूछो। सर जी पॉलिटिक्स के बारे हुण की बोलीए? इंडियन पॉलिटिक्स का तो इन्ना बुरा हाल है
कि आपा तो वोट ही नहीं पाते सारे दे सारे चोर बेटर बेटर तुहाडे लोकां करके साड़ी जिहड़ी डेमोक्रेसी है वह सफर कर रही है। तुसी पढ़े लिखे नौजवानों और पढ़िया लिखा बंदा वोट ही नहीं पाउंदा, दसो सर वोटां पा के भी की करिए, वो आजादी तो बाद असी लगातार वोटां ही पाउंदे आ रहे हैं। सर दुनिया तो मंगल ग्रह तक पुज गई है और साढ़े इत्थे गलियां ते नालियां दे मसले नहीं हल होंदे। यो सर साढ़े कनेडा विच तां लाल बत्ती वाली गड्डी है नहीं, फिर ट्रैफिक नू की रोकना? मिनिस्टर नू भी डेली काम आम बंदे वांगू लाइन च खड़ना पैंदा। इट्स ग्रेट। आई नो ओ टिड़िया हां बैठ जा, ये कनेडा नहीं है, साडा पंजाब है पंजाब। हां बैठ जा बैठ जा। सर जदों नेता लोग वोट मंगन आउंदे ने तां हथ क्यों लाउंदे ने? सर मैं दसदा, वह हथ दिखाउंदे ने कि इन्हां हथां दी पहचान कर लो, इन हथा ने तेन 5 साल तक लुटना है। सर एक और गल, ए मंत्री ते डाकू च की फर्क है? अब बैठ जा। ओ डाकू पहला लुटदे ने ते फिर जेल जांदे ने, ते लीडर ओ पहला जेल जांदे ने ते मगरों लुटदे ने। सर इंडिया है, इहनू नहीं कुछ सुधार सकदा। क्यों नहीं सुधार सकदा? जे अज तक नहीं सुधरिया इहदे विच तुहाडा कसूर है, क्योंकि वोटां वाले दिन नूं असी सारे नौजवान पढ़े लिखे बंदे छुट्टी वाला दिन मनदे आ, या फैमिलियां नूं लैके छुट्टियां मनाउण चले जाने आ, या दोस्तां नाल पिकनिक मनाउण चले जाने आ, उस नूं ड्यूटी वाला दिन नहीं समझदे, फिर डेमोक्रेसी नूं क्यों ब्लेम करी जाने हो? अपनी मंजी थले सोटा फेरो। जे चेंज ही लियाउणी है तां अपने आप नूं चेंज करो, खुद नूं चेंज करना पएगा तां ही चेंज आएगी। जे निजाम नूं बदलना अपनी सब तो वड्डी पावर दा यूज करो, वोट पाओ। बड़े चौके छक्के लग रहे सी, बढ़िया राजनीति दियां गल्लां हो रही सी। ओ की पता है चौके छक्के लोंदे साडा कुछ बन जे, नाले पॉलिटिक्स तुसी लोकां ने संभी होई है। तू लगांदा रह चौके छक्के, उते कार च मेरे व्याह दियां तैयारियां चल रहियां ने। मगर मैं तां हजे व्याह करवाउणा ही नहीं। तेरे नाल नहीं, तेरे फेवरेट रॉकी दे नाल। रॉकी? हो ही नहीं सकदा। ओ मैं तेरी डैडी दे मिन्ता करूं, पैरी पै जूं। मेरे डैडी ना पॉलिटिशियन ने, और पॉलिटिशियन से दिल ना पत्थर दे होंदे ने, इना गल्ला दा ना उना ते कोई असर नहीं होने वाला, तेरा कुछ नहीं हो सकता, तू जा। ओ नहीं नहीं बाबा, मैनू पूरा यकीन है। अच्छा हाँ? किदे ते? डैडी ते? अपनी मिन्ता ते, अपने प्यार ते। अच्छा जी, वेखांगे। देख ली फिर। हट पीछे, प्लीज तू चुप रह, सब कुछ तेरा कित्ता कराया है। एमएलए भक्तावर सिंह अपनी इकलौती बेटी तेरे नाल तोड़ देवे, एडी वड्डी गल करन दी तेरी हिम्मत के में पई? ओए किथे राजा भोज ते किथे गंगू तेली। सर वक्त बहुत बलवान हुंदा है, ओ इस वक्त ने ता राजा भोज वर्गे राजा नू अपना तख्त बचाउन नू गंगू तेलियां दी लोड़ पाती। ओए ए फिल्मी डायलॉग किसी होर नू सुनाई, ओए दफा हो जा मेरे घरों, जट दी कोड़ किल्ली छतीरां नू जाफे। ओए ले जा इनू बाहर। सर मेरी गल तां सुनो, मैं लवलीन नू बहुत प्यार करदा, ओ इस तो बिना मैं जोन बारे सोच भी नहीं सकता। ओए रांझे नू ले जाओ। प्लीज रुक जाओ। याद रखो प्रताप सिंह जी, लवली नीते याद रखो कि गल मेरी, चलो बंदे दी चढ़ाई हुंदी है ओरे जोकर नू भी सीरियस ले जांदे ने, ते ओही बंदा जदों थल्ले आउंदा है ओदी सीरियसनेस नू भी जो। यो रूपिन तू इत्थे बैठा, कल शाम दा मैं तैनू लभ रिया सी, किथे सी ब्रो? ओ कुछ नहीं यार, नाले यार कही जांदा ते नाले गल्लां छुपाई जांदा, किथे सी ब्रो? मैं लवलीन दे घर गया सी उसदे डैडी नू मिलन, ते उसदे डैडी ने व्याह नू ना करती। यार उस इलाके दा इन्ना वड्डा एमएलए बंदा, ते तू आम आदमी दुध वाले दा भरा, कदे हां हो ही नहीं सकदी। मेरे ख्याल च तू लवलीन नू भुल जा ब्रो। ओ तू मेरे वाल दा जां लवलीन दे प्यो दे वाल दा? तैनू पता मैं लवलीन नू कदे नहीं भुल सकदा, उंज ते बहुत स्कीमां लाउंदा रहिंदा वा, तू मेरे बारे जुगाड़ सोच ला। मैं सिर्फ एको ही गल हो सकती है, जे उहदे नाल बराबर हो जाइए। बराबर? हाँ। की मतलब? लाइक अगले महीने तां इलैक्शन होण लगे आ, आपां तो इलैक्शन खड़े हो जाइए। ओहो इलैक्शन च आपां तो
Win or lose, apan do politicians. Oh, tenu pata va sanu politics bare uda ada nahi hunda. Oh, tere kol ta sach citizenship honi hai. Assi je khad jaiye, thadi help kon karu? Yaar, professor saab karan ke hor kon? Kaka ji, tusi election nu mazak samjh rakhe? Koi bhi election ch khada ho sakda hai? Oye, tenu janda main. दो लफ्ज पंजाबी दे सीधे तां तेथों बोले नहीं जांदे। वोटरां नूं लैक्चर देगा तू? कोई इमेज है तेरी? ते वड्डा इंटेलीजेंट, ना मैच्योरिटी है ना इमेज है। इहदे वास्ते इमेज वाला कोई इमानदार कोई वधिया कैंडीडेट होना चाहिए जिहनूं लोग पसंद करन। हां, याद आया, तू बूटा सिंह दा भरा है? हां जी सर। जे वो खड़ा हो जाए ना फिर कोई गल बन सकती है। जी मैं मर्जी करो सर। बूटा सिंह नूं मैं कॉलेज च पढ़ाया है, बड़ा ईमानदार आदमी है, जज्बे आला, अग सी उहदे च इक अग, पर घर दियां कबीलदारियां ने दब लिया। जे वह अग फिर भड़काई जावे ना फिर कुछ हो सकता है। जो मर्जी करो सर, इस वारी आपां MLA बख्तावर सिंह दे खिलाफ चोण लड़नी ही लड़नी। MLA बख्तावर सिंह दे खिलाफ चोण लड़ना इन्ना कोई आसान काम नहीं, वो बड़ा खानदानी पॉलिटिशियन है। यही रीतां तां आपां बदलियां सर, 22 नूं जिताउण वास्ते आपां दिन रात एक कर दांगे। जे तुसीं इह करन नूं तैयार हो ना फिर इस संघर्ष च मैं तुहाडा साथ देण लई तैयार हाँ। सर जो कुछ भी होए तुसीं प्लीज 22 नूं मनाओ। चलो कोशिश करदे हां। ओ यार छड्डो यार, घंटे दे बकवास करी जन्ने हो तुसी वोटां च, मैं खड़ा होवां ओ भी याद उम्मीदवार। ओ यार थोड़ा दिमाग ठीक है? बूटा सिंह जी, हाँ वोटां च कोई भी खड़ा हो सकता है, साडे देश च लोकतंत्र है। ओ प्रोफेसर साहब, लोकतंत्र नहीं, इत्थे नोट तंत्र है। नोट तंत्र, वोटां दे विच पैसे पानी वांगू बहाउणे पैंदे आ, ते मैं पानी दुध च भी नहीं पा सकता जी। ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਆਜ਼ਾਦ ਉਮੀਦਵਾਰ, ਆ ਪਿਛਲੀ ਵਾਰ ਜਿਹੜਾ ਆਜ਼ਾਦ ਉਮੀਦਵਾਰ ਖੜਾ ਹੋਇਆ ਸੀ ਇੱਥੋਂ, ਉਹਨੂੰ ਲੋਕ ਹਲੇ ਤੱਕ ਮਜ਼ਾਕ ਕਰੀ ਜਾਂਦੇ ਨੇ। ਉਹਨੂੰ ਚੋਣ ਸ਼ਾਨ ਮਿਲ ਗਿਆ ਅੰਬ, ਲੋਕ ਕਹਿੰਦੇ ਵੋਟ ਤਾਂ ਕਿਸੇ ਨੇ ਪਾਈ ਨਹੀਂ, ਵੋਟਾਂ 'ਚ ਅੰਬ ਲੈਣ ਨੂੰ ਖੜਾ ਹੋਇਆ ਸੀ। ਹੱਦ ਕਰੀ ਜਾਂਦੇ ਹੋ ਤੁਸੀਂ ਯਾਰ। ਤੁਸੀਂ ਪ੍ਰਵਾਹ ਨਾ ਕਰੋ, ਉਹ ਅਸੀਂ ਸਾਰੇ ਤੁਹਾਡੇ ਨਾਲ ਆ। ਤੂੰ ਚੁੱਪ ਕਰ ਓਏ ਵੱਡਾ ਕੇਜਰੀਵਾਲ। ਆਹੀ ਗੱਲ ਕਹਿਣੀ ਚਾਹੁੰਦਾ ਸੀ, ਯਾਦ ਦਵਾਤੀ ਤੂੰ ਆਪ ਹੀ। ਕਿਹੜੀ? ਵੇਖਿਆ ਦਿੱਲੀ 'ਚ ਕਿਵੇਂ ਝਾੜੂ ਫਿਰਿਆ ਸੀ। ਵੱਡੇ ਵੱਡੇ ਲੀਡਰਾਂ ਨੇ ਆਪਣੇ ਘਰ 'ਚੋਂ ਨੌਕਰਾਨੀਆਂ ਹਟਾਤੀਆਂ, ਕਹਿੰਦੇ ਕੱਪੜੇ ਦਾ ਪੋਚਾ ਲਾਇਆ ਕਰੋ, ਝਾੜੂ ਤੋਂ ਡਰ ਲੱਗਦਾ। ਓਏ ਉਹ ਤੁਹਾਡੀ ਗੱਲ ਠੀਕ ਹੈ, ਪਰ ਇੱਥੇ ਬਾਜੀ ਸਾਡੇ ਕੈਨੇਡਾ ਵਿੱਚ ਕੋਈ ਵੀ ਇਲੈਕਸ਼ਨ 'ਚ ਖੜਾ ਹੋ ਸਕਦਾ। ਡੋਨਟ ਵਰੀ ਮੈਨ। ਕੀ ਕਿਹਾ? ਡੋਨਟ ਵਰੀ ਬ੍ਰਾ। ਡੇ ਵੇ ਵੇ, ਇਹ ਕੈਨੇਡਾ ਨਹੀਂ ਹੈਗਾ, ਇਹ ਬਲਾਸਪੁਰ ਹੈ। ਇੱਥੋਂ ਦੇ ਲੋਕ ਤਾਂ ਏਡੇ ਜ਼ਿਆਦਾ। ਉਹ ਤੋਂ ਮੇਰੀ ਗੱਲ ਤਾਂ ਸੁਣ, ਬਾਜੀ ਕੋਈ ਗੱਲ, ਲੋਕ ਤਾਂ ਬਦਲ ਚਾਹੁੰਦੇ ਨੇ, ਬਦਲ। ਉਹ ਮੇਰੀ ਗੱਲ ਤਾਂ, ਉਹ ਬਾਈ ਚਲੋ, ਉਹ ਮੇਰੀ ਗੱਲ ਤਾਂ ਸੁਣ ਲੋ। ਯੂ ਨੋ ਕਮ ਉੱਤੋ, ਓਏ ਯਾਰ ਤੂੰ ਕਮਾਂ ਚੱਲ ਕਮਾਂ। ਖਾਤੇ ਚ ਖਰਚਾ ਪਾ ਦਾਂਗੇ ਆਪਾਂ ਨੂੰ, ਘੱਟ ਤੋਂ ਘੱਟ ਖਰਚਾ ਸ਼ੋ ਕਰਨਾ, ਯੂ ਨੋ ਮਿਨੀਮਮ ਐਕਸਪੈਂਸਿਸ। ਗੱਲ ਤਾਂ ਠੀਕ ਹੈ, ਅੱਗੇ ਇਲੈਕਸ਼ਨ ਕੈਂਪੇਨ ਵਾਸਤੇ ਵੀ ਪੈਸੇ ਬਚਾਉਣੇ ਨੇ। ਹਾਂ, ਵਾਟ ਐਨ ਆਈਡੀਆ ਸਰ ਜੀ, ਐਨ ਆਈਡੀਆ ਕੈਨ ਚੇਂਜ ਯੂਰ ਲਾਈਫ। ਓ ਹੈਲੋ, ਆ ਲਓ ਵੀ ਆਪਦਾ ਉਮੀਦਵਾਰ। ਓ ਵਾਹ ਬਾਈ ਜੀ, ਤੁਸੀਂ ਤਾਂ ਬੜੇ ਘੈਂਟ ਲੱਗ ਰਹੇ ਹੋ। ਓ ਬੜੇ ਜੱਚੇ ਨੇ ਤੁਹਾਨੂੰ ਕੱਪੜੇ, ਤੁਸੀਂ ਤਾਂ ਵੋਟਾਂ ਪੈਣ ਤੋਂ ਪਹਿਲਾਂ ਹੀ ਗ੍ਰਹਿ ਮੰਤਰੀ ਲੱਗਣ ਲੱਗ ਗਏ। ਓ ਯਾ ਪੰਪ ਭਰ ਭਰ ਕੇ ਕਿਉਂ ਮੇਰੇ ਤੇ ਗ੍ਰਹਿਣ ਲਾਈ ਜਾਂਦੇ ਹੋ ਤੁਸੀਂ? ਹਜੇ ਵੀ ਸੋਚ ਲਓ ਯਾਰ, ਕੱਪੜੇ ਤੇ ਗੱਡੀ ਜਿਹਦੇ ਕੋਲ ਹੀ ਹੋਵੇ ਉਹੀ ਮਾਲਕ ਹੁੰਦਾ, ਸਵੈਗ। ਤੇ ਨਾਲੇ ਟਰੱਕਾਂ ਪਿੱਛੇ ਵੀ ਲਿਖਿਆ ਹੁੰਦਾ, ਉਹ ਚਲਦੀ ਯਾਰਾਂ ਦੀ ਤੇ ਖੜੀ ਸਰਦਾਰਾਂ ਦੀ। ਉਹ ਸਾਲੇ ਟਰੱਕਾਂ ਪਿੱਛੇ ਤਾਂ ਇਹ ਵੀ ਲਿਖਿਆ ਹੁੰਦਾ ਕਿ ਕਾਰ ਵਾਲਿਆ ਜ਼ਿੰਦਗੀ ਤਾਂ ਤੇਰੀ ਹੈ, ਅਸੀਂ ਤਾਂ ਬੱਸੇ ਵਿੱਚ ਜਗਈ ਘੇਰੀ ਹੈ। ਓਏ ਹਲੇ ਵੀ ਸੋਚ ਲਓ ਕਿਉਂ ਮੇਰੇ ਦੁੱਧ ਦੇ ਡਰਮਾਂ 'ਚ ਨਿੰਬੂ ਨਿਚੋੜਨ ਲੱਗੇ ਹੋਏ ਹੋ। ਓ ਬਾਈ ਜੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਉਹ ਸਾਰੇ ਨੌਜਵਾਨ ਤੁਹਾਡੇ ਨਾਲ ਨੇ। ਓਏ ਨੌਜਵਾਨ 9:45 ਤੱਕ ਹੀ ਨਾਲ ਰਹਿੰਦੇ ਨੇ, ਉਦੋਂ ਬਾਅਦ ਇੱਧਰ ਉੱਧਰ ਪਾਸਾ ਵੱਟ ਲੈਂਦੇ ਨੇ। ਹਾਂ ਤੁਸੀਂ ਵਰੀ ਨਾ ਕਰੋ, ਮੈਨੇਜਮੈਂਟ ਦੀ ਰਿਸਪੌਂਸਿਬਿਲਟੀ ਸਾਡੀ ਹੈ। ਵਰੀ ਕਿਵੇਂ ਨਾ ਕਰੀਏ, ਪੰਗਾ ਨਾ ਲਓ। ਓਏ ਤੁਸੀਂ ਚੱਲੋ, ਫਾਰਮ ਵੀ ਭਰਨਾ ਆਪਾਂ ਨੇ। ਉਹ ਗੱਲ ਤਾਂ ਸੁਣ ਲਓ, ਆਓ ਚਲੀਏ, ਗੱਲ ਤਾਂ ਸੁਣ ਲਓ ਯਾਰ। ਉਹ ਨਾਲੇ ਤੁਸੀਂ ਦੁਕਾਨ ਬੰਦ ਕਰਕੇ ਆ ਜਾ, ਫੇਰ ਗੱਲਾਂ ਸਭ ਛੱਡ ਆ ਜਾ। ਉਹ ਯਾਰ ਕਾਗਜ਼ ਦੇ ਦਿਓ, ਮੈਂ ਆਪੇ ਕਰ ਲਓ ਜੇ। ਹਾਂ
ਏ ਬਾਈ ਜੀ ਵੱਲ ਬੜਾ ਕੁਰਕੁਰ ਵੇਖੀ ਜਾਂਦਾ ਉਹ ਬਾਈ ਜੀ ਵੱਲ ਨਹੀਂ ਕੱਪੜਿਆਂ ਵੱਲ ਦੇਖ ਰਿਹਾ ਇਸੇ ਦੇ ਨੇ ਬਸ ਨਿਕਲ ਚੱਲੋ ਓਏ ਸ਼ਰਮਿਆ ਇਹ ਕੌਣ ਸੀ ਇਹ ਉਹੀ ਜੀ ਜਿਹਦੇ ਨਾਲ ਆਪਣੀ ਲਵਲੀਨ ਫਸੀ ਹੋਈ ਹੈ ਮੇਰਾ ਮਤਲਬ ਜੀ ਉਹ ਜਿਹੜਾ ਮੁੰਡਾ ਆਪਾਂ ਨੇ ਧੱਕੇ ਮਾਰ ਕੇ ਘਰੋਂ ਕੱਢਿਆ ਸੀ ਉਸੇ ਦਾ ਵੱਡਾ ਭਰਾ ਸੀ ਬੂਟਾ ਸਿੰਘ ਬੂਟਾ ਸਿੰਘ ਓਏ ਐਮਐਲਏ ਭਗਤਾਵਰ ਸਿੰਘ ਦੀ ਨੇਰੀ ਅੱਗੇ ਇਹ ਜੇ ਛੋਟੇ ਮੋਟੇ ਬੂਟੀਆਂ ਛੂਟੀਆਂ ਦੀ ਜੜਾਂ ਤਾਸ਼ ਦੇ ਪੱਤਿਆਂ ਵਾਂਗੂ ਖਿਲਰ ਜਾਣਗੇ ਮਾਰੇ ਲਾਉ ਨਾਰੇ ਐਮਐਲਏ ਭਗਤਾਵਰ ਸਿੰਘ ਅਮਰ ਰਹੇ ਐਮਐਲਏ ਭਗਤਾਵਰ ਸਿੰਘ ਅਮਰ ਰਹੇ ਇਹ ਕੀ ਕਹਿ ਰਹੇ ਅਮਰ ਰਹੇ ਕਹਿ ਰਹੇ ਜੀ ਤੁਸੀਂ ਮਾਰ ਨਹੀਂ ਸਕਦੇ ਤੁਸੀਂ ਅਮਰ ਹੋ ਬਲਕਿ ਤੁਸੀਂ ਤਾਂ ਅਮਰ ਬੇਲ ਹੋ ਤੇ ਅਮਰ ਬੇਲ ਦੀਆਂ ਆਪਣੀਆਂ ਤਾਂ ਕੋਈ ਜੜਾਂ ਹੁੰਦੀਆਂ ਨੇ ਤੇ ਜਿਹੜੇ ਬੂਟੇ ਤੇ ਚੜ ਜਾਂਦੀ ਹੈ ਉਹਦੀਆਂ ਜੜਾਂ ਸੁਕਾ ਕੇ ਰੱਖ ਦਿੰਦੀ ਹੈ ਜਨਾਬ ਜਿੰਦਾਬਾਦ ਨਾ ਇਹਨੇ ਕਿਹੜਾ ਜਿੰਦਾਬਾਦ ਵਾਲਾ ਕੰਮ ਕਰਤਾ ਬੂਟਾ ਸਿੰਘ ਜੀ ਵੋਟਾਂ ਚ ਖੜੇ ਹੋਏ ਨੇ ਆ ਜਿਹੜੇ ਪਿੱਛੇ ਬੰਦੇ ਨੇ ਨਾ ਇਹਨਾਂ ਦਾ ਜਲੂਸ ਨਹੀਂ ਕੱਢਣਗੇ ਇਹਨਾਂ ਦੇ ਸਪੋਰਟਰ ਨੇ ਵੋਟਾਂ ਪਾਉਣੀਆਂ ਆਹੋ ਇਹਨਾਂ ਨੇ ਤਾਂ ਸਿਸਟਮ ਚੇਂਜ ਕਰਨਾ ਇਹੀ ਪਾਪੀ ਇਹਨੇ ਕੀ ਚੇਂਜ ਕਰਨਾ ਇਹਨੇ ਮਹੀਨੇ ਤੋਂ ਗੈਸ ਦਾ ਸਿਲੰਡਰ ਤਾਂ ਚੇਂਜ ਕੀਤਾ ਨਹੀਂ ਚੁੱਲ੍ਹੇ 'ਚ ਫੂਕਾ ਮਾਰ ਮਾਰ ਕੇ ਮੈਂ ਅੰਨੀ ਹੋਈ ਫਿਰਦੀ ਆ ਵੱਡਾ ਆ ਵੋਟਾਂ 'ਚ ਖੜਾ ਹੋਣ ਵਾਲਾ ਇਹਨੂੰ ਤਾਂ ਕੋਈ ਸੜਕ ਤੇ ਨਾ ਖੜਾ ਹੋਣ ਦੇਵੇ ਮੈਂ ਮੇਰੇ ਤੋਂ ਕੁਝ ਨਾ ਲਕੋਵਾਂ ਮੈਨੂੰ ਜਸ ਤੂੰ ਗੱਲ ਲੱਗ ਭਾਬੀ ਬੰਦ ਕਰਾ ਯਾਰ ਇਤਨਾ ਉਹ ਮੈਡਮ ਜੀ ਤੁਸੀਂ ਯਕੀਨ ਕਰੋ ਤੁਹਾਡੇ ਹਸਬੰਡ ਵੋਟਾਂ ਦੇ ਵਿੱਚ ਖੜੇ ਨੇ ਤੇ ਅਸੀਂ ਇਹਨਾਂ ਦੇ ਬਾਡੀਗਾਰਡ ਆ ਵੋਟਾਂ ਤੱਕ ਇਹਨਾਂ ਦੀ ਹਿਫਾਜ਼ਤ ਕਰਾਂਗੇ ਹਾਂ ਜੀ ਅੱਛਾ ਤੁਸੀਂ ਦੋਵੇਂ ਕਰੋਗੇ ਦੀ ਹਿਫਾਜ਼ਤ ਜੀ ਚੇਤਾ ਨਾ ਕਰਾਂ ਬਹੁਤ ਵਧੀਆ ਠੀਕ ਆ ਲੈ ਕਰਤੀ ਗੱਲ ਤੇ ਲੈ ਬਈ ਮੈਂ ਕਰਨ ਲੱਗੀ ਆ ਦੀ ਛਤਰੋਲ ਮੈਂ ਤਾਂ ਕਰਕੇ ਦਿਖਾਓ ਦੀ ਗਲਾਬਾ ਗਲਾਬਾ ਗੱਲ ਸੁਣ ਗੱਲ ਤੇ ਗਲਾਬਾ ਉਹ ਕੋਈ ਨਹੀਂ ਆਜ਼ਾਦ ਉਮੀਦਵਾਰ ਬੂਟਾ ਸਿੰਘ ਕੀ ਪਤਨੀ ਲੋਕਤੰਤਰ ਮੇ ਛਿੱਤਰ ਤੰਤਰ ਕੇ ਨਜ਼ਾਰੇ ਪੇਸ਼ ਕਰਤੀ ਹੋਈ ਕਹੀਂ ਜਾਏਗਾ ਮਤ ਲੜਾਈ ਯੂੰ ਹੀ ਜਾਰੀ ਰਹੇਗੀ ਨਾਲੇ ਗਰੀਬਾਂ ਦੀ ਕੌਣ ਸੁਣਦਾ ਸਹੀ ਗੱਲ ਹੈ ਆ ਵੋਟਾਂ ਮੰਗਣ ਵੇਲੇ ਜਿਹੜੇ ਹੱਥ ਜੁੜੇ ਹੁੰਦੇ ਆ ਨਾ ਉਹੀ ਹੱਥ ਥੱਪੜ ਬਣਬਣ ਪੈਂਦੇ ਆ ਤੇ ਉਹੀ ਹੱਥ ਸਾਡੀਆਂ ਜੇਬਾਂ ਨੂੰ ਪੈਂਦੇ ਆ ਮੈਂ ਸੁਣਿਆ ਦੁੱਧ ਵਾਲੇ ਬੂਟੇ ਨੇ ਵੀ ਕਾਗਜ਼ ਭਰਤੇ ਹੋਣੇ ਫਿਰ ਅਮੀਰਾਂ ਕੇ ਗਰੀਬ ਕਿੱਥੇ ਟਿਕ ਜੂ ਨਾਲੇ ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਜਾਂਦੀ ਹੈ ਪਰ ਜੇ ਛੋਟੀ ਮੱਛੀ ਵੱਡੀ ਮੱਛੀ ਦੇ ਸੰਗ 'ਚ ਫਸ ਜੇ ਨਾ ਫਿਰ ਬਚਦੀ ਵੱਡੀ ਵੀ ਨਹੀਂ ਉਹ ਦਿੱਲੀ ਨਹੀਂ ਸੀ ਵੇਖਿਆ
ਕਿਵੇਂ ਮਗਰ ਮੱਛਾਂ ਮਗਰ ਲੋਕ ਝਾੜੂ ਲੈ ਕੇ ਪਏ ਸੀ। ਲੈ ਬਈ ਚੰਗਾ ਫਿਰ ਬੀਬੀ ਸੀ, ਲੱਗਦਾ ਮੇਰਾ ਨੰਬਰ ਅੱਧੇ ਘੰਟੇ ਨੂੰ ਆਊਗਾ। ਉਹ 15 ਮਿੰਟਾਂ ਨੂੰ ਆ ਜਾਈ, ਫਿਰ ਅਗਲੇ ਦਾ ਨੰਬਰ ਵੀ ਲੱਗਣਾ। ਚੰਗਾ ਫਿਰ ਮੈਂ ਆਉਣਾ 15 ਮਿੰਟਾਂ ਤੱਕ। ਰੋਟੀ ਹੱਕ ਦਾ ਖਾਈਏ ਜੀ, ਭਾਵੇਂ ਬੂਟ ਪਾਲ ਸਾਂ ਘੜੀਏ। ਓਏ ਤੂੰ ਇੱਥੇ ਬੂਟ ਪਾਲਸ਼ਾਂ ਕਰੀ ਜਾ, ਉਧਰ ਬੂਟਾ ਦੂਜੀ ਲੀਡਰ ਬਣ ਗਿਆ। ਅੱਛਾ ਕੀ ਝੂਠ ਬੋਲਿਆ ਉਹਨੇ, ਉਹ ਤਾਂ ਯਾਰ ਸੱਚਾ ਬੰਦਾ ਸੀ, ਪਰ ਬਈ ਅੱਜ ਕੱਲ ਪਤਾ ਨਹੀਂ ਲੱਗਦਾ ਕੌਣ ਕਦੋਂ ਲੀਡਰ ਬਣ ਜੇ। ਉਹਨੇ ਕੋਈ ਝੂਠ ਨਹੀਂ ਬੋਲਿਆ, ਉਹਨੇ ਵੋਟਾਂ ਦੀ ਰੇਸ ਵਿੱਚ ਕਾਗਜ਼ ਭਰਤੇ। ਨਾਲੇ ਹੁਣ ਪਤਾ ਲੱਗੂ ਕਿ ਬੂਟਾ ਕਿੰਨੇ ਪਾਣੀ 'ਚ। ਪਾਣੀ ਨਹੀਂ ਸਗੋਂ ਐ ਕਹੋ ਵੀ ਹੁਣ ਪਤਾ ਲੱਗੂ ਬੂਟਾ ਕਿੰਨੇ ਦੁੱਧ ਵਿੱਚ ਹੈ। ਵੋਟਾਂ ਵਿੱਚ ਪੈਸਾ ਲੱਗਦੀ ਹੈ, ਐਵੇਂ ਨਹੀਂ ਹੁੰਦਾ। ਬੂਟੇ ਨੇ ਤਾਂ ਪੁੱਠਾ ਪੰਗਾ ਲੈ ਲਿਆ, ਆਪਣੇ ਆਪ ਸਾਰੇ ਦੁੱਧ ਵਿੱਚ ਪੈਨੀ ਪੁੰਨ ਚੋਰ ਲਿਆ। ਚੰਗਾ ਰੋਟੀ ਹੱਕ ਦਾ ਖਾਈਏ ਜੀ, ਪਾਵੇਂ ਬੂਟ ਪਾਲ ਸਾਂ ਘੜੀਏ। ਹੈਲੋ ਵੀ ਸਾਹਿਬ। ਅੱਛਾ ਪੱਕੀ ਖਬਰ ਹੈ, ਝੂਠ ਨਾ ਬੋਲੀ। ਨਹੀਂ ਜੀ ਬਿਲਕੁਲ, ਕਿਤੇ ਛਿੱਤਰ ਨਾ ਪਵਾ ਦੀ ਸਾਹਿਬ ਤੋਂ। ਫੋਨ ਕੱਟ, ਮੈਂ ਹੁਣੇ ਗੱਲ ਕਰਦਾ। ਸਾਰੇ ਇੱਕ ਟੁੱਟ ਰਹੀ ਖਬਰ ਹੈ ਜੀ, ਮੇਰਾ ਮਤਲਬ ਬ੍ਰੇਕਿੰਗ ਨਿਊਜ਼ ਹੈ ਜੀ, ਇਹ ਸੁਣ ਕੇ ਤੁਹਾਡਾ ਦਿਲ ਵੀ ਟੁੱਟ ਸਕਦਾ। ਕੀ ਖਬਰ ਹੈ? ਬੀਬੀਸੀ ਨੇ ਰਿਪੋਰਟ ਬੂਟੇ ਦੇ ਪੱਖ ਦੀ ਦੇਤੀ। ਓਏ ਬੂਟਾ ਬੀਬੀਸੀ ਤੇ ਪਹੁੰਚ ਗਿਆ? ਹਾਂ ਜੀ। ਤੈਨੂੰ ਕਿੰਨੇ ਦੱਸਿਆ? ਆ ਹੁਣੇ ਤਾਂ CNN ਦਾ ਫੋਨ ਆ ਕੇ ਹਟਿਆ ਜੀ। CNN ਵੀ? ਹਾਂ। ਬੀਬੀਸੀ ਤੇ CNN ਵੀ? ਬੀਬੀਸੀ ਦਾ ਮਤਲਬ ਬੌਬੀ ਬਾਰਬਰ ਕਟਿੰਗ, ਉਹ ਜਿਹੜਾ ਮੁੰਡਾ ਵਾਲ ਕੱਟਦਾ ਜੀ ਬਾਜ਼ਾਰ 'ਚ। ਤੇ CNN? CNN ਜੀ ਚੰਦੂ ਨਾਰਾਇਣ ਨਿਕੰਮਾ ਜੀ, ਬੌਬੀ ਦੀ ਦੁਕਾਨ ਦੇ ਅੱਗੇ ਤਾਂ ਬੈਠਾ ਜੁੱਤੀਆਂ ਕੱਟਦਾ ਹੁੰਦਾ ਜੀ, ਰੋਜ਼ ਤਾਂ ਤੁਹਾਨੂੰ ਆਉਂਦੇ ਜਾਂਦਿਆਂ ਨੂੰ ਹੱਥ ਖੜਾ ਕਰਦਾ। ਓਏ ਬੇਸ਼ਰਮਿਆ, ਕਦੇ ਤੇ ਚੰਗੀ ਖਬਰ ਦੇ ਦਿਆ ਕਰ। ਚੰਗੀ ਖਬਰ ਤਾਂ ਜੀ ਫਿਰ BMW ਤੋਂ ਹੀ ਮਿਲ ਸਕਦੀ ਹੈ, ਜਮਾਂ ਸੱਚੀ ਖਬਰ ਹੁੰਦੀ ਹੈ। BMW? ਇਹ ਕੋਈ ਨਵਾਂ ਚੈਨਲ ਖੋਲਿਆ? ਚੈਨਲ ਨਹੀਂ ਜੀ, BMW ਭੋਲਾ ਮਠਿਆਈ ਵਾਲਾ, ਜਿੱਥੇ ਆਪਣਾ ਚੇਤੂ ਹਲਵਾਈ। ਦਫਾ ਹੋ ਜਾ। ਹੈਲੋ ABC, ਮੇਰਾ ਮਤਲਬ ਹੈ ਅਮਨਬੀਰ ਚੇਅਰਮੈਨ ਜੀ, ਕੀ ਹਾਲ ਹੈ ਤੁਹਾਡਾ ਜੀ? ਲਓ ਵੀ ਮੁੰਡਿਓ, ਇਹ ਹੈ ਸਾਡਾ ਕੰਪੇਨ ਆਫਿਸ, ਅਸੀਂ ਸਾਰੀ ਕੰਪੇਨ ਇੱਥੋਂ ਕਰਾਂਗੇ। ਸਵੇਰੇ ਇੱਥੇ ਆਇਆ ਕਰਾਂਗੇ, ਇਕੱਠੇ ਹੋ ਕੇ ਰੈਲੀਆਂ ਤੇ ਜਾਵਾਂਗੇ, ਵੋਟਾਂ ਮੰਗਾਂਗੇ, ਫਿਰ ਸ਼ਾਮ ਨੂੰ ਵਿਹਲੇ ਹੋ ਕੇ ਇੱਥੇ ਆ ਕੇ ਮੀਟਿੰਗ ਕਰਿਆ ਕਰਾਂਗੇ ਕਿ ਕੱਲ ਦਾ ਏਜੰਡਾ ਕੀ ਹੋਏਗਾ, ਇਹ ਤੈਅ ਕਰਿਆ ਕਰਾਂਗੇ, ਕਿਉਂਕਿ ਉਹਨਾਂ ਕੋਲ ਪੈਸਾ ਤੇ ਸਾਡੇ ਕੋਲ ਦਿਮਾਗ ਹੈ। ਸੋ ਯੂ ਮੀਨ ਲਾਈਕ ਉਹਨਾਂ ਕੋਲ ਪੀਜ਼ਾ ਤੇ ਸਾਡੇ ਕੋਲ ਸਾਗ ਹੈ? ਉਹ ਨਹੀਂ ਨਹੀਂ, ਉਹ ਸਰ ਦੇ ਕਹਿੰਦਾ ਮਤਲਬ ਹੈ ਸਾਡੇ ਕੋਲ ਮਾਲੀ ਤੇ ਉਹਨਾਂ ਕੋਲ ਬਾਗ ਹੈ। ਓਏ ਨਹੀਂ ਨਹੀਂ ਪੁੱਤਰੋ, ਉਹਨਾਂ ਕੋਲ ਲਾਲਚ ਹੈ ਤੇ ਸਾਡੇ ਕੋਲ ਤਿਆਗ। ਦੈਟਸ ਗ੍ਰੇਟ ਪ੍ਰੋਫ। ਚੱਲ ਮਿਲ ਕੇ ਬਣ ਜਾਂਦੇ ਨੇ, ਚੱਲ ਮਿਲ ਕੇ ਬਣ ਜਾ ਝਗੜੇ। ਉਹ ਦਾਰਿਆ ਮੇਰੀ ਬਾਹ ਹੋਏ, ਉਹ ਮੇਰੇ ਤੋਂ ਹੋਰ ਨਹੀਂ ਭੱਜਿਆ ਜਾਂਦਾ। ਉਹ ਇੰਨੀ ਤਾਂ ਦੌੜ ਭਰਤੀ ਹੋਣ ਵਾਲੀ ਨਹੀਂ ਦੌੜੀ ਹੋਏ, ਹੋਰ ਪਤਾ ਨਹੀਂ ਕਿੰਨੇ ਘਰਾਂ ਦੁੱਧ ਪਾਉਣਾ ਹੋਏ। ਆਹ ਵੇਖ ਲਾ, ਘਰ ਦਾ ਨਾਂ ਰੱਖਤਾ ਮੇਰਾ ਮਿਲਖਾ ਸਿੰਘ, ਉਹ ਮੈਨੂੰ ਹੋਰ ਨਾ ਭਜਾਓਏ, ਉਹ ਮੇਰੇ ਤੋਂ ਹੋਰ ਨਹੀਂ ਭਜਿਆ ਜਾਣਾ, ਮੈਂ ਕੋਈ ਇੱਕ ਵੀ ਕੰਮ ਮਿਲਖੇ ਵਾਲਾ ਨਹੀਂ ਹੋਣਾ ਓਏ। ਕੋਈ ਗੱਲ ਨਹੀਂ, ਕਈ ਵਾਰੀ ਮਾਪਿਆਂ ਤੋਂ ਨਾਂ ਰੱਖੇ ਦੀ ਗਲਤੀ ਹੋ ਜਾਂਦੀ ਹੈ। ਹੁਣ ਸਾਡੇ ਪਿੰਡ ਇੱਕ ਬੰਦਾ ਕੁੱਲ ਜਹਾਨ ਦੇ ਨਸ਼ੇ ਕਰਦਾ ਤੇ ਨਾਂ ਰੱਖਿਆ ਦਾ ਪਵਿੱਤਰ ਸਿੰਘ, ਦੱਸੋ ਕਿੱਧਰ ਲਈ ਪਵਿੱਤਰਤਾ ਰਹਿ ਗਈ? ਹੋ ਜਾਂਦਾ ਏਦਾਂ, ਸਾਡੇ ਪਿੰਡ ਵੀ ਇੱਕ ਬੰਦਾ। ਅੱਛਾ ਹਾਂ, ਜੇ ਗਲਤੀ ਨਾਲ ਉਹਦੇ ਮਗਰ ਕੁੱਤਾ ਹੀ ਪੈ ਜਾਵੇ ਨਾ, 3 ਦਿਨ ਬੁਖਾਰ ਨਹੀਂ ਉਤਰਦਾ, ਤੇ ਨਾਂ ਰੱਖਤਾ ਦਲੇਰ ਸਿੰਘ। ਉਹ ਇਹ ਕਾਹਦੀ ਦਲੇਰੀ ਓਏ? ਦਲੇਰੀ ਉਹ ਲੰਘ ਗਿਆ ਆਪਣਾ ਮੇਵਰ, ਚੱਲ ਫੜੀਏ। ਸਾਡੀ ਕੰਪੇਨ ਹੋਏਗੀ 7 ਫਾਰਮੂਲਾ। ਅੱਛਾ ਠੀਕ ਹੈ। ਕੇ ਪ੍ਰੋਫ ਕੰਪਿਊਟਰ ਜੀ, ਬਿਲਾਸਪੁਰ ਦੇ ਵੋਟਰਾਂ ਦੇ ਸਾਹਮਣੇ ਪਹਿਲਾ ਫਾਰਮੂਲਾ ਪੇਸ਼ ਕੀਤਾ ਜਾਏ। ਯੈਸ, ਆ ਦੇਖੋ। ਵਾਓ, ਨਾ ਬੈਡ। ਹੈ ਸਾਡੀ ਕੰਪੇਨ ਹੋਏਗੀ ਚੀਪ ਐਂਡ ਬੈਸਟ। ਅੱਛਾ, 50-50 ਰੁਪਏ ਪਰ ਰੈਲੀ। ਵਾਓ, ਦੈਟਸ ਅ ਗ੍ਰੇਟ ਆਈਡੀਆ ਸਰ ਜੀ। ਐਂਡ ਆਈਡੀਆ ਕੈਨ ਚੇਂਜ ਯੋਰ ਲਾਈਫ ਬੇਟਾ ਜੀ। ਇਹ ਤਾਂ ਠੀਕ ਹੈ ਯਾਰ, ਪਰ ਤੁਹਾਡਾ ਕੈਂਡੀਡੇਟ ਨਹੀਂ ਕਿਤੇ ਦਿਸ ਰਿਹਾ, ਕਿਤੇ ਕਿਸੇ ਦੇ ਹੱਕ 'ਚ ਬਹਿ ਤਾਂ ਨਹੀਂ ਗਿਆ? ਪ੍ਰੋਫੈਸਰ ਸਾਹਿਬ, ਜਿੱਥੋਂ ਤੱਕ ਮੈਂ ਬਾਈ ਜੀ ਨੂੰ ਜਾਣਨਾ, ਉਹ ਕਿਸੇ ਦੇ ਹੱਕ 'ਚ ਬੈਠ ਨਹੀਂ ਸਕਦੇ, ਮਗਰ ਖੜ ਜ਼ਰੂਰ ਸਕਦੇ। ਆਈ ਨੋ ਦੈਟ। ਲਓ ਉਹ ਆ ਗਏ,
ਉਹ ਬੂਟਾ ਸਿੰਘ ਜੀ, ਅਸੀਂ ਤੁਹਾਡੀਆਂ ਗੱਲਾਂ ਕਰ ਰਹੇ ਸੀ। ਕੀ ਹੋ ਗਿਆ, ਤੁਸੀਂ ਕਿੱਥੇ ਚਲੇ ਜਾਂਦੇ ਹੁੰਦੇ ਹੋ ਯਾਰ? ਉਹ ਮੈਂ ਦੁੱਧ ਪਾਉਣ ਗਿਆ ਸੀ ਜੀ। ਇਹ 15-20 ਦਿਨ ਦੁੱਧ ਪਾਉਣ ਦਾ ਕੰਮ ਛੱਡੋ। ਮਿਲ ਕੇ ਤੇਰਾ ਸਾਥ ਜਿਹੜਾ ਮੈਂ ਗੱਲ ਕਰਦਾ। ਪ੍ਰੋਫੈਸਰ ਸਾਹਿਬ ਬਹੁਤ ਹੀ ਵਧੀਆ ਗੱਲ ਕੀਤੀ ਹੈ, ਦੁੱਧ ਨਹੀਂ ਕਮਾਲ ਕਰਦੀ ਸਰਾ। 15-20 ਦਿਨ ਦੁੱਧ ਨਾ ਪਾਓ ਜੀ, ਬਸ ਭੁੱਲੀ ਗੱਲ। ਦੁੱਧ ਤੇ ਚੋਣ ਜਾਬਤਾ ਲੱਗ ਗਿਆ? ਉਹ ਚੋਣ ਜਾਬਤਾ ਨਹੀਂ ਲੱਗਿਆ, ਫਿਰ ਅਸੀਂ ਵੋਟਰਾਂ ਨੂੰ ਮਿਲ ਕੇ ਰੈਲੀਆਂ ਕਰਨੀਆਂ ਨੇ, ਵੋਟਾਂ ਮੰਗਣ ਜਾਣਾ। ਉਹ ਆਹੋ ਨਾਲੇ ਬਾਈ ਜੀ, ਉਹ ਜਲਦੀ ਜਲਦੀ ਕੱਪੜੇ ਬਦਲੋ, ਆਪਾਂ ਰੈਲੀ ਕਰਨ ਜਾਣਾ। 50-50 ਰੁਪਏ ਰੈਲੀ। ਆਹੋ 50 ਰੁਪਏ? ਯੈਸ, ਇੱਕ ਰੈਲੀ 50 ਰੁਪਏ ਚ? ਹਾਂ 50 ਰੁਪਏ। ਉਹ ਲੋਕ ਤਾਂ ਕਰੋੜਾਂ ਰੁਪਏ ਲਾਈ ਜਾਂਦੇ ਨੇ, 50 ਰੁਪਏ ਦੀ ਰੈਲੀ ਕਿਵੇਂ ਕਰਾਂਗੇ ਆਪਾਂ? ਮੈਂ ਸਮਝਿਆ ਨਹੀਂ ਜੀ। ਉਹ ਸਮਝਣ ਦੀ ਲੋੜ ਨਹੀਂ, ਤੁਹਾਨੂੰ ਬਾਅਦ ਚ ਦੱਸਾਂਗੇ। ਟ੍ਰੇਨ ਦਾ ਟਾਈਮ ਲੰਘ ਰਿਹਾ, ਚਲੋ ਪਹਿਲਾਂ ਡਰਾਈ ਕਲੀਨਰ ਤੇ ਚੱਲੀਏ। ਡਰਾਈ ਕਲੀਨਰ ਤੇ ਚਲੋ ਬਾਈ ਜੀ, ਤੁਸੀਂ ਚਲੋ, ਤੁਸੀਂ ਚਲੋ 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 ਉਹ ਗੱਲ ਕਰੀ ਯਾਰ, ਨਹੀਂ ਦਫ਼ਤਰ ਕੋ ਬਣਾ ਹੈ ਬੂਟਾ ਸਿੰਘ ਨੇ ਆਪਣਾ ਚੁਣਾਵੀ ਦਫ਼ਤਰ, ਔਰ ਯਹੀਂ ਸੇ ਸ਼ੁਰੂਆਤ ਕਰੇਗਾ ਵੋ MLA ਬਖਤਾਵਰ ਸਿੰਘ ਕੇ ਖਿਲਾਫ ਏਕ ਚੁਣਾਵੀ ਦੰਗਲ ਕੀ। ਏਕ ਤਰਫ ਹੋਗਾ ਪੈਸਾ ਔਰ ਦੂਸਰੀ ਤਰਫ ਹੋਗਾ ਦਿਮਾਗ। ਅਬ ਦੇਖਣਾ ਯੇ ਹੈ ਕਿ ਕਿਸ ਕੇ ਖੁਲੇਂਗੇ ਭਾਗ। ਮੇਰੇ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵੋਟਾਂ ਦਾ ਮਾਹੌਲ ਹੈ, ਇੱਕ ਪਾਸੇ ਪੈਸੇ ਵਾਲੇ ਨੇ ਅਤੇ ਨਸ਼ੇ ਵਾਲੇ ਨੇ, ਦੂਜੇ ਪਾਸੇ ਅਸੀਂ ਤੁਹਾਡੇ ਪਿਆਰ ਵਾਲੇ ਅਤੇ ਸੱਚਾਈ ਵਾਲੇ ਹਾਂ। ਜੇ ਤੁਹਾਨੂੰ ਕੋਈ ਸੋਨੇ ਦੇ ਗਲਾਸ 'ਚ ਜ਼ਹਿਰ ਪਾ ਕੇ ਪਿਆਵੇ ਉਹ ਪੀਓਗੇ, ਜਾਂ ਫਿਰ ਮਿੱਟੀ ਦੇ ਕੁੱਜੇ 'ਚ ਕੋਈ ਲੱਸੀ ਲਈ ਫਿਰਦਾ ਹੋਵੇ ਉਹ ਪੀਓਗੇ। ਮੇਰੇ ਵੀਰੋ, ਅੱਜ ਲੋੜ ਆਪਾਂ ਨੂੰ ਇਹਨਾਂ ਤੋਂ ਖਹਿੜਾ ਛਡਾਈਏ, ਜਿਹੜੇ ਆਪਾਂ ਨੂੰ ਪਿਛਲੇ 67-68 ਸਾਲ ਤੋਂ ਲੁੱਟੀ ਜਾਂਦੇ ਨੇ, ਕੁਛ ਨਹੀਂ ਬਣਿਆ, ਉੱਥੇ ਖੜੀਆਂ ਨੇ ਸਾਰੀਆਂ ਸਮੱਸਿਆਵਾਂ। ਬੂਟਾ ਸਿੰਘ, ਬੂਟਾ ਸਿੰਘ, ਬਹੁਤ ਬਹੁਤ ਮਿਹਰਬਾਨੀ। ਇਹਨਾਂ ਨੂੰ ਪੈਸੇ ਨਾਲ ਅਤੇ ਧੱਕੇ ਸ਼ਾਹੀਆਂ ਨਾਲ ਜਿੱਤਣ ਦੀ ਆਦਤ ਪੈ ਗਈ। ਕਿਸੇ ਸ਼ਾਇਰ ਨੇ ਲਿਖਿਆ ਕਿ ਜ਼ਾਲਮੋ, ਲੋਕਾਂ ਦੇ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਬਾਲ ਖਿਡਾਉਣੇ ਵਹਿੰਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਬੂਟਾ ਸਿੰਘ, ਬੂਟਾ ਸਿੰਘ, ਮੇਰੇ ਵੀਰੋ, 2 ਮਿੰਟ ਪਹਿਲਾਂ ਮੇਰੀ ਫਾਟਕ ਦੇ ਪਰਲੇ ਪਾਸੇ ਵੀ ਰੈਲੀ ਬਹੁਤ ਕਾਮਯਾਬ ਰਹੀ ਹੈ। ਜਿਵੇਂ ਕਿ ਅੱਜ ਪਤਾ ਲੱਗਿਆ 12 ਘੰਟਿਆਂ 'ਚ 35 ਟ੍ਰੇਨਾਂ ਲੰਘਦੀਆਂ ਨੇ, ਮਾਲ ਗੱਡੀਆਂ ਨੇ ਗਲਾ ਬਿਠਾ ਤਾ। ਕਿੰਨੀ ਵਾਰ ਕਿਹਾ ਪੰਗਾ ਨਾ ਲਿਆ ਕਰ, ਨਾ ਲਿਆ ਕਰ, ਪਰ ਮੇਰੀ ਸੁਣਦਾ ਕਿੱਥੇ ਆ? ਵੱਡਾ ਆ ਬਰਾਕ ਉਸਾਮਾ। ਉਹ ਬਰਾਕ ਉਸਾਮਾ ਨਹੀਂ, ਬਰਾਕ ਓਬਾਮਾ, ਉਸਾਮਾ ਲਦੇਨ ਹੈ। ਹਾਂ, ਜੋ ਵੀ ਹੈ, ਹੈ ਤਾਂ ਦੋਨੋਂ ਹੀ ਮਸ਼ਹੂਰ ਨਾ। ਉਹ ਜੇ ਸ਼ਕਲ ਨਹੀਂ ਚੰਗੀ, ਗੱਲ ਤਾਂ ਚੰਗੀ ਕਰ ਲਿਆ ਕਰ। ਆਏ ਹਾਏ, ਗੱਲਾਂ ਤਾਂ ਸਿਰਫ ਤੂੰ ਹੀ ਚੰਗੀਆਂ ਕਰਦਾ, ਪੂਰੀ ਦੁਨੀਆ 'ਚ ਇੱਕ ਤੂੰ ਹੀ ਚੰਗਾ ਰਹਿ ਗਿਆ। ਮੇਰੇ ਤੋਂ ਨਹੀਂ ਪਕਾਈਆਂ ਜਾਂਦੀਆਂ ਰੋਟੀਆਂ, ਤੇਰੀਆਂ ਤਾਂ ਤੇਰੇ ਨਾਲ ਦੋਨਾਂ ਵਿਹਲਣਾਂ ਦੀਆਂ। ਵੱਡਾ ਆ ਨਾ, ਮੈਂ ਤਾਂ ਕਹਿੰਦੀ ਭੁੱਖੇ ਮਰੋ ਤੰਨਾ ਹਜ਼ਾਰੇ ਵਾਂਗੂ। ਉਹ ਤੰਨਾ ਹਜ਼ਾਰੇ ਨਹੀਂ, ਉਹ ਅੰਨਾ ਹਜ਼ਾਰੇ ਹੈ। ਜੋ ਵੀ ਹੈ, ਰਹਿਣਾ ਤਾਂ ਭੁੱਖ ਹੜਤਾਲ ਤੇ ਹੀ ਆ ਨਾ। ਉਹ ਚੰਗਾ, ਤੂੰ ਨਾ ਪਕਾ, ਤੈਨੂੰ ਤਾਂ ਬਹਾਨਾ ਚਾਹੀਦਾ ਕੰਮ ਚੋਰ ਨੂੰ, ਤੇਰੇ ਘਰਦਿਆਂ ਨੇ ਤੈਨੂੰ ਅਕਲ ਉਕਲ ਸਿਖਾਈ ਨਹੀਂ। ਨਾ ਮੇਰੇ ਘਰਦਿਆਂ ਤੇ ਚਲਾ ਗਿਆ ਮਰ ਜਾਣਿਆ, ਨਾ ਉਹ ਦਿਨ ਭੁੱਲ ਗਿਆ ਜਦੋਂ ਮੇਰੇ ਘਰਦਿਆਂ ਦੀਆਂ ਮਿੰਨਤਾਂ ਕਰਦਾ ਫਿਰਦਾ ਸੀ ਕਿ ਇਸ ਬੂਟੇ ਨੂੰ ਗੁਲਾਬੋ ਦਾ ਰਿਸ਼ਤਾ ਦੇ ਦਿਓ, ਇਸ ਬੂਟੇ ਤੇ ਗੁਲਾਬ ਲਾ ਦਿਓ। ਨਾ ਉਦੋਂ ਮੈਂ ਤੈਨੂੰ ਗੁਲਾਬ ਲੱਗਦੀ ਸੀ, ਹੁਣ ਮੇਰੇ ਅੰਦਰ ਵਾਰੀ ਰਿਸ਼ਤਾ ਆਇਆ ਸੀ। ਵੇਖ ਖਸਮਾਂ ਨੂੰ ਖਾਣਿਆ, ਕਿੰਨੀ ਵਾਰ ਕਿਹਾ ਉਸ ਮਨਜੀਤ ਕੌਰ ਦਾ ਨਾਂ ਨਾ ਲਿਆ ਕਰ, ਮੈਨੂੰ ਅੱਗ ਲੱਗ ਜਾਂਦੀ ਆ। ਪਰ ਨਹੀਂ ਮੰਨਦਾ ਤੂੰ, ਹੁਣ ਜਾਂ ਤਾਂ ਤੂੰ ਇਸ ਘਰ 'ਚ ਰਹੂੰਗਾ ਜਾਂ ਮੈਂ ਰਹੂੰਗੀ। ਵੇ ਤੂੰ ਕਿਉਂ ਰਹੂੰਗਾ ਇਸ ਘਰ 'ਚ? ਇਸ ਘਰ 'ਚ ਮੈਂ ਰਹੂੰਗੀ। ਕਿੱਥੇ ਆ, ਕਿੱਥੇ ਆ ਮੇਰਾ ਭੂਗਣਾ? ਬੱਚੋ ਬੱਚੋ ਬੱਚੋ, ਬੇਕਾਬੂ ਹੋ ਗਈ। ਓਏ ਰੁਕ, ਬੂਟ ਨਹੀਂ ਪੈਂਦਾ। ਔਰ ਜਾਣਿਆ ਤੂੰ ਦੋ ਭੂਕਣੇ ਲਈ ਫਿਰਦਾ? ਇਹ ਭੂਕਣਾ ਨਹੀਂ ਹੈਗਾ ਜੀ, ਉਹ ਭੂਕਣਾ ਨਹੀਂ ਹੈਗਾ ਜੀ, ਇਹ ਮੈਨੂੰ ਪਤਾ ਤੰਬੂਕ ਹੈ। ਤੰਬੂਕ ਨਹੀਂ, ਬੰਦੂਕ ਹੈ। ਔਰ ਜੋ ਵੀ ਹੈ, ਨਿਕਲਦੀ ਤਾਂ ਚੋਂ ਗੋਲੀ ਆ ਨਾ। ਉਹ ਪੈਣ ਬਣ ਕੇ ਛੱਡਦੇ, ਸਰਕਾਰੀ ਆ, ਮੌਕੇ ਤੇ ਚੱਲਦੀ ਨਹੀਂ ਹੁੰਦੀ। ਅੱਛਾ, ਹਾਂ ਫਿਰ ਇਹਦੇ ਨਾਲੋਂ ਤਾਂ ਮੇਰਾ ਭੂਕਣਾ ਹੀ ਚੰਗਾ। ਉਹ ਨਿਕਲ ਚੱਲ ਓਏ, ਭੂਕਣਾ ਨਹੀਂ ਤਾਂ ਕੋਟਣਾ ਹੀ ਸਹੀ। ਘਰ ਜਾ। ਓਏ ਕਿੱਥੇ ਗਿਆ? ਓਏ ਓਏ ਰੁਕ ਜਾ, ਓਏ ਕੁੱਟਾ ਤੁਹਾਡੀ ਚਟਨੀ। ਵੱਡਾ ਆ ਬਾਡੀਗਾਰਡ।
ਮਾਰਚ ਐਸੀ ਕਲਛਣੀ ਗਵਾਂਡਣ ਜਿਹਦੇ ਕਰਕੇ ਮੇਰੇ ਘਰ 'ਚ ਰੋਜ਼ ਕਲੇਸ਼ ਹੁੰਦਾ। ਵਾਹਿਗੁਰੂ, ਜਿਸ ਦਿਨ ਇਹ ਮਨਜੀਤ ਕੌਰ ਮਰੂਗੀ ਨਾ, ਉਸ ਦਿਨ ਮੈਂ ਪੂਰੇ 1100 ਰੁਪਏ ਦਾ ਪ੍ਰਸ਼ਾਦ ਚੜਾਉਂਗੀ। ਸ਼ਤਾਨਣ ਨੂੰ ਯਾਦ ਕੀਤਾ, ਸ਼ਤਾਨਣ ਹਾਜ਼ਰ। ਨੀ ਹੱਥ ਨਾ ਲਾਈ ਮੇਰੇ ਸੂਟ ਨੂੰ, ਕਲੇ ਨਹੀਂ ਨਾ ਹੋਵੇ ਤਾਂ। ਐਨੀ ਗੰਦੀ ਚੀਜ਼ ਨੂੰ ਮੈਂ ਹੱਥ ਵੀ ਨਹੀਂ ਲਾਉਂਦੀ। ਆ ਕੀ ਜਾਦੂ ਟੋਣੇ ਕਰ ਕਰ ਮੇਰੇ ਘਰੇ ਸੁੱਟੀ ਜਾਂਦੀ ਆ। ਨੀ ਜਾਦੂ ਟੋਣਾ ਮੈਂ ਨਹੀਂ ਕੀਤਾ, ਇਹ ਤਾਂ ਹਵਾ ਨਾਲ ਡਿੱਗਿਆ। ਹਵਾ ਨਾਲ ਤੂੰ ਤਾਂ ਡਿੱਗੀ ਨੀ, ਜਾਣ ਨਾ ਹੋਵੇ ਨੀ ਤੇਰੇ ਜੀ ਚਾਈਨਾ ਦਾ ਸੂਟ। ਆ ਲੈ, ਮੈਂ ਆ ਬਦਲਦੀ ਇਹਦਾ ਰੰਗ। ਇਹ ਤਪਾ ਹੋਇਆ ਹਰਾਂਪੜੇ, ਤੇਰੇ ਦਸਤੀ ਮੈਂ ਮੂੰਹ ਲੱਗਣਾ। ਨੀ ਤੂੰ ਹਾਰੀ ਤੇ ਮੈਂ ਜਿੱਤੀ। ਬਿਨਾ ਗੱਲ ਤੋਂ ਝਗੜਾ ਵਧਾ ਕੇ 50-50 ਮਾਰਤੇ ਉਸ ਬੰਦੇ ਨੇ। ਹੋਰ ਕੀ ਹਾਲ? ਹਾਂ ਵੀ ਬੋਡੀਗਾਰਡ ਆ ਗਏ? ਆ ਗਏ ਜੀ, ਮਗਰ ਹੀ ਆ ਗਏ ਜੀ। ਅੱਜ ਸਾਰਾ ਦਿਨ ਆਪਣਾ ਟ੍ਰੇਨਾਂ ਨਾਲ ਲੰਘਿਆ, ਮੈਨੂੰ ਲੱਗਦਾ ਰਾਤ ਵੀ ਰੇਲ ਗੱਡੀਆਂ ਨਾਲ ਹੀ ਕੱਟਣੀ ਪਊ। ਲਓ ਮੈਂ ਤਾਂ ਆਪਣਾ ਪ੍ਰਬੰਧ ਕਰ ਲਿਆ ਤੇ ਤੁਸੀਂ ਆਪਣਾ ਪ੍ਰਬੰਧ ਸੌਣ ਦਾ ਕਰ ਲਓ। ਅਸੀਂ ਇੱਥੇ ਸੌਵਾਂਗੇ? ਇੱਥੇ ਨਹੀਂ, ਤੁਹਾਡਾ ਮੋਤੀ ਮਹਿਲ 'ਚ ਬੈੱਡ ਲਵਾ ਦਿੰਦੇ ਹਾਂ। ਅਸੀਂ ਇੱਥੇ ਸੌਵਾਂਗੇ। ਸਾਲੇ ਨਖਰੇ ਤਾਂ ਐਂ ਕਰਦੇ ਆ ਜਿਵੇਂ ਵਾਜਪਾਈ ਦੇ ਗਨਮੈਨ ਹੋਣ। ਜਿੱਥੇ ਤੁਹਾਡਾ ਬਾਸ ਸੌਂਗਾ ਉੱਥੇ ਸੌਣਾ ਪਊਗਾ। ਓ ਚਾਹ ਵਾਲੀ ਰੇਹੜੀ ਆ, ਸਵੇਰੇ 7:30 ਵਜੇ ਇੱਕ ਚਾਹ ਦਾ ਕੱਪ ਤੇ 2 ਮੱਠੀਆਂ ਲੈ ਆਇਓ ਮੇਰੇ ਵੱਲ। ਬਹਿਣ ਚਿੱਟੀ ਸੁਣ ਲਿਆ, ਸਵੇਰੇ 7:30 ਵਜੇ ਚਾਹ ਦਾ ਕੱਪ ਤੇ 2 ਮੱਠੀਆਂ ਲੈ ਕੇ ਆਉਣੀਆਂ। ਹੁਣ ਕਿਵੇਂ ਕਰੀਏ ਆਪਾਂ? ਕੀ ਕਰੀਏ ਬਈ, ਡਿਊਟੀ ਤੇ ਕਰਨੀ ਪੈਣੀ, ਛੋਟੇ ਛੋਟੇ ਬੱਚੇ ਆ। ਉਹ ਜਨਾਬ ਚੱਲ ਪਾਲ ਫਿਰ। ਓ ਦੇਖੋ ਉਧਰ ਦਰਾਂ ਤੇ ਮਿਲਖਾ ਕਿਵੇਂ ਸਾਲੇ ਫਰਲੋ ਮਾਰ ਕੇ ਪਹਿਲਾਂ ਪਾਉਂਦੇ ਫਿਰਦੇ ਨੇ। ਤੁਸੀਂ ਤਾਂ ਇਹਨਾਂ ਦੀ ਡਿਊਟੀ ਉਮੀਦਵਾਰ ਨਾਲ ਆਈ ਸੀ। ਜੇ ਸਰ ਉਮੀਦਵਾਰ ਨੂੰ ਕੁਝ ਹੋ ਗਿਆ ਸਾਰੇ ਥਾਣੇ ਨੂੰ ਸਸਪੈਂਡ ਕਰਾਉਣਗੇ ਸਾਲੇ। ਉਹ ਕੀ ਵੇਖਦਾ ਫਿਰਦਾ ਹੁਣ? ਤੁਸੀਂ ਡਿਊਟੀ ਲਈ ਸਾਲੇ ਪੌਜਾ ਕਰਦੇ ਫਿਰਦੇ ਨੇ ਦੇਖ ਤਾਂ। ਓਏ ਕਿੱਥੇ ਤੁਰੇ ਫਿਰਦੇ ਹੋਏ ਜਨਾਬ? ਤੁਹਾਡੀ ਡਿਊਟੀ ਤਾਂ ਮੈਂ ਉਮੀਦਵਾਰ ਨਾਲ ਲਾਈ ਸੀ ਓਏ। ਉਮੀਦਵਾਰ ਨਾਲ ਹੀ ਆ ਜੀ। ਉਹ ਕਿੱਥੇ ਆ? ਆ ਪਿਆ ਜੀ, ਪਤਾ ਨਹੀਂ ਕਿਹਦੀ ਰਜਾਈ ਲਈ ਵੱਡਾ ਕੇਜਰੀਵਾਲ। ਪੁੱਛੋ ਨਾ ਜੀ, ਅਸੀਂ ਕਿਹੜੇ ਹਾਲਾਤਾਂ ਤੁਰੇ ਫਿਰਦੇ ਹਾਂ। ਇਹਦੇ ਘਰੋਂ ਆਏ ਭੱਜ ਕੇ ਜੇ ਪਿੰਡ 'ਚੋਂ ਰਾਤ ਨੂੰ ਕਾਲੇ ਕੱਛੇ ਨੇ ਭੱਜਦੇ ਹੁੰਦੇ ਨੇ, ਨਾ ਰੋਟੀ ਨਾ ਪਾਣੀ। ਆਪ ਜਿੱਥੇ ਮਰਜ਼ੀ ਫੂਕ ਮਾਰ ਕੇ ਸੌ ਜਾਂਦਾ, ਸਾਨੂੰ ਕਹਿੰਦਾ ਲਓ ਵੀ ਮੈਂ ਤੇ ਆਪਣਾ ਇੰਤਜ਼ਾਮ ਕਰ ਲਿਆ, ਹੁਣ ਤੁਸੀਂ ਆਪਣਾ ਇੰਤਜ਼ਾਮ ਆਪ ਕਰ ਲਓ। ਹੁਣ ਦੱਸੋ ਇੰਨੀ ਰਾਤ 'ਚ ਅਸੀਂ ਕਿੱਥੇ ਟੈਂਟ ਲਾ ਲਈਏ ਜੀ? ਜਨਾਬ ਨੂੰ ਉਹਨੂੰ ਆਪਾਂ ਹੱਥ ਨਹੀਂ ਲੈਣਾ ਜਨਾਬ। SHO ਚਪੇੜਾਂ ਵਾਲਾ ਐਵੇਂ ਨਹੀਂ ਕਹਿੰਦੇ। ਪਰ ਜਨਾਬ ਸਮਝਦੇ ਕਿਉਂ ਨਹੀਂ, ਆਪਣੀਆਂ ਚਪੇੜਾਂ ਲੈਕਸ਼ਨ ਤਾਂ ਕਾਨੂੰਨ ਨੇ ਬੰਨੀਆਂ ਹੋਈਆਂ। ਮੈਂ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ ਹਾਂ, ਭਾਵਨਾਵਾਂ ਤੇ ਥੋੜਾ ਕੰਟਰੋਲ ਕਰੋ। ਦੇਖੋ ਇਲੈਕਸ਼ਨ ਵਾਲੇ ਦਿਨ 5 ਵਜੇ ਤੱਕ ਹੈਗਾ ਉਮੀਦਵਾਰ ਜੀ, ਉਦੋਂ ਤੱਕ ਆਪਾਂ ਨੂੰ ਇਹਦੀ ਹਿਫਾਜ਼ਤ ਕਰਨੀ ਪੈਣੀ ਹੈ। ਠੀਕ ਹੈ ਜੀ। ਹਾਰੇ ਨੇ ਜਾਣਾ ਹੀ ਆ। ਠੀਕ ਹੈ ਜੀ। 5:05 ਚ ਆਪਣੀਆਂ ਚਪੇੜਾਂ ਫ੍ਰੀ ਨੇ, ਤੁਸੀਂ ਕਰੋ ਡਿਊਟੀ, ਸਵੇਰੇ ਲਾਉਣੇ ਹਿਸਾਬ। ਠੀਕ ਆਓ ਚੱਲੀਏ। ਅੱਛਾ ਪੱਟੀ ਮੇਸ, ਉਹ ਤੇਰੀ ਪੱਟੀ ਮੇਸ। ਬੱਚਾ ਜੀ ਠੰਡ ਲੱਗੀ ਆ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਓ ਦਾਰਿਆ ਹੁਣ ਕੀ ਕਰੀਏ ਓਏ? ਚਲ ਆ ਜਾ ਮਿਲ ਕੇ ਆਵੇ, ਸੌ ਜਾ ਗਨ ਦਾ ਸਰਾਣਾ ਲਾ ਕੇ, ਚਲ ਇਧਰਲੇ ਪਾਸੇ ਪੈ ਜਾ। ਓਏ ਠੀਕ ਆ ਭਰਾਵਾ, ਡਿਊਟੀ ਤੇ ਕਰਨੀ ਪੈਣੀ ਆ, ਜਵਾ ਕੇ ਪਾਲਨੇ ਆ। ਚੰਗਾ ਬੇਦਾਰਿਆ, ਗੁੱਡ ਨਾਈਟ। ਸਾਲਿਆ ਗੁੱਡ ਨਾਈਟ ਨੂੰ ਸੀਐਮ ਉਸ ਪਿਆ ਅਖੇ ਗੁੱਡ ਨਾਈਟ। ਅੱਜ ਪਤਾ ਲੱਗਿਆ ਰਾਤਾਂ ਠੰਡੀਆਂ ਹੀ ਬੜੀਆਂ ਨੇ। ਪੀਏ, ਓ ਪੀਏ। ਤੁਸੀਂ ਪੀਓ ਜੀ, ਮੰਗਲਵਾਰ ਨੂੰ ਮੈਂ ਪੀਂਦਾ ਨਹੀਂ। ਸਾੜਿਆ ਮੈਂ ਤੈਨੂੰ ਬੁਲਾ ਰਿਹਾ, ਆਫਰ ਨਹੀਂ ਕਰ ਰਿਹਾ, ਪਾ। ਓ ਅੱਛਾ ਅੱਛਾ ਅੱਛਾ, ਮੈਂ ਸਮਝਿਆ ਜੀ ਜਿਵੇਂ ਤੁਸੀਂ ਮੈਨੂੰ ਕਹਿ ਰਹੇ ਹਾਂ ਵੀ ਆ ਪੀਏ, ਦੋਵੇਂ ਬੈਠ ਕੇ ਪੀਏ। ਕਈ ਵਾਰੀ ਮੈਨੂੰ ਨੀਵਾ ਵੀ ਸੁਣ ਜਾਂਦਾ ਜੀ। 35% ਵਿਸਕੀ ਤੇ ਹੁਣ 65% ਸੋਡਾ। ਜੀ ਜੀ। ਵਾਹ ਜੀ ਵਾਹ, ਫਿਰ ਤਾਂ ਵਿਸਕੀ ਦਾ ਜੋ ਮਜ਼ਾ ਆਉਂਦਾ ਹੈ। ਐਕਸਾਈਜ਼ ਮੰਤਰੀ ਅਕਸਰ ਇਹ ਕਹਿੰਦੇ ਨੇ ਕਿ ਵੱਡਾ ਮੂੰਹ ਛੋਟੀ ਗੱਲ ਕਰਨ ਲੱਗੇ ਨੇ। ਕਦੇ ਡਿਪਟੀ ਸੀ ਐਮ ਕਹਿੰਦੇ ਨੇ, ਕਦੇ ਤੁਸੀਂ ਕਹਿੰਦੇ ਹੋ ਐਕਸਾਈਜ਼ ਮਿਨਿਸਟਰ ਕਹਿੰਦੇ ਨੇ, ਕਦੇ ਆਪਣੇ ਮੂੰਹੋਂ ਵੀ ਕੁਛ ਕਿਹਾ ਕਰੋ ਜੀ। ਮੈਂ ਕਹਿੰਦਾ ਕਹੋ। ਉਹ ਬੇਸ਼ਰਮਿਆ, ਬਕਵਾਸ ਬੰਦ ਕਰ। ਹੁਣ ਦੱਸ ਅੱਜ ਦਾ ਦਿਨ ਕਿਵੇਂ ਰਿਹਾ? ਅੱਜ ਦਾ 20 ਲੱਖ ਦਾ ਬਜਟ ਹੈ ਜੀ। ਸ਼ਰਾਬ ਜਿਹੜੀ ਆ ਪਿੰਡ ਪਿੰਡ ਪਜਾਤੀ, ਭੁੱਕੀ ਵੀ ਟਿਕਾਣੇ ਲਾਤੀ ਜੀ, ਤੇ ਆ ਸਟੀਲ ਦੇ ਭਾਂਡਿਆਂ ਦਾ ਟਰੱਕ ਜੀ ਦਿੱਲੀ ਤੋਂ ਚੱਲਿਆ ਹੋਇਆ, ਰਾਤੋ ਰਾਤ ਪਹੁੰਚ ਜੂਗਾ ਜੀ। ਜਿੰਨੀਆਂ ਵੀ ਆ ਗਰੀਬ ਕਲੋਨੀਆਂ ਨੇ ਸਾਰੀਆਂ ਨੂੰ ਸਟੀਲੋ ਸਟੀਲ ਕਰ ਦਿਆਂਗੇ, ਸਟੇਨਲੈਸ। ਇਹ ਚੋਣ ਪ੍ਰਚਾਰ ਦਾ ਤਰੀਕਾ ਨਵਾਂ ਸੋਚੋ, 60 ਸਾਲ ਪੁਰਾਣਾ
ओयो सिंगर ओयो डांसर ओयो भाषण है नवा तरीका की सोचिए जी सियाने कहंदे है जेड़े राह चलदे हुण उना ते ही चले रहना चाहिए नहीं होगी एक आम आदमी के कंप्यूटर जैसे रेल से तेज दिमाग की जिसने बिना कोई पैसा खिलाए बिना आम पब्लिक को तंग किए निकाला इलेक्शन कैंपेन का एक नया तरीका बूटा सिंह ने रेलवे फाटक पर खड़ी आम जनता को यूज किया उसने अपने इलेक्शन कैंपेन के लिए कैमरामैन टोनी के साथ मैं नीलम गुप्ता गुत वाला लेकर आऊंगा और सनसनीखेज खबरें लेकिन जो प्रचार ऐदा थोड़ी होंदा है ओए नाड़ी ने पर आइडिया कैंट है जी बकवास बंद कर आइडिया कैंट है दस लवलीन किथे ओ ता जी अपनी फ्रेंड दे बर्थडे ते गई हुई है जी केड़ी फ्रेंड आजकल दी जनरेशन दा पता लगदा जी साल च चार चार ता बर्थडे मनाउंदे है ओ कहंदे नहीं हुंदे टू मेनी हैप्पी रिटर्न ऑफ द डे हैप्पी बर्थडे ओए रख इथे क्यों जी ए शराब दे नाल दा पैकेज है तू मंगलवार शराब नहीं पींदा ना नहीं ते फिर नमकीन क्यों खा रहा रख रख हुण रूपन मैं तेनू किन्नी बार सॉरी बोला मैं तो आपे ही बहुत परेशान हाँ एक पासे मेरा प्यार है ते दूजे पासे मेरे पापा ओहो एदे विच तेरी कोई गलती नहीं हैगी नाले मैं तेनू इस वास्ते थोड़ा इत्थे बुलाया तां फिर तू मेरा नवा प्लान सुन प्लान हाँ हुन केड़ा प्लान है मैं तेरे पापा दे खिलाफ अपने भाई नू इलेक्शन च खड़ा कर दिता हाँ गॉड हुने केड़ा नया स्यापा पान लगे हो तुसी मेरी जान नू तू ये सब छड तू मैनू इन्ना दस तू मेरे ते विश्वास करदी है ना ये सारी गेम मैं सिर्फ ते सिर्फ तेरे प्यार वास्ते खेल रहा तू ये दस तू मेरा साथ देंगी ना बाबा ना मैं पापा दे खिलाफ नहीं जा सकती मैनू तो अपनी जान प्यारी आ ओ बाबा तू टेंशन को लेनी है ओ मैं सारा कुछ संभाल लूंगा ठीक है यो आर वी गोना ऑर्डर और ना ਓਏ ਇੱਕ ਗੱਲ ਕੰਨ ਖੋਲ ਕੇ ਸੁਣ ਲਓ ਮੇਰੀ ਵੱਡਿਆ ਉਮੀਦਵਾਰ ਤੂੰ ਸਾਡੇ ਮੁਲਾਜ਼ਮਾਂ ਨੂੰ ਕੀਤਾ ਵਾ ਤੰਗ ਆਪਣੀ ਘਰਵਾਲੀ ਨਾਲ ਲੜ ਕੇ ਕਦੇ ਕਿਤੇ ਜਾ ਕੇ ਸੌ ਜਾਂਦਾ ਕਦੇ ਕਿਤੇ ਜਾ ਕੇ ਸੌ ਜਾਂਦਾ ਤੇਰੇ ਕਰਕੇ ਸਾਡੇ ਮੁਲਾਜ਼ਮਾਂ ਨੂੰ ਨਮੋਨੀਆ ਹੋਇਆ ਪਿਆ ਇਹ ਕੀ ਓਏ ਜਨਾਬ ਨਮੋਨੀਆ ਦੇ ਸਬੂਤ ਆ ਮੇਰੀਆਂ ਰਿਪੋਰਟਾਂ ਸੋਈ ਦੀਆਂ ਨੇ ਜੀ ਆ ਦੇਖ ਲਿਓ ਹਾਲਾਂਕਿ ਮੈਨੂੰ SHO ਚਪੇੜਾਂ ਵਾਲਾ ਕਹਿੰਦੇ ਨੇ ਤੂੰ ਹੈਗਾ MLA ਦਾ ਉਮੀਦਵਾਰ ਹਾਂਜੀ ਕਾਨੂੰਨ ਨੇ ਮੇਰੇ ਹੱਥ ਬੰਨੇ ਹੋਏ ਆ ਨਹੀਂ ਤਾਂ ਤੂੰ ਮੇਰੇ ਅੱਗੇ ਹੱਥ ਬੰਨਣੇ ਸੀ ਜਨਾਬ ਜਾਣਦੇ ਹੋ ਜਨਾਬ ਜਾਣਦੇ ਹੋ ਜਨਾਬ ਜਾਣਦੇ ਹੋ ਜਾਣਦੇ ਹੋ ਜਨਾਬ ਤੁਸੀਂ ਉਹ ਜਾਣਦੇ ਹੋ ਜਨਾਬ ਮੈਨੂੰ ਪਤਾ ਤੁਹਾਡੇ ਅੰਦਰਲਾ ਪੁਲਸੀਆ ਗੁੱਜਾ ਮਾਰਦਾ ਹੈ ਪਰ ਥੋੜਾ ਕੰਟਰੋਲ ਕਰੋ ਮੈਂ ਤੁਹਾਡੀ ਭਾਵਨਾਵਾਂ ਦੀ ਕਦਰ ਕਰਦਾ ਹਾਂ ਜਜ਼ਬਾਤਾਂ ਤੇ ਕਾਬੂ ਰੱਖਿਆ ਕਰੋ ਅਸਲ 'ਚ ਜਨਾਬ ਤੁਹਾਡਾ ਕਸੂਰ ਨਹੀਂ ਜੀ ਤੁਸੀਂ ਕਦੇ ਆਮ ਬੰਦੇ ਦੀ ਰਾਖੀ ਕੀਤੀ ਹੋਈ ਨਹੀਂ ਜੀ ਤਾਂ ਕਰਕੇ ਤੁਹਾਨੂੰ ਔਖਾ ਔਖਾ ਜਿਹਾ ਲੱਗੀ ਜਾਂਦਾ ਤੁਸੀਂ ਤਾਂ ਹੁਣ ਤੱਕ ਲਾਲ ਬੱਤੀਆਂ ਵਾਲੇ ਜਾਂ ਵੱਡੀਆਂ ਵੱਡੀਆਂ ਕੋਠੀਆਂ ਮੂਹਰੇ ਤੰਬੂ ਲਾ ਕੇ ਬੈਠੇ ਰਹਿੰਦੇ ਹੋ ਜੀ ਜਿਹੜੇ ਬੰਦਿਆਂ ਨੂੰ ਪਹਿਲਾਂ ਤੁਸੀਂ ਲੁੱਟਾਂ ਖੋਹਾਂ 'ਚ ਜਾਂ ਕਤਲਾਂ 'ਚ ਭਾਲਦੇ ਰਹਿੰਦੇ ਹੋ ਉਹ ਕਿਤੇ ਬੋਟਾ ਬੂਟਾ 'ਚ ਖੜੇ ਹੋ ਕੇ ਜਿੱਤ ਜਾਂਦੇ ਨੇ ਬਾਅਦ 'ਚ ਤੁਸੀਂ ਉਹਨਾਂ ਦੀ ਰਾਖੀ ਕਰਨ ਲੱਗ ਜਾਂਦੇ ਹੋ ਭਾਸ਼ਣ ਕਰ ਆਪਣਾ ਬੰਦ ਮੈਂ ਹੁਣ ਇੱਦਾਂ ਕਰਦਾ ਤੇਰੇ ਸੌਣ ਦਾ ਪ੍ਰਬੰਧ ਕਰ ਦਿੰਦਾ ਇੱਥੇ ਨਾਲੇ ਮੈਂ ਲਾਂਗਰੀ ਨੂੰ ਕਹਿ ਕੇ ਤੇਰੀ ਰੋਟੀ ਦਾ ਪ੍ਰਬੰਧ ਵੀ ਕਰ ਦਿੰਦਾ ਉਹ ਤਾਂ ਠੀਕ ਹੈ ਜੀ ਪਰ ਇੱਕ ਗੱਲ ਆਪਾਂ ਪਹਿਲਾਂ ਖੋਲੀਏ ਬਾਅਦ 'ਚ ਐਵੇਂ ਕੋਈ ਫਿਰ ਗਲਤ ਫਹਿਮੀ 'ਚ ਨਹੀਂ ਰਹਿੰਦੀ ਜੀ ਉਹ ਕੀ ਹੈ ਰੋਟੀ ਤੋਂ ਪਹਿਲਾਂ ਮੈਂ ਇੱਕ ਲੰਡੂ ਜਿਹਾ ਪੈਗ ਵੀ ਲਾ ਸਕਦਾ ਜੀ ਹੈਂ ਨਾ ਅਸੀਂ ਇੱਥੇ ਠੇਕਾ ਖੋਲਿਆ ਪਰ ਠਾਣਾ ਤਾਂ ਖੋਲਿਆ ਨਾ ਜੀ ਇਹ ਤਾਂ ਬਾਹਰ ਸਾਰੇ ਮਸ਼ਹੂਰ ਹੈ ਜੀ ਵੀ ਜੇ ਠੇਕੇ ਬੰਦ ਹੋਣ ਫਿਰ ਠਾਣੇ ਮਿਲ ਜਾਂਦੀ ਹੈ ਜੀ ਓਏ ਤੂੰ ਬਚਲਾ ਮੇਰੇ ਕੋਲੋਂ ਬਚਲਾ ਮੈਂ ਕਹਿੰਦਾ ਬਚਲਾ ਮੇਰੇ ਕੋਲੋਂ ਵੋਟਾਂ ਵਾਲੇ ਦਿਨ 5:05 ਹੋ ਲੜਦੇ ਸ਼ਾਮ ਦੇ ਤੈਨੂੰ ਫਿਰ ਮੈਂ ਦੱਸੂ ਬਈ ਠੇਕੇ ਤੇ ਥਾਣੇ 'ਚ ਫਰਕ ਕੀ ਹੁੰਦਾ ਜਨਾਬ ਕਿਉਂ ਸਾਰਾ ਠਾਣਾ ਸਸਪੈਂਡ ਕਰਾਉਣ ਦਾ ਪ੍ਰਬੰਧ ਕਰੀ ਜਾਂਦੇ ਹੋ ਸਾਡੇ ਤਾਂ ਬੱਚੇ ਵੀ ਹਲੇ ਛੋਟੇ ਆ ਸੋਚਿਆ ਕਰੋ ਕੁਛ ਬਲਵੀਰ ਜੀ ਜਨਾਬ ਇੱਦਾਂ ਕਰੋ ਬਈ ਇਹਦਾ ਮੰਜਾ ਇੱਥੇ ਲਵਾ ਦਿਓ ਤੇ ਮੂਲੀਆਂ ਤੇ ਲੂਣ ਭੁੱਕ ਕੇ ਇੱਕ ਲੰਡੂ ਜਿਹਾ ਪੈਕ ਪਾ ਦਿਓ ਜਨਾਬ ਇੱਕ ਗੱਲ ਹੋਰ ਹੈ ਜੀ ਓਏ ਹੁਣ ਕੀ ਆ ਇਹਨੂੰ ਕਦੋਂ ਜਜ਼ਬਾਤਾਂ ਤੇ ਕਾਬੂ ਰੱਖੇ ਜੀ ਕਿਉਂਕਿ ਤੁਹਾਡੇ ਜਜ਼ਬਾਤਾਂ ਤੇ ਇਹ ਕਾਬੂ ਕਰ ਲੈਂਦਾ ਜੀ ਤੇ ਤੁਹਾਡੇ ਜਾਣ ਤੋਂ ਬਾਅਦ ਜੇ ਇਹਦੇ ਜਜ਼ਬਾਤ ਬੇਕਾਬੂ ਹੋ ਗਏ ਫਿਰ ਕੌਣ ਕਾਬੂ ਕਰੂਗਾ ਜੀ ਜਿਵੇਂ ਭੀੜ ਬੇਕਾਬੂ ਵਗੈਰਾ ਹੋ ਜਾਂਦੀ ਹੈ ਚਲੋ ਮਿਲ ਗਿਆ ਸੋਈਏ ਵੀ ਕੁਆਟਰ ਤੇ ਜਾ ਕੇ ਮੰਜਾ ਡੀਕਦੇ ਯਾਰ ਚਲੋ ਦਾਰਿਆ ਮੈਂ ਤਾਂ ਮਹੀਨਾ ਹੋ ਗਿਆ ਆਪਣਾ ਮੰਜਾ ਲਾ ਕੇ ਨੂੰ ਵੇਖਿਆ ਓਏ ਰੋਪੜ ਕਰਾਲੀ ਖਰੜ ਮੋਹਾਲੀ ਨੌਨ ਸਟਾਪ ਚੱਲੀ ਆ ਆਜੋ ਵੀ ਆਜੋ ਯੋ ਉਸ ਬ੍ਰੋ ਕੀ ਉਹ ਭਾਜੀ ਦਾ ਮਤਲਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਟੂਡੈਂਟ ਲੱਗਦੇ ਹੋ ਪ੍ਰਾਈਵੇਟ ਬੱਸ ਪਾਸ ਨਹੀਂ ਚੱਲਣਾ
ਉਹ ਭਾਅ ਜੀ ਅਸੀਂ ਇੱਥੇ ਟਿਕਟਾਂ ਨਹੀਂ ਲੈਣੀਆਂ। ਅੱਛਾ ਫ੍ਰੀ ਸੇਵਾ ਭਾਲਦੇ ਹੋ, ਜਾਣਾ ਕਿੱਥੇ ਜਨਾਬ ਨੇ? ਜਾਣਾ ਕਿੱਥੇ ਨਹੀਂ ਜੀ, ਸਿਰਫ ਤੁਹਾਡੇ ਨਾਲ ਗੱਲ ਕਰਨੀ ਸੀ। ਕਰੋ ਭਾਅ ਜੀ, ਐਤਕੀ ਸਾਡਾ ਬਾਈ ਬੂਟਾ ਸਿੰਘ ਇਲੈਕਸ਼ਨ ਦੇ ਵਿੱਚ ਖੜਾ ਹੋ ਰਿਹਾ। ਅੱਛਾ ਅੱਛਾ, ਵੋਟ ਪਾਉਣੀ ਹੈ, ਪਾ ਦਾਂਗੇ। ਦੱਸੋ ਚੋਣ ਨਿਸ਼ਾਨ ਕੀ ਹੈ? ਵੋਟ ਨਹੀਂ ਪਾਣੀ, ਵੋਟਾਂ ਪਵਾਉਣੀਆਂ ਬ੍ਰੋ। ਜਾਲੀ ਵੋਟਾਂ? ਉਹ ਮੈਂ ਤੁਹਾਨੂੰ ਦੱਸਦਾ, ਬਾਈ ਜੀ ਦੀ ਕੰਪੇਨ ਵਾਸਤੇ ਅਸੀਂ ਉਹਨਾਂ ਦੇ ਨਾਂ ਦੀਆਂ ਟਿਕਟਾਂ ਛਪਾਈਆਂ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਏਰੀਆ ਦੇ ਵਿੱਚ ਬੂਟਾ ਸਿੰਘ ਦੇ ਨਾਂ ਦੀ ਟਿਕਟਾਂ ਆਪਣੇ ਸਵਾੜੀਆਂ ਨੂੰ ਦਿਓ। ਉਹ ਜੋ ਮੇਰਾ ਕੀ ਫਾਇਦਾ? ਸਾਡਾ ਬਾਈ ਇੱਕ ਬਹੁਤ ਇਮਾਨਦਾਰ ਬੰਦਾ ਹੈ। ਜੇ ਇੱਕ ਇਮਾਨਦਾਰ ਬੰਦਾ ਇਸ ਏਰੀਆ ਵਿੱਚ MLA ਬਣ ਜੇ, ਉਹ ਸਾਡਾ ਨਹੀਂ ਤੁਹਾਡਾ ਨਹੀਂ ਸਾਰੀ ਪਬਲਿਕ ਦਾ ਫਾਇਦਾ ਹੈ। ਅੱਛਾ ਕਰ ਦਾਂਗਾ, ਦੇ ਦਿਓ। Here you go, man. ਪਰ ਇੱਕ ਗੱਲ ਦੱਸਾਂ, ਇਹ ਨੇਤਾ ਲੋਕ ਨਾ ਇੱਕ ਵਾਰ ਜਿੱਤ ਕੇ 5 ਸਾਲ ਦਿਖਾਈ ਨਹੀਂ ਦਿੰਦੇ। ਭਾਜੀ ਭਾਜੀ ਭਾਜੀ, ਸਾਡਾ ਬਾਈ ਬਹੁਤ ਆਮ ਹੈ, ਜੇ ਇੱਕ ਵਾਰੀ ਜਿੱਤ ਗਿਆ ਉਹ ਆਮ ਬੰਦਿਆਂ ਵਿੱਚ ਹੀ ਰਹੂਗਾ। ਚਲੋ ਕੋਈ ਨਾ, ਓਕੇ। ਫੀਸ ਮੈਨ ਰੋਪੜ ਖੈੜ ਮੋਹਾਲੀ ਕੰਡਕਟਰ ਤੇ ਕੰਮ ਲੱਗ ਗਿਆ। ਯੋ ਕੰਡਕਟਰ ਤੇ ਕੰਮ ਲੱਗ ਗਿਆ, ਪਰ ਆਪਾਂ ਵੀ ਇੱਥੇ ਵਧੀਆ ਕੰਮ ਕਰ ਸਕਦੇ ਹਾਂ ਬ੍ਰੋ। ਕੀ ਵੇਖ ਕਿੰਨੀ ਸਵਾਰੀਆਂ ਨੇ, ਆਪਾਂ ਬੱਸਾਂ 'ਚ ਰੈਲੀ ਕਰ ਸਕਦੇ ਹਾਂ। ਆਈਡੀਆ ਨਾਟ ਬੈਡ, ਮੈਂ ਹੁਣੇ ਬਾਈ ਨਾਲ ਸਲਾਹ ਕਰਦਾ। ਯੋ ਕਾਲ ਹਿਮ। ਭਾਬੀ ਬਾਈ ਕਿੱਥੇ ਆ? ਖਸਮਾਂ ਨੂੰ ਖਾਣਾ ਰਾਤ ਤੱਕ ਘਰੇ ਨਹੀਂ ਮੁੜਿਆ। ਰਾਤ ਦਾ ਘਰ ਨਹੀਂ ਆਇਆ? ਬਸ ਫਿਰ ਅੱਜ ਡਿਨਰ 'ਚ ਸਲਾਦ ਹੀ ਖਾਵਾਂਗੇ, ਅਮੀਰਾਂ ਵਾਂਗੂ ਗ੍ਰੀਨ ਸੈਲਡ। ਅੱਛਾ ਗੱਲ ਸੁਣ, ਹਾਂ ਗੇਟ ਗੂਟ ਚੰਗੀ ਤਰ੍ਹਾਂ ਬੰਦ ਕਰ ਦਿਓ ਥਾਣੇ ਦਾ, ਅੱਜ ਕੱਲ੍ਹ ਸ਼ਹਿਰ 'ਚ ਚੋਰੀਆਂ ਬਹੁਤ ਵੱਧ ਗਈਆਂ। ਤੂੰ ਆਰਾਮ ਨਾਲ ਸੌ ਜਾ। ਓਕੇ ਬਈ, ਗੁੱਡ ਨਾਈਟ। ਗੁੱਡ ਨਾਈਟ, ਗੁੱਡ ਨਾਈਟ। 7:30 ਮੈਨੂੰ ਚਾਹ ਦੇ ਨਾਲ ਬਿਸਕੁਟ ਲਿਆ ਦਿਓ, ਗ੍ਰੀਨ ਟੀ। ਪੈ ਜਾ। ਇੰਸਪੈਕਟਰ ਸਾਹਿਬ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਮੈਂ ਮਿਸਿੰਗ ਕਾਲ ਦੀ ਰਿਪੋਰਟ ਲਿਖਾਉਣ ਆਈ ਆ। ਤੁਹਾਨੂੰ ਅੱਧੀ ਰਾਤ ਕਿਨੇ ਮਿਸ ਗੱਲ ਮਾਰਦੀ? ਉਹ ਇੰਨਾ ਦਾ ਮਤਲਬ ਹੈ ਮਿਸਿੰਗ ਪਰਸਨ ਦੀ ਰਿਪੋਰਟ। ਉਹ ਜੋ ਵੀ ਹੁੰਦਾ, ਗੁੰਮ ਤਾਂ ਸਾਡਾ ਬੰਦਾ ਹੀ ਹੋਇਆ ਨਾ। ਅੱਛਾ ਅੱਛਾ, ਗੁੰਮਸ਼ੁਦਾ ਰਿਪੋਰਟ ਲਿਖਾਉਣੀ ਹੈ? ਹਾਂ ਜੋ ਵੀ ਹੁੰਦਾ ਲਗਾਓ, ਆਧਾ ਪਤਾ ਲਗਾਓ ਕਿੱਥੇ ਗੁੰਮ ਹੋਇਆ। ਨਾ ਤਾਂ ਪਤਾ ਹੁੰਦਾ ਤਾਂ ਮੈਂ ਆਪ ਨਾ ਜਾ ਕੇ ਲੱਭ ਲੈਂਦੀ। ਬੀਬੀ ਗੁੱਸੇ ਕਾਹ ਤੋਂ ਹੋਣੀ ਹੈ, ਮੇਰਾ ਮਤਲਬ ਮੁਹਾਂਦਰਾ ਲਿਖਾਓ ਕਿਹੋ ਜਿਹਾ ਬੰਦਾ ਹੈ। ਮੁਹਾਂਦਰੇ ਨੂੰ ਕੀ ਰੱਖਿਆ, ਨਾ ਬੰਦਿਆਂ ਵਰਗਾ ਬੰਦਾ ਹੈ। ਅੱਛਾ ਚੱਲ ਛੱਡੋ, ਨਾਂ ਲਿਖਾਓ। ਬੂਟਾ ਸਿੰਘ। ਬੂਟਾ? ਹਾਂਜੀ ਹਾਂਜੀ, ਉਹ ਜਿਹੜਾ ਬੂਟਾ 'ਚ ਖੜਾ ਹੈ। ਹਾਂਜੀ ਹਾਂਜੀ, ਜਿਹਦਾ ਚੋਣ ਛਾਂ ਟਰੈਕਟਰ ਹੈ। ਉਹ ਹਾਂਜੀ ਹਾਂ ਹਾਂ। ਬੀਬੀ ਹੁਣ ਉਹਨੂੰ ਲੱਭਣ ਦੀ ਲੋੜ ਨਹੀਂ। ਕੀ ਹੋ ਗਿਆ? ਆਹ ਦੇਖੋ ਬਾਈ। ਓ ਭਾਬੀ, ਓਏ ਮੇਰੇ ਬੁੱਟਿਆ, ਤੂੰ ਮੈਨੂੰ ਭਾਬੀ ਛੱਡ ਕੇ ਕਿੱਥੇ ਚਲਾ ਗਿਆ? ਓ ਭਾਈ ਹਲੋ, ਮੇਰੀ ਗੱਲ ਸੁਣੋ। ਤੂੰ ਪਿੱਛੇ ਗੁਲਾਬ ਭਾਬ ਕਿਹੜੇ ਬੁੱਟੇ ਤੇ ਲੱਗੂ? ਵੇ ਮਰ ਚੜਿਆ, ਤੂੰ ਅਜੇ ਜਿਉਂਦਾ ਹੈ? ਭਾਈ ਉਹ ਤੂੰ ਇੱਥੇ ਵੀ ਆ ਗਈ? ਤੇਰੇ ਪਿੱਛੇ ਮੈਂ ਸ਼ਹਿਰ ਦੇ ਸਾਰੇ ਠੱਕੇ ਗਾ ਮਾਰੇ, ਖਸਮਾਂ ਨੂੰ ਖਾਣਿਆ, ਤੂੰ ਇੱਥੇ ਬਹਿ ਕੇ ਆਰਾਮ ਕਰ ਰਿਹਾ? ਉਹ ਤੂੰ ਕਿਤੇ ਤਾਂ ਸਕੂਨ ਨਾਲ ਪੈ ਲੈਣ ਦੇ ਮੈਨੂੰ। ਉਹ ਭਾਬੀ ਘਰ ਜਾ ਕੇ ਗੱਲ ਕਰਦੇ ਆਂ। ਪੁੱਛ ਲਿਓ ਵੀਰ ਜੀ, ਤੁਸੀਂ ਓਏ ਮੈਂ ਘਰੋਂ ਹੀ ਆਇਆ। ਓਏ ਮੈਂ ਘਰੋਂ ਹੀ ਆਇਆ, ਉਹ ਮੈਨੂੰ ਰਹਿ ਲੈਣ ਦੋ। ਓਏ ਰਹਿ ਲੈਣ ਦੋ। ਕਿੱਥੋਂ ਆ ਗਈ? ਏ ਇੰਸਪੈਕਟਰ, ਤੂੰ ਮੈਨੂੰ ਦੱਸ ਨਹੀਂ ਸਕਦਾ ਸੀ ਕਿ ਜਿਉਂਦਾ? ਕੋਈ ਗੱਲ ਨਹੀਂ, ਬੋਲਣ ਦਿੰਦੇ ਆ। ਓਏ ਉਹਨੂੰ, ਓਏ ਰੋਕੋ ਪਰਿੰਡਾਂ ਦੇ ਛੱਤੇ ਨੂੰ। ਕਿਸੇ ਹੋਰ ਤੋਂ ਛੱਡ ਨਾ ਤੂੰ ਜਾ, ਇਸ ਮੁੱਛਣ ਨਾਲ ਪਹਿਲਾਂ ਮੈਨੂੰ ਗੱਲ ਕਰਨ ਦੇ। ਸ਼ੁਕਰ ਹੈ ਥਾਣੇ ਤੋਂ ਡੋਲੀ ਤਾਂ ਤੁਰੀ, ਬਖਸ਼ੀ ਸੱਚੇ ਪਾਤਸ਼ਾਹ ਕਿੱਥੋਂ ਭੇਡਾਂ ਆ ਗਈਆਂ ਸੀ। ਬਖਤਾਵਰ ਜੀ ਆ ਲਓ, ਸਾਡੇ ਵੱਲੋਂ ਇਲੈਕਸ਼ਨ ਫੰਡ ਪੂਰੇ 20 ਕਰੋੜ ਨੇ, ਬਾਕੀ ਜੋ ਤੁਸੀਂ ਯਾਦ ਕਰੋਗੇ ਹਾਜ਼ਰ ਹੋ ਜਾਇਆ ਕਰਾਂਗੇ। ਸ਼ੁਕਰੀਆ ਜੀ, ਸ਼ੁਕਰੀਆ ਬੇਟਾ। ਇਸ ਵਾਰ ਇਲੈਕਸ਼ਨ ਕੰਪੇਨ ਤੂੰ ਸੰਭਾਲਨੀ ਹੈ। ਜੀ ਅੰਕਲ। ਤੂੰ ਮੇਰਾ ਹੋਣ ਵਾਲਾ ਜਵਾਈ ਵੀ ਹੈ ਤੇ ਲੀਡਰ ਤੇ ਬਿਜ਼ਨਸਮੈਨ ਦਾ 9 ਮਾਸ ਦਾ ਰਿਸ਼ਤਾ ਹੁੰਦਾ। ਜੇ ਇਹ ਰਿਸ਼ਤਾ ਰਿਸ਼ਤੇਦਾਰੀ ਵਿੱਚ ਬਦਲ ਜਾਏ ਤੇ ਇਹਦੇ ਵਰਗੀ ਰੀਸ ਕੋਈ ਨਹੀਂ। ਬਾਕੀ ਪੀ ਸ਼ਰਮਾ ਨਾਲ ਹਿਸਾਬ ਕਰ ਲਿਆ ਕਰ। ਉਹ ਤੁਸੀਂ ਫਿਕਰ ਨਾ ਕਰੋ ਅੰਕਲ ਜੀ, ਇਲੈਕਸ਼ਨ 'ਚ ਮੈਂ ਹੋਰ ਵੀ ਕਈਆਂ ਨਾਲ ਹਿਸਾਬ ਕਿਤਾਬ ਕਰਨੇ ਹੈ। ਅਰੇ ਪ੍ਰਾਊਡ ਆਫ ਯੂ ਬੇਟਾ, ਪ੍ਰਾਊਡ ਆਫ ਯੂ। ਜੰਗਲ 'ਚ ਜੇ ਸ਼ੇਰ ਤੇ ਸੱਪ ਦਾ ਗੱਠਜੋੜ ਹੋ ਜਾਵੇ ਤਾਂ ਛੋਟੇ ਮੋਟੇ ਕੀੜੇ ਮਕੌੜੇ ਖੁੱਡਾਂ ਚੋਂ ਬਾਹਰ ਨਿਕਲਣ ਦੀ ਹਿੰਮਤ ਹੀ ਨਹੀਂ ਕਰਦੇ। ਪਰ ਪਾਪਾ ਜੀ, ਜਦੋਂ ਸਾਰੀਆਂ ਕੀੜੀਆਂ ਇਕੱਠੀਆਂ ਹੋ ਜਾਣ ਤੇ ਹਾਥੀ ਨੂੰ ਵੀ ਭਜਣਾ ਪੈ ਜਾਂਦਾ ਹੈ। ਬਿਲਕੁਲ ਸਹੀ ਹੈ ਜੀ, ਮੈਂ ਵੀ ਡਿਸਕਵਰੀ ਚੈਨਲ ਤੇ ਕਈ ਵਾਰੀ ਸੱਪ ਤੇ ਸ਼ੇਰ ਦੀ ਬੇਇੱਜ਼ਤੀ ਹੁੰਦੀ ਦੇਖੀ ਹੈ ਜੀ। ਓਏ ਬੇਸ਼ਰਮਿਆ, ਬਕਵਾਸ ਬੰਦ ਕਰ। ਓ ਲਵਲੀਨ ਜੀ,
असी हाथी नहीं हाँ, शेर हाँ शेर। सुन रॉकी दे नाल इलेक्शन कंपेन की तैयारियां संभाल, समझ गया ना? सर बख्तावर सिंह वोटां ते पैसा पानी वांगू बहा रहा है, ते नाले सुनिया और रैली वास्ते सिंगर भी कट्ठे कर रहे। देखो सानू फिक्र करन दी लोड़ नहीं, मैं तुहानू पहलां भी दस्या सी कि उहनां कोल पैसा है ते साडे कोल दिमाग है, असी इक कम करदे आं, आइडिया नंबर 3 यूज करदे आं। सर तुहाडे आइडिया बहुत कमाल ने, पर सानू यूट्यूब आइडिया यूज करना चाहिदा। ओ केड़ा? डीएमजे। एमजे तो सुनिया सी माइकल जैक्सन, डीएमजे कौन है? ओ एरा मतलब देसी माइकल जस्सी, ओ ते आके डांस करू, लोकी इकट्ठे करू ते आपा आप दा काम कर लांगे। दैट्स अ ग्रेट शिटिंग आइडिया। बिल्कुल ठीक है, ए काम ते हो गया, एक काम ए करांगे, एक मेरा आइडिया नंबर 3, तुसी चलो राज समझाउना। हां चलो लेट्स गो। चलो भाई। लो जी मैं किसे कंपनी दा प्रचार नहीं करना आ, ते ना मैं कोई अखां दी जां कन्नां दी जां गोड्यां दी दवाई बेचनी है। तार के जोना है लोकां दा राज लियाउणा है, जे इक तार के जोना है लोकां दा राज लियाउणा है, ते फ्यूचर भी चमकाउणा है। मरिया नहीं है, फिकर ना करो, और ऊपर थले उतर भाई जी। ए मरिया नहीं, जीउंदा है, ए मर भी सकता सी मेरे दोस्तों, ए बंदा जीउंदा है मर भी सकता सी, जिस तरह साडे देश दा नौजवान रोज मर रहा है, किसे दे गल च बेरोजगारी दा फंदा है, किसे दे गल च गरीबी दा फंदा है, कोई कैंसर नाल मर रहा है, कोई अपने देश चो बाहरले देश जान लई मर रहा है। साडे पंजाबी दे महान शायर सुरजीत सिंह पात्र जी ने कहा है, वज्जी जे तेरे कलेजे अजे छुरी नहीं है, वज्जी जे तेरे कलेजे अजे छुरी नहीं है, ए ना समझी कि शहर दी हालत बुरी नहीं है, ए ना समझी कि शहर दी हालत बुरी नहीं है। दूजे दे घर लगी हुई अग सुंदर लगती है, बसंतर लगती है, पर जदों अपने घर च अग लगती है ओदा सेक सानू लगता है। इस तो पहला कि ए अग बेरोजगारी दी, गरीबी दी, बच्चियां दे बाहर जान दी, सारे घरां नू लग जाए, इसलिए ए अग असी घरां दे विचों बुझाउणी है, तां कि साडे घरां नू लग के साडे घरां नू खाक ना कर देवे, देश दे विचों भ्रिष्टाचारियां नू खत्म करके, लुटेरियां नू खत्म करके, उन्हां नू किवें खत्म करना है, ईमानदार आदमी नू चुनना है।
ਅਸੀਂ ਬੂਟਾ ਸਿੰਘ ਜੀ ਵਰਗੇ ਇਮਾਨਦਾਰ ਆਦਮੀ ਨੂੰ ਚੁਣਾਂਗੇ। ਇਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਤੇ ਆਪਣਾ ਬਟਨ ਦਬਾ ਕੇ ਲੁਟੇਰਿਆਂ ਤੇ ਭ੍ਰਸ਼ਟਾਚਾਰੀਆਂ ਤੇ ਸੁਹਾਗਾ ਫੇਰਨਾ। ਬੋਲੋ ਬੂਟਾ ਸਿੰਘ ਜਿੰਦਾਬਾਦ, ਬੂਟਾ ਸਿੰਘ ਜਿੰਦਾਬਾਦ, ਬੂਟਾ ਸਿੰਘ ਜਿੰਦਾਬਾਦ। ਮਿਹਰਬਾਨੀ ਮਿਹਰਬਾਨੀ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਂ ਡਰ ਗਿਆ ਸੀ, ਪਰ ਹੁਣ ਮੇਰਾ ਦਿਲ ਇਸ ਗੱਲੋਂ ਖੜ ਗਿਆ ਕਿ ਤੁਹਾਡਾ ਜਿਹੜਾ ਸਾਥ ਮਿਲ ਰਿਹਾ ਉਹ ਹੱਦੋਂ ਵੱਧ ਮਿਲ ਰਿਹਾ। ਪ੍ਰੋਫੈਸਰ ਸਾਹਿਬ ਔਰ ਸਾਰੀ ਸਾਡੀ ਟੀਮ ਦਿਨ ਰਾਤ ਕੋਸ਼ਿਸ਼ ਕਰ ਰਹੀ ਹੈ ਕਿ ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਬੂਟਾ ਸਿੰਘ ਨੇ ਨਿਕਾਲਾ ਇਲੈਕਸ਼ਨ ਕੈਂਪੇਨ ਕਾ ਇੱਕ ਔਰ ਨਯਾ ਤਰੀਕਾ ਭੀੜ ਜੁਟਾਨੇ ਕੇ ਲੀਏ। ਬੂਟਾ ਸਿੰਘ ਕੇ ਆਏ ਦਿਨ ਨਏ ਤਰੀਕੋ ਕਾ ਵਿਰੋਧੀ ਪਾਰਟੀ ਕੇ ਪਾਸ ਕੋਈ ਜਵਾਬ ਨਹੀਂ। ਆਜ ਉਸਨੇ ਆਪਣੇ ਭਾਈ ਕੋ ਜ਼ਿੰਦਾ ਲਾਸ਼ ਬਣਾ ਕਰ ਬੇਰੋਜ਼ਗਾਰੀ ਸੇ ਹੋਨੇ ਵਾਲੇ ਨੁਕਸਾਨ ਕੇ ਬਾਰੇ ਮੇਂ ਲੋਗੋ ਕੋ ਬਤਾਇਆ। ਲੋਗੋ ਨੇ ਖੂਬ ਤਾਲੀਆਂ ਬਜਾਈ। ਯਹੀ ਹੈ ਵੋ ਇਤਿਹਾਸਿਕ ਪੇੜ ਜਹਾਂ ਪਰ ਉਸਨੇ ਆਪਣੇ ਭਾਈ ਕੋ ਲਟਕਾਇਆ ਥਾ। ਇੱਕ ਹੀ ਬੂਟਾ ਬੂਟਾ ਲਾਈਏ। ਯਹੀ ਹੈ ਵੋ ਰੱਸੀ। ਜਨਾਬ, ਬੂਟੇ ਦੇ ਪ੍ਰਚਾਰ ਕਰਨ ਦੇ ਤਰੀਕੇ ਦਿਨ ਪਰ ਦਿਨ ਖਤਰਨਾਕ ਹੁੰਦੇ ਜਾ ਰਹੇ ਨੇ। ਕਿਵੇਂ? ਆਹ ਤੁਸੀਂ ਦੇਖਿਆ ਹੀ ਆ, ਆਪਣੇ ਭਰਾ ਨੂੰ ਕੱਲ ਨਕਲੀ ਫਾਂਸੀ ਲਾ ਕੇ ਲੋਕਾਂ ਨੂੰ ਆਪਣੇ ਪਿੱਛੇ ਲਾ ਲਿਆ। ਰੋਜ਼ ਹੀ ਘਰ ਵਾਲੀ ਨਾਲ ਲੜਕੇ ਘਰੋਂ ਭੱਜ ਜਾਂਦਾ ਜੀ, ਕੋਈ ਨਾ ਕੋਈ ਨਵਾਂ ਸਿਆਪਾ ਛੇੜ ਰੱਖ। ਇੱਕ ਦਿਨ ਤਾਂ ਜਮੇ ਸਿਰੇ ਲਾਤੀ ਜੀ, ਘਰੋਂ ਲੜਕੇ ਰੇਲਵੇ ਦੇ ਪਲੇਟਫਾਰਮ ਤੇ ਜਾ ਕੇ ਪੈ ਗਿਆ। ਪਲੇਟਫਾਰਮ ਤੱਕ ਤਾਂ ਠੀਕ ਹੈ, ਜੇ ਕਿਸੇ ਦਿਨ ਰੇਲਵੇ ਦੀ ਲਾਈਨ ਤੇ ਪੈ ਗਿਆ, ਵੋਟਾਂ ਹੋ ਜਾਣੀਆਂ ਕੈਂਸਲ, ਆਪਣਾ ਕਰੋੜਾਂ ਰੁਪਏ ਦਾ ਨੁਕਸਾਨ ਹੋਜੂ, ਆਪ ਤਾਂ ਮਰੂਗਾ ਹੀ, ਆਪਾਂ ਨੂੰ ਜਿਉਂਦੇ ਜੀ ਮਾਰਜੂ। ਇਹਦਾ ਜਾਣਾ ਕੱਖ ਨਹੀਂ ਤੇ ਆਪਣਾ ਰਹਿਣਾ ਕੱਖ ਨਹੀਂ। ਫਿਰ ਕੀ ਕਰੀਏ? ਕਰਨਾ ਕੀ ਹੈ, ਜਿੱਥੇ ਕਰੋੜਾਂ ਰੁਪਇਆ ਵੋਟਾਂ ਤੇ ਲਾਈ ਜਾਂਦੇ ਹੋ, 5-7 ਲੱਖ ਰੁਪਇਆ ਬੂਟੇ ਤੇ ਲਾ ਕੇ ਇਹਨੂੰ ਵੀ ਸ਼ਾਂਤ ਕਰੋ। ਜਨਾਬ, ਵੋਟਾਂ ਵਾਲੇ ਦਿਨ ਸ਼ਾਮ ਨੂੰ 5 ਵਜੇ ਤੱਕ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ। ਤੂੰ ਸਹੀ ਕਹਿ ਰਿਹਾ ਬੰਸੀ ਸ਼ਰਮਾ, ਇਹ ਆਜ਼ਾਦ ਉਮੀਦਵਾਰ ਵੀ ਨਾ ਕਦੇ ਕਦੇ ਗਲੀ ਦੀ ਹੱਡੀ ਬਣ ਜਾਂਦੇ ਨੇ। ਬਿਲਕੁਲ ਕਰਦਾ, ਮੈਂ ਕੁਝ ਕਰਦਾ। ਕਰੋ ਕਰੋ। SSP ਨੂੰ ਫੋਨ ਲਾ। SSP ਸਾਹਿਬ, ਤੁਹਾਨੂੰ ਤਾਂ ਪਤਾ ਹੈ ਕਿ ਅਸੀਂ ਇਲੈਕਸ਼ਨ ਵਿੱਚ ਪਾਣੀ ਵਾਂਗੂ ਪੈਸਾ ਬਹਾ ਰਹੇ ਹਾਂ। ਤੇ ਇੱਕ ਦੋਜੀ, ਮੇਰਾ ਮਤਲਬ ਹੈ ਆਜ਼ਾਦ ਉਮੀਦਵਾਰ ਬੂਟਾ ਸਿੰਘ ਇਹਨਾਂ ਦੇ ਪਾਣੀ 'ਚ ਦੁੱਧ ਮਿਲਾਉਣ ਦੀ ਕੋਸ਼ਿਸ਼ ਕਰ ਰਿਹਾ। ਕੀ ਮਤਲਬ? ਮਤਲਬ ਮੈਂ ਸਮਝਾਣਾ, ਇਹ ਬੂਟਾ ਸਿੰਘ ਆਪਣੀ ਵਾਈਫ ਦੇ ਨਾਲ ਝਗੜਾ ਕਰਕੇ 2-4 ਵਾਰ ਸੁਈਸਾਈਡ ਕਰਨ ਦੀ ਕੋਸ਼ਿਸ਼ ਕਰ ਚੁੱਕਿਆ। ਜੇ ਇਹ ਬੰਦਾ ਮਰ ਗਿਆ ਤੇ ਇਲੈਕਸ਼ਨਸ ਕੈਂਸਲ ਹੋ ਜਾਣਗੇ ਤੇ ਸਾਡਾ ਤਾਂ ਕਰੋੜਾਂ ਦਾ ਨੁਕਸਾਨ ਹੋ ਜਾਏਗਾ। ਮੈਂ ਕੀ ਕਰ ਸਕਦਾ? ਤੁਸੀਂ ਉਹਨੂੰ ਸਿਕਿਉਰਿਟੀ ਦਿਓ ਨਾ। ਮੈਂ ਤਾਂ ਕਹਿੰਦਾ ਜੀ ਕਮਾਂਡੋ ਦਿਓ ਕਮਾਂਡੋ। ਮੈਨੂੰ ਤਾਂ ਉਹਦੀ ਘਰਵਾਲੀ ਦੀ ਵੀ ਕਮਾਂਡੋ ਟ੍ਰੇਨਿੰਗ ਲੱਗਦੀ ਹੈ, ਚੱਕਲੇ ਤੇ ਬੇਲਣੇ ਹੈਂਡ ਗ੍ਰਨੇਡਾਂ ਵਾਂਗੂ ਚੱਕ ਚੱਕ ਕੇ ਮਾਰਦੀ ਹੈ। ਬਖਤਾਵਰ ਸਿੰਘ ਜੀ, ਜੀ ਅਸਲ 'ਚ ਤੁਹਾਨੂੰ ਮੁੱਦੇ ਉਠਾਉਣੇ ਆਉਂਦੇ ਨੇ, ਖਤਮ ਨਹੀਂ ਕਰਨੇ ਆਉਂਦੇ। ਇਸ ਮੁੱਦੇ ਦੀ ਜੜ ਨੂੰ ਫੜੋ, ਜੜ ਨੂੰ। ਕੀ ਮਤਲਬ ਤੁਹਾਡਾ? ਮਤਲਬ ਇਹ, ਜਿਵੇਂ ਸਿਆਣੇ ਕਹਿੰਦੇ ਨੇ ਨਾ, ਚੋਰ ਨੂੰ ਨਹੀਂ ਚੋਰ ਦੀ ਮਾਂ ਨੂੰ ਫੜੋ। ਮੇਰਾ ਮਤਲਬ ਹੈ ਕਿ ਬੂਟਾ ਸਿੰਘ ਦੀ ਘਰਵਾਲੀ ਨੂੰ ਖੁਸ਼ ਕਰੋ। ਮੈਂ ਸਮਝ ਗਿਆ ਜੀ, ਆਈਡੀਆ ਘੈਂਟ ਹੈ। ਚਲੋ ਜਨਾਬ, ਬਾਕੀ ਮੇਰੇ ਤੇ ਛੱਡੋ। ਮੁੰਡਾ ਸਿਆਣਾ ਲੱਗਦਾ। ਚੱਲਦੇ ਹਾਂ। ਸੋਪ ਲੇਡੀ, ਵੇ ਪਰਾ ਮਾਰ, ਹੁਈ ਡਰਾਤਾ ਮਰ ਜਣੇ ਨੇ ਹਰਾਮਜ਼ਾਦਾ ਨਾ। ਹਾਊ ਯੂ ਡੂਇੰਗ? ਕੀ ਹੋਇਆ ਮੇਰੀ ਨੂੰ ਨੂੰ? ਨੋ, ਓਕੇ, ਮੈਂ ਲਾਈਕ ਓਕੇ, ਸਤਿ ਸ੍ਰੀ ਅਕਾਲ। ਹੈਂ ਨਿਹਾਲ, ਵੇ ਉਹ ਤਾਂ ਪੁੱਤ ਖੇਤ ਨੂੰ ਗਿਆ ਆ ਭਈਆਂ ਦੀ ਰੋਟੀ ਲੈ ਕੇ। Man, okay, this is really confusing to Bear Singh. I mean, like, need your support. Your support. Note? Ve kithon deya tainu note? Mere kole ta paan vi hai ni. Paan? Aa 2 saal ho gaye hai. Budhapa pension band hoyi nu. Nahi, God. Okay, Punjabi. Think Punjabi. Ve ki okhe ja saal hai janna? ਪਾਣੀ ਲਿਆ ਕੇ ਦੇਵਾਂ? No, I mean like ਤੁਸੀਂ ਮੇਰੇ ਬ੍ਰਦਰ ਨੂੰ ਵੋਟ, ਬੂਟਾ ਨੰਬਰ 1 ਗ੍ਰੇਟ, ਵੋਟ ਪਾਓ, ਗ੍ਰੇਟ ਗਾਇ, ਇਲੈਕਸ਼ਨਸ ਗ੍ਰੇਟ, ਹੀ ਇਸ ਗੋਇੰ ਟੂ ਡੂ ਅ ਲੋਟ ਆਫ ਗ੍ਰੇਟ ਥਿੰਗਸ। ਵੇ ਕੀ ਬਕਵਾਸ ਜਾ ਮਰੀ ਜਾਣਾ, ਮੇਰੇ ਨਹੀਂ ਪੱਲੇ ਪੈਂਦਾ। ਪੱਲੇ ਪੈਂਦਾ? ਓਕੇ, ਜੀਸ, ਵੋਟ ਪਾਓ ਬ੍ਰਦਰ, ਨੋ ਆਈ ਮੀਨ ਲਾਈਕ ਟਰੈਕਟਰ, ਵੋਟ, ਬੈਲਟ, ਇਲੈਕਸ਼ਨ, ਸੀਲ ਇਟ, ਰਾਈਟ ਇਟ, ਗੁੱਡ, ਅੰਡਰਸਟੈਂਡ? ਲੱਗਦਾ ਬੁੱਢੀ ਮੈਂਟਲ ਆ। ਵੇ ਬੁੱਢੀ ਹੋਵੇ ਤੇਰੀ ਮਾਂ, ਮੈਂ ਤਾਂ ਅਜੇ ਵੀ ਜਵਾਨ ਪਈ ਆ, ਭਾਵੇਂ ਕੱਲ ਵਿਆਹ ਕਰਵਾ ਲਾਂ। ਓ, ਇਨ ਦੈਟ ਕੇਸ ਮੇਰਾ ਵੀ ਨਹੀਂ ਵਿਆਹ ਹੋਇਆ, ਸੋ ਯੂ ਨੋ ਇਫ ਯੂ ਥਿੰਕਿੰਗ ਵਾਟ ਆਮ ਥਿੰਕਿੰਗ, ਮੇਬੀ ਵੀ ਕੈਨ ਥਿੰਕ ਟੁਗੇਦਰ। ਵੇ ਉੱਤੇ ਚੜਦਾ ਹੁੰਦਾ ਕੱਲੀ ਨੂੰ ਦੇਖ ਕੇ, ਮਰ ਜਾਣਾ ਪਰੇ ਹੋ ਕੇ ਬੈਠਾ। ਲਾਈਕ ਯੂ ਨੋ ਸਾਡਾ ਵੀ ਵਿਆਹ ਹੋ ਸਕਦਾ, ਰਾਈਟ? ਮੀ ਐਂਡ ਯੂ, ਲਵ, ਪਿਆਰ, ਯੂ ਨੋ, ਗੈਟ ਡਾਊਨ। ਕਾਦਾ ਵਿਹਾਰ ਤੇਰੇ ਨਾ, ਪਰ ਮਾਰ ਕਿਵ
ਜਿਵੇਂ ਮਰ ਜਾਣਾ ਨਾ ਹੋਵੇ ਤਾਂ ਫੜ ਤੈਨੂੰ ਮੋਏ ਦਾ ਨਹੀਂ ਹੈ ਉਹ ਆ ਕੀ ਕਰੀ ਜਾਣਾ ਡੋਨਟ ਵਰੀ ਮੈਨ ਇਟਸ ਅ ਸੁਵਨੀਅਰ ਕਿੱਥੋਂ ਆਇਆ ਪੋਸਟਰ ਲਗਾਉਂਦਾ ਸੀ ਐਂਡ ਆਈ ਥਿੰਕ ਮੇਰੇ ਬੁੱਢੀ ਨਾਲ ਵਿਆਹ ਹੋਣਾ ਉਹ ਬੁੱਢੀ ਨੇ ਵਿਆਹ ਕਰਾਉਣਾ ਪੋਸਟਰ ਲਾਈਏ ਤੇ ਚੱਲ ਫਿਰ ਚੱਲੀਏ ਘਰ ਅੱਛਾ ਚੱਲ ਚੱਲੀਏ ਕੰਮ ਕੋਣਾ ਆਪਾਂ ਆਜੋ ਆਜੋ ਜਲਦੀ ਹੈ ਜਲਦ ਭੈਣ ਜੀ ਤੁਸੀਂ ਐਨਕ ਲਾ ਕੇ ਦੇਖੋ ਮੇਰੇ ਲਈ ਆ ਹਾਂਜੀ ਹਾਂਜੀ ਚੋਣਾਂ ਤੱਕ ਜੀਂਦੇ ਰੱਖੋ ਜੀ ਲੜਾਈਆਂ ਪੜਾਈਆਂ ਚ ਕੀ ਰੱਖਿਆ ਵੋਟਾਂ ਤੋਂ ਬਾਅਦ ਜਿੰਨਾ ਮਰਜ਼ੀ ਲੜਿਓ ਆ ਸਭ ਕੁਝ ਬੂਟੇ ਕਰਕੇ ਹੀ ਤਾਂ ਹੋ ਰਿਹਾ ਜੀ ਆ ਦੇਖੋ ਜੀ ਇਹ ਸਾਰਾ ਕੁਝ ਮੇਰੇ ਲਈ ਥੈਂਕੂ ਨੀ ਜੀ ਥੈਂਕ ਯੂ ਹੁੰਦਾ ਨਾ ਜੋ ਵੀ ਹੁੰਦਾ ਹੁੰਦਾ ਤਾਂ ਧੰਨਵਾਦ ਹੀ ਆ ਨਾ ਭੈਣ ਜੀ ਬਿਲਕੁਲ ਸਹੀ ਕਹਿ ਰਹੇ ਭੈਣ ਜੀ ਨੂੰ ਮੈਂ ਤੇਰੇ ਰੱਖੜੀ ਬੰਨੀ ਆ ਸਿੱਧਾ ਭਾਬੀ ਜੀ ਨਹੀਂ ਕਹਿ ਸਕਦਾ ਹਾਂ ਸਤਿ ਸ਼੍ਰੀ ਅਕਾਲ ਭਾਬੀ ਜੀ ਆਓ ਬਈ ਬੂਟਾ ਘਰੋਂ ਐਵੇਂ ਨੀ ਭੱਜਦਾ ਕੀ ਕਿਹਾ ਸਤਿ ਸ਼੍ਰੀ ਅਕਾਲ ਟੂ ਭਾਬੀ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਬੀ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ I love my boota hun aunga surgan da chuta aye ve bootya ki karta milke jad main chota hunda si na pind vich majj te baithe hona ha upar di jadon jahaz langna mere dil ch onu dekh ke ki supna hunda si ki kade ida chuta zarur lena ਜਦੋਂ ਇਸ ਵਾਰ ਪਤਾ ਲੱਗਾ ਕਿ ਮੇਰੀ ਡਿਊਟੀ ਵੋਟਾਂ 'ਚ ਲੱਗ ਰਹੀ ਹੈ ਮੈਂ ਗਿਆ ਭਜਾ ਜਾਂਦਾ ਪਿੰਡ ਵਾਲੇ ਗੁਰਦੁਆਰੇ 'ਚ ਤੇ ਕਰਾਈ 101 ਰੁਪਏ ਦੀ ਅਰਦਾਸ ਕਿ ਹੇ ਪ੍ਰਮਾਤਮਾ ਇਸ ਵਾਰ ਮੇਰੀ ਡਿਊਟੀ ਐਸੇ ਲੀਡਰ ਨਾਲ ਲਾਈ ਕਿ ਮੈਨੂੰ ਜਹਾਜ਼ ਦਾ ਝੂਟਾ ਨਾ ਜ਼ਰੂਰ ਦਵਾਈ ਉਹ ਸੁਪਨਾ ਪੂਰਾ ਹੋ ਜੂ ਉਹ ਹੋਇਆ ਫਿਰ ਤੇਰਾ ਸੁਪਨਾ ਪੂਰਾ ਕਿੱਥੇ ਜਹਾਜ਼ ਛੱਡ ਦੁਬਾਰਾ ਮੱਝ ਤੇ ਬੈਠਣ ਦੀ ਨੌਬਤ ਆਈ ਪਈ ਆ ਦੋਜੀ ਨਾਲ ਡਿਊਟੀ ਲੱਗੀ ਯਾਰ 15 ਦਿਨਾਂ 'ਚ ਪਤੰਤਰ ਨੇ ਦੁੱਧ ਦੀ ਫੈਟ ਲਾਈ ਨਹੀਂ ਆਪਾਂ ਨੂੰ ਫੈਂਟੀ ਤੁਰਿਆ ਜਾਂਦਾ 15 ਦਿਨਾਂ ਦੇ ਵਿੱਚ 125 ਕਿਲੋਮੀਟਰ ਭੱਜੀ ਬੈਠਿਆ ਕਿਤੇ ਕੱਢਿਆ ਐਵਰੇਜ ਬਈ ਤੂੰ ਹਿਸਾਬ ਲਾ ਲਾ ਹਾਂ ਬਈ ਪਿਛਲੀ ਵਾਰੀ ਮੇਰੀ ਇੰਨੀ ਵਧੀਆ ਲੀਡਰ ਨਾਲ ਡਿਊਟੀ ਲੱਗੀ ਅੱਛਾ ਪਤੰਤਰ ਨੇ ਇੰਨਾ ਨਸ਼ਾ ਵੰਡਿਆ ਇੰਨੀ ਸ਼ਰਾਬ ਵੰਡੀ ਆਪਦੇ ਹੱਥੀਂ ਤੇ ਨਾਲੇ ਮੇਰੇ ਹੱਥੀਂ ਬਈ ਤੂੰ ਹਿਸਾਬ ਲਾ ਲਾ ਵੀ ਪੂਰੇ 1.5 ਸਾਲ ਮੇਰੇ ਘਰੋਂ ਸ਼ਰਾਬ ਨਹੀਂ ਮੁੱਕੀ ਉਹ ਵੀ ਅੰਗਰੇਜ਼ੀ ਅੱਛਾ ਜੀ ਤੇ ਐਤਕੀ ਐਤਕੀ ਸਿਆਣੇ ਕਹਿੰਦੇ ਵੀ ਸਵਰਗ ਨਾਲ ਰੱਖੀ ਇੱਥੇ ਹੀ ਆ ਆ ਪਿਛਲੇ 15 ਦਿਨਾਂ ਤੋਂ 25.5 ਬੋਤਲਾਂ ਆਪਣੇ ਪੱਲਿਓਂ ਆ ਕੈਂਡੀਡੇਟ ਦੇ ਯਾਰਾਂ ਦੋਸਤਾਂ ਨੂੰ ਪਲਾਈ ਬੈਠਾ ਕਦੀ ਕੱਢੀ ਐਵਰੇਜ ਚੱਲ ਐਵਰੇਜ ਨੂੰ ਛੱਡ ਹੁਣ ਤਾਂ ਯਾਰਾਂ ਦੇ ਦਿਲ 'ਚ ਬਸ ਇੱਕੋ ਹੀ ਸੁਪਨਾ ਰਹਿ ਗਿਆ ਵੀ ਜੇ ਕਿਤੇ ਸੀਐਮ ਦਾ ਗਨਮੈਨ ਬਣ ਜਾ ਨਾ ਸਵਾਦ ਆ ਜੇ ਐਸਐਸਪੀ ਜੀ ਨਹੀਂ ਚੜਾਈ ਹੈ ਹਾਂ ਲੋਕੀ ਸਲੂਟ ਤਾਂ ਸੀਐਮ ਨੂੰ ਮਾਰਦੇ ਆ ਫੀਲਿੰਗ ਆਏ ਆਉਂਦੇ ਵੀ ਆਪਾਂ ਨੂੰ ਹੀ ਵੱਜ ਰਿਹਾ ਬਾਈ ਨਾਲੇ ਸਾਡਾ ਜਿਹੜਾ ਫਿਰੋਜ਼ਪੁਰ ਵਾਲਾ ਭੋਲਾ ਮੇਰੀ ਮਾਸੀ ਦਾ ਮੁੰਡਾ ਉਹਦੀ ਸੀਐਮ ਨਾਲ ਡਿਊਟੀ ਹੈ ਪਤੰਦਰ 137 ਸਲੂਟਾਂ ਦੀ ਪਰ ਡੇ ਦੀ ਐਵਰੇਜ ਕੱਢੀ ਬੈਠਾ ਸਵਾਦ ਵਾਲਾ ਬਾਬੇ ਲੈ ਵੀ ਮੇਰੀ ਵੀ ਇੱਕੋ ਇੱਛਾ ਹੁਣ ਬਈ ਇੱਕ ਵਾਰਾ ਨਾ ਕਰਿੰਡੇ ਦਾ ਐਸਐਚਓ ਲੱਗ ਜਾ ਭਾਵੇਂ ਰਵਾਂ ਅਨੰਜਾ ਦਿਨ ਕੇਜਰੀਵਾਲ ਵਾਂਗੂ ਐਸਐਚਓ ਜਾ ਯਾਰ ਛੋਟੇ ਲੋਕ ਛੋਟੀ ਸੋਚ ਐਸਐਚਓ ਕਰਤੀ ਨਾ ਉਹੀ ਗੱਲ ਦੁਰਫੜੇ ਨੂੰ ਯਾਰ ਹਾਂ ਤੂੰ ਫੇ ਕਰਿੰਡੇ ਥਾਣੇ ਬਾਰੇ ਜਾਣਦਾ ਨਹੀਂ ਮੈਂ ਨਹੀਂ ਜਾਣਦਾ ਪਾਕਿਸਤਾਨ ਤੋਂ ਆਉਂਦਿਆਂ ਹਾਂ ਇਹ ਪੰਜਾਬ ਦਾ ਪਹਿਲਾ ਇਹੋ ਜਿਹਾ ਥਾਣਾ ਅੱਛਾ ਕੋਈ ਪਾਕਿਸਤਾਨ ਦਾ ਜਿੰਨਾ ਵੀ ਚਿੱਟਾ ਕਾਲਾ ਲਾਲ ਪੀਲਾ ਗੰਦਾ ਮੰਦਾ ਪਾਣੀ ਹੈ ਨਾ ਹਾਂ ਇਸੇ ਥਾਣੇ ਦੇ ਪੁਲ ਦੇ ਥੱਲਿਆਂ ਦੀ ਲੰਘਦਾ ਈ ਅੱਛਾ ਜੀ ਹਾਂ ਨਾਲੇ ਫਿਰ ਤੂੰ ਪੁਲਸੀਆ ਕਾਪ ਤੂੰ ਸੁਣੀ ਨੀ ਕਿਹੜੀ ਬਾਈ ਬਈ ਐਸਐਸਓ ਕਰਿੰਡਾ ਤੇ ਐਸਐਸਪੀ ਬਠਿੰਡਾ ਇੱਕ ਬਰਾਬਰ ਆ ਹੁਣ ਦੱਸ ਐਸਐਸਪੀ ਐਸਐਚਓ ਸਾਹਿਬ ਹਾਂ ਕਰਿੰਡੇ ਮੁੰਸ਼ੀ ਰੱਖ ਲਓਗੇ ਸੋਚਦੇ ਆ ਐਸਐਚਓ ਓ ਐਸਐਚਓ ਹੁਣ ਕੀ ਹੋ ਗਿਆ ਰਾਜਦੂਤ ਸਟਾਰਟ ਹੋ ਗਿਆ ਚੱਲ ਦੁੱਧ ਪਕਾਈਏ ਵੱਡਾ ਐਸਐਸਪੀ ਇਹ
ਪੈਣੀ ਓਏ ਉਹ ਕੋ ਗੱਲ ਨਹੀਂ ਹੌਸਲਾ ਨਾ ਖੜਾ ਹੋ ਉਹ ਕਿੱਧਰ ਨੂੰ ਗਿਆ ਲੱਗਦਾ ਸਜੇ ਗਿਆ ਨਹੀਂ ਨਹੀਂ ਖੱਬੇ ਗਿਆ ਕੋਈ ਨਹੀਂ ਕਰਦੇ ਆ ਕੁਛ ਹਾਂ ਯਾਰ ਮੈਂ ਤਾਂ ਇੱਕ ਮਿੰਟ ਹੈ ਭਾਈ ਸਾਹਿਬ ਪੁਲਿਸ ਵਾਲੇ ਖੜੇ ਤੇਰਾ ਸਾਚ ਰਿਹਾ ਮੈਂ ਗੱਲ ਕਰਦਾ ਭਾਈ ਸਾਹਿਬ ਹਾਂਜੀ ਰਾਜਦੂਤ ਵਾਲਾ ਦੁੱਧ ਨਹੀਂ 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 ਮੇਰੇ ਮਤਲਬ ਦੁੱਧ ਵਾਲਾ ਰਾਜਦੂਤ ਕਿੱਧਰ ਨੂੰ ਗਿਆ ਆ ਲੈਫਟ ਹੋ ਕੇ ਰਾਈਟ ਨੂੰ ਗਿਆ ਜੀ ਠੀਕ ਹੈ ਹੁਣ ਦੱਸ ਮੈਨੂੰ ਚਲੋ ਚਲ ਫੋਲੋ ਕਰ ਪਾਜੋ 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 Yo, I'm chilling with my man. Yo, we up in the bend, yo, we looking so grand. Hey, yo, I'm chilling and you don't know with my man Buddha. Yo, straight oh, up, kar, yaar. He ain't no one. Oye, thoda ja lock. Oh, damn. How man lock this? Those, that. Oh, teri. Oh, wow, baby. Vekha election ch khade honda fayda. ਹਾਏ ਵੇ ਹੁਣ ਤਾਂ ਮੈਨੂੰ ਤੇਰੇ ਵੀਰ ਬੂਟੇ ਤੇ ਵੀ ਪਿਆਰ ਆਣ ਲੱਗ ਪਿਆ ਬਸ ਮੈਂ ਵੀ ਸੋਚ ਲਿਆ ਕਿ ਮੈਂ ਉਹਦੀ ਕੰਪਲੇਂਟ ਕਰੂੰਗੀ ਲਓ ਜੀ ਐਸੀ ਕੰਪਲੇਂਟ ਕਰੂੰਗੀ ਐਸੀ ਕੰਪਲੇਂਟ ਕਰੂੰਗੀ ਕਿ ਦੁਨੀਆ ਦੇਖੂਗੀ ਓ ਪਾਬੀ ਕੰਪਲੇਂਟ ਨਹੀਂ ਕੰਪੇਨ ਉਹ ਜੋ ਵੀ ਹੁੰਦਾ ਮੰਗਣੇ ਤਾਂ ਵੋਟ ਹੀ ਹੁੰਦੇ ਆ ਹਾਂ ਸਹੀ ਗੱਲ ਆ ਸਾਡੇ ਕੈਨੇਡਾ ਵਿੱਚ ਸਾਰੇ ਵਿਮਨ ਹੀ ਖੜੇ ਹੁੰਦੇ ਆ ਹਿਲਰੀ ਕਲਿੰਟਨ ਮਿਸ਼ੇਲ ਓਬਾਮਾ ਨਿੱਕੀ ਮਿਨਾਜ ਡਰੇਕ ਦੇ ਨਾਲ ਫੈਮਿਲੀ ਸਪੋਰਟ ਓ ਜਾ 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 ਓ ਜਾ ਜਾ ਨੀ ਯਾ ਯਾ ਓ ਜੋ ਵੀ ਹੁੰਦਾ ਕਰਨੀ ਤਾਂ ਹਾਂ ਹੋਈ ਹੁੰਦੀ ਆ ਹੁਣ ਨਾ ਤੁਸੀਂ ਮੇਰੀ ਸਪੀਕ ਸੁਣੋ ਓ ਪਾਬੀ ਸਪੀਕ ਨੀ ਸਪੀਚ ਓ ਜੋ ਵੀ ਹੁੰਦੀ ਆ ਬੋਲਣਾ ਤਾਂ ਝੂਠ ਹੀ ਹੁੰਦਾ ਇੱਕ ਮਿੰਟ ਮੈਂ ਪੈਣੋ ਐਂਡ ਪ੍ਰਾਵੋ ਐਂਡ ਪਰਚਾਈਓ ਵੋਟਾ ਐਂਦਰ ਹੀ ਪਾਈਓ ਹਮ ਵਿਰੋਧੀਓਂ ਕੇ ਫੱਤੇ ਚੂਕ ਦੇਂਗੇ ਉਨਕੇ ਪੁਤਲੇ ਹਮ ਫੂਕ ਦੇਂਗੇ ਠੁਕ ਤਾਲੀ ਅੱਗੇ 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 ਹਮਾਰੇ ਦੇਸ਼ ਮੇ ਡੂਮਣਾ ਕ੍ਰੈਸੀ ਹੈ ਓ ਬਾਬੀ ਡੂਮਣਾ ਕ੍ਰੈਸੀ ਨਹੀਂ ਡੈਮੋਕ੍ਰੇਸੀ ਜੋ ਵੀ ਹੁੰਦਾ ਹੁੰਦਾ ਤਾਂ ਲੋਕਤੰਤਰ ਜਿਹਾ ਹੀ ਆ ਨਾ ਲਓ ਜੀ ਚੰਗਾ ਹੋ ਗਿਆ ਜੋ ਤੁਸੀਂ ਆ ਗਏ ਚਲੋ ਪਹਿਲੀਆਂ ਵੋਟਾਂ ਸੀ ਮੁਹੱਲੇ 'ਚ ਹੀ ਮੰਗ ਲੈਂਦੇ ਆ ਠੀਕ ਹੈ ਇਸ ਬਹਾਨੇ ਲੋਕ ਮੇਰਾ ਕੈਚਅਪ ਵੀ ਦੇਖ ਲੈਣਗੇ ਓ ਬਾਬੀ ਕੈਚਅਪ ਨਹੀਂ ਮੇਕਅਪ ਓ ਜੋ ਵੀ ਹੁੰਦਾ ਥੱਪੜਾਂ ਦਾ ਪਾਊਡਰ ਪੂਡਰ ਹੀ ਹੁੰਦਾ ਹੈ ਛੇਤੀ ਚਲੋ ਚਲੋ ਯਾਰ ਓਕੇ ਚਲੋ ਚਲੋ ਜੀ ਅਰੇ ਬਾ ਓ ਬਾਬੀ ਮੈਂ ਪਹਿਲੀ ਵਾਰ ਜ਼ਿੰਦਗੀ ਚ ਉੱਚੀ ਅੱਡੀ ਦੀ ਹੀਲ ਪਾਈ ਆ ਹੌਲੀ ਚਲੋ ਤੈਨੂੰ 5 ਮਿੰਟ ਉਹ ਚੱਲ ਯਾਰ ਜਾ ਸੀ ਯਾਰ ਪਾਪੀ ਦਾ ਇਹੀ ਹਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਫਿਕਰ ਨਾ ਕਰੇ ਜੀ ਅਸੀਂ ਤੁਹਾਡੇ ਨਾਲ ਆ ਤੁਸੀਂ ਸਾਡੇ ਨਾਲ ਆ ਰਲ ਮਿਲ ਕੇ ਸਾਰਿਆਂ ਨੇ ਜਿੱਤਣਾ ਜਿੱਤਣਾ ਤਾਂ ਅਸੀਂ ਹੋਏ ਜਿੱਤ ਤਾਂ ਸਾਡੀ ਹੈ ਪਰ ਤੁਹਾਡਾ ਨਾਲ ਮਾੜਾ ਮੋਟਾ ਨਾਂ ਜੁੜ ਜੂਗਾ ਭੈਣ ਜੀ ਵਾਲੇ ਵਾਲੇ ਬਾਲ ਬਣਾਣੇ ਲਾਲ ਰੰਗ ਦਾ ਆਪਣੇ ਸੂਟਾਂ ਦਾ ਪ੍ਰਚਾਰ ਵੱਧ ਕਰਦੀ ਜਿਹੜੇ ਆਪਾਂ ਨੇ ਸਪੌਂਸਰ ਕੀਤੇ ਫਿਰ ਤੇ ਸਾਡੇ ਵੱਲ ਦੀ ਹੋਈ ਆਪਣੇ ਵੱਲ ਦੀ ਸਮਝੋ ਜੀ ਜਿਹੜੇ ਵੀ ਘਰ ਵਿੱਚ ਵੋਟਾਂ ਲੈਣ ਵਾਸਤੇ ਜਾਂਦੀ ਉੱਥੇ ਹੀ ਪੰਗਾ ਲੈ ਲੈਂਦੀ ਹੈ ਬੂਟੇ ਦੀ ਵੋਟਾਂ ਤੋੜਦੀ ਹੈ ਨਾ ਬਸ ਇਹਦਾ ਉਹ ਰੇਡੀਓ ਹੈ ਜਿਹਦੇ ਤੇ ਜਲੰਧਰ ਲਾਈਏ ਤਾਂ ਲਾਹੌਰ ਫੜ ਲੈਂਦਾ ਜੇ ਦਿੱਲੀ ਲਾਈਏ ਤਾਂ ਸੂਰਤਗੜ ਜਾ ਵੜਦਾ ਕੀ ਵਜਾਰਤ ਪਾਈ ਜਾਂਦਾ ਮਤਲਬ ਜੇ ਭੈਣ ਜੀ ਕਹੀਏ ਫੇਰ ਗੁੱਸਾ ਕਰ ਜਾਂਦੀ ਹੈ ਜੇ ਭਾਬੀ ਜੀ ਕਹੀਏ ਤਾਂ ਕਰੰਟ ਮਾਰਦੀ ਹੈ ਮੈਂ ਤਾਂ ਸਾਖਸ਼ਾਤ ਘਰੇ ਜਾ ਕੇ ਪਿਆਰ ਦੇਖ ਕੇ ਆਇਆ ਉਹ ਇਹਦੇ ਨਾਲ ਮੈਂ ਹਿਸਾਬ ਕਰਦਾ ਹੈਲੋ ਪੰਗਾ ਨਾਲ ਹੀ ਭੂੰਡਾਂ ਦਾ ਖੱਖਰ ਹੈ ਬੜੀ ਲੜਾਕੀ ਹੈ ਚਾਰ ਚ ਫਿਰੇ ਪੱਤਰਕਾਰ ਫਿਰਦੇ ਆ ਜੇ ਕਿਸੇ ਨੇ ਖਬਰ ਲਾਤੀ ਆਪਣੀਆਂ ਵੋਟਾਂ ਟੁੱਟ ਜਾਣੀਆਂ ਇਹਦਾ ਜਾਣਾ ਕੱਖ ਨਹੀਂ ਤੇ ਆਪਣਾ ਰਹਿਣਾ ਕੱਖ ਨਹੀਂ ਆ ਚੁੱਪ ਕਰਕੇ ਬਾਈਪਾਸ ਹੋ ਚਲੋ ਓ ਐਮਐਲਏ ਸਾਹਿਬ ਗੱਲ ਸੁਣ ਤੂੰ ਓ ਐਮਐਲਏ ਸਾਹਿਬ ਵੋਟ ਸਾਨੂੰ ਹੀ ਪਾਈਓ ਠੀਕ ਹੈ ਭਾਬੀ ਜੀ ਫਟਾ ਮੁੱਤ ਤੇਰੇ ਮਿਸਿਸ ਬੂਟਾ ਸਿੰਘ ਨਹੀਂ ਕਹਿ ਸਕਦਾ ਮਰ ਜਾਣਾ ਹਾਂਜੀ ਮਿਸਿਸ ਬੂਟਾ ਸਿੰਘ ਜੀ ਓਕੇ ਓ ਚਲੋ ਭਾਬੀ ਚਲੋ ਭਾਈ ਬੂਟਾ ਸਿੰਘ ਜਿੰਦਾਬਾਦ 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 ਨੀ ਤੂੰ ਇੱਥੇ ਵੀ ਆ ਗਈ ਕੀ ਚਾਹੁੰਦੀ ਐ ਤੂੰ ਅਜੇ ਜਿਉਨੀ ਆ ਐ ਨਹੀਂ ਮਰਦੀ ਮੈਂ ਤੈਨੂੰ ਮਾਰ ਕੇ ਮਰੂੰ ਆਏ ਹਾਏ ਮਰ ਗਏ ਮੈਨੂੰ ਮਾਰਨ ਵਾਲੇ ਨਿੰਬੂ ਵਾਂਗ ਨਿਚੋੜ ਕੇ ਤੇਰਾ ਖੂਨ ਪੀਉਂਗੀ ਮੈਂ ਹੱਥ ਤਾਂ ਲਾ ਕੇ ਦੇਖ 11,000 ਬੁਲਟ ਵਾਂਗੂ ਕਰੰਟ ਨਾ ਮਾਰਾਂ ਅੱਛਾ ਹੱਥ ਲਾਣ ਨੂੰ ਤੂੰ ਬਠਿੰਡੇ ਦਾ ਥਰਮਲ ਪਲਾਂਟ ਆ ਨੀ ਉਡਾਨੀ ਆ ਮੈਂ ਤੇਰਾ ਫਿਊਜ ਇੱਧਰ ਆ ਤੈਨੂੰ ਮੈਂ ਦੱਸਾਂ ਪਤਾ ਓ ਭਾਬੀ ਛੱਡ ਦੇ ਦਾਦੋ ਜਹੀ ਭਾਬੀ ਆ ਵੋਟਾਂ ਮੰਗਣਾ ਆ ਪਰਦਾ ਨਹੀਂ ਆ ਛੱਡ ਦੇ ਓ ਭਾਬੀ ਛੱਡ ਦੇ ਰੋਕ ਲਾ ਮੈਨੂੰ
अज मेरे को टाइम नहीं सी कदी खुला टाइम मिले तो फिर करूंगी तेरे ना न्यूक्लियर बार ओ बाबी न्यूक्लियर हुंदा ओ जो भी हुंदी आ हुंदी तो लड़ाई आ ना इत्ते रात तैनु मैं दसा पता रोकला नहीं आ तो खून हो जाना तेरे कड़ू चढ़े हेलो पैरी पेन अंकल जी हां रॉकी बेटा जिंदा रह तू बीएस नाल गोदाम तो शराब दी पेटियां लेकर कले कले पिंड पहुंचा दियो ओ यार की बिल्लियां बनाई जाना तू कार्टन कूटू ना बनाया कर कोई चाहिदा काम कर लिया कर यो व्हाई यू गेटिंग मैड मैन दिस इज ऑरक ग्रे हियर हॉट तू नसोड़ा मिल गया तू मेनू भूल गया ब्रो कम ऑन मैन टीम यू एंड मी मैन आजा जी आजा बख्तावर सिंह पहलों तेर में रतन दा खुला भंडारा ले जो ये मौका बार बार नहीं मिलता हुंदा पूरे 5 साल बाद आउंदा 5 साल बाद आजो ले जो आजो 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 जिन्ना दे दिल खुले उना दे भंडारे खुले आजो भी आजो बोल बख्तावर सिंह जिंदाबाद मोर किते लाऊंगा कैंची ते शाबाश कैंची दा ध्यान रखना कैंची दा ठीक है जी ठीक है बख्तावर सिंह जिंदाबाद बख्तावर सिंह जिंदाबाद बख्तावर सिंह ओ की बख्तावर सिंह लाई है बूटा सिंह बोल बूटा सिंह एदा किदा बोलूंगा थोड़ा माल पानी बंडो यो ब्रो व्हाट्स माल पानी ब्रो माल पानी उधर देखो रॉकी हेलो भाई साहब हलवाई अपनी जलेबियां आप नहीं खांदा हुंदा तू बंडदा घट है ते पींदा ज्यादा है आ चोणा दे दिनां च देवदासी ना दिखा अपनी पारो बाद च लभ ली सानू पार बुलाउण ते क्यों लगे आजो जी आजो आजो खुले भंडारे आजो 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 भाई जी उधर देखो वीडियो बन रही है हेलो इस स्टिंग ऑपरेशन दा जमाना है जे चोण कमीशन नू वीडियो पहुंच गई इलेक्शन कैंसल होजू अपना करोड़ां दा नुकसान होजू भज लो इथों मैं तां कहना किते होर जाके बंड दे आजो पंगे ना लो आण दे इहनां नू सालियां दी मौत आई है भाई लगता इस बारी बूटा किसी ना किसी की जड़ा च बैठूगा भाई बूटा कि आप ही ना जड़ों उखड़ जाए वह कहते हैं ना बड़े दरख्त थले छोटा दरख्त नहीं पैदा होंगे लोग इस बार अपने हल्के च नवा बूटा लाने की सोच रहे हैं पुराने बूटे ने हुण तक ना छां दित्ती है ना फल वो ये तो उही गल होगी भाई एक दिन ये वर्गा बंदा आगे बह गया मेरे को भाई कहता आखे वाल किडे किडे ने मैं क्या 5 मिनट खड़ जा थले आने वाले ने वोटा च सब पता लग जू नाले इस बारी हवा बूटे की बन रही है हवा नेरी बनने टाइम नहीं लगता बूटा अपने वर्गा बंदा है ओनू लोगों दियाँ दुख तकलीफा का पता है आ गलों का कितने पता है जिन्ने बजे गरीब उठता है उन्ने बजे अमीर पार्टियां करके सौंदे ने वह किसी ने बिल्कुल ठीक है भाई अमीर बंदा मुर्गा उदो खाता है जो अमीर बीमार होंगे गरीब बंदा मुर्गा उदो खाता जो मुर्गा बीमार होंगे अखे बेचारे ने वैसे भी 3-4 दिन तक मारी जाना इनू खाई लो आ लै भाई आओ जी चल बह जा भाई आ जा ऐस बारी मुकाबला बड़ा सख्त है दोनों दे सिंग फसन के जरूर ओ साले आ खीरे ता बदल दे पता नहीं किन्ने क दे झूठे ने ओ खड़ जा बदल दन्ने आ ओ इत्थे उस्तरे च 15-15 दिन ब्लेड नहीं बदली दा तैनू खीरियां दी पई आ ए आ लै बदलते खीरे भी तेरे अंदर बहुत जोर जोर हसड़े आ क्या गल है ओ गल की होनी है अंदर वोटां दीआं गल्लां चलदीआं सी क्या कहंदे ओ कहना की है कहंदे ऐतकी हवा बूटे वाल दी है हवा बूटे दी चल रही है हाँ। अच्छा तू क्या लेना है तू अपने बूट पालिश कर आहो भाई अपा तो अपने बूट पालिश करिए हवा बूटे वाल दी चल रही पई है पहला फोन करके पीए दी ता हवा कड्डा हेलो पीए साहब यार जिंदगी दे विच कदी सोचा नहीं सी अपने ब्याह वास्ते वोटां पौनियां पैणगियां यो ब्रो ਸਾਡੇ ਕੈਨੇਡਾ ਵਿੱਚ ਇਦਾਂ ਨਹੀਂ ਹੁੰਦਾ ਮੈਨ ਜੇ ਤੁਸੀਂ ਕਿਸੇ ਨੂੰ ਲਾਈਕ ਕਰੋ ਦੈਨ ਵਿਆਹ ਕਰੋ ਜੇ ਨਹੀਂ ਲਾਈਕ ਕਰਦੇ ਦੈਨ ਫ੍ਰੀਕਿੰਗ ਡਿਵੋਰਸ ਉਹ ਤੁਹਾਡਾ ਕੈਨੇਡਾ ਤੁਹਾਡਾ ਸਲੇਡਾ ਤੂੰ ਪੋਸਟਰ ਲਾ ਜਾ ਕੇ ਮੈਂ ਲਵਲੀ ਨੂੰ ਫੋਨ ਕਰ ਲਾਂ
हां जी किदा? कुछ नहीं यार, तू सुना की हाल है? वधिया, की करी जांदे हो? बस यार पोस्टर लगाई जा रहे सी। पोस्टर? मतलब? मतलब लोकी अपने ब्याह वास्ते कार्ड छपाउंदे ने ते असी पोस्टर। मेनू तां बहुत डर लग रहा है, पता नहीं अपना की बनूं। ओहो बनना की है? एमएलए बनूं साडा भाई ते मैं बनूं तेरे डैडी दा जवाई। एमएलए बनूं साडा भाई, एमएलए बनूं। ओह गॉड, तुसी दोनों ही कब लियो, मैं बाद विच गल करनी है। तेरा डैडी दा जवाई। पोस्टर ला जाके यार, मैं आगे भी जाना वा, काम कर जाके अपना। यो मैन, यू डोंट लाइक टू हैव फन ब्रो। जेड़े पासे देखो बूटा बूटा बूटा, दुखी कर दिता इस बूटे ने। सर ओ माली पुछदा सी जेड़े नवे बूटे लियांदे आ किथे किथे लाउणे आ? मेरे सर ते ला दो हैं, फिर बूटा बूटा पौधा नहीं कह सकदा। एना बूटियां नु छड़, पहला ओ दूजे बूटे ते कोई दवाई शवाई छिड़को दे, जड़ा फैल दियां जांदियां ने। सर तुसी फिक्र क्यों करदे हो? फिक्र केवे ना करा, ए वेख ए न्यूज़पेपर वेख, अखबार वेख, जेड़े पासे वेखो बूटा बूटा बूटा। अखबारां दा की है जी, ए तां कुछ भी लिख दंदे आ। तुसी कल दी वड्डी रैली हो लैण दिओ, सारी दिशा ही पलट जाणी है, सारा मीडिया तां आपां ने बुलाया होया। बूटे दीआं जड़ां च तां ऐसा तेल पाऊं सारी जिंदगी हरा होण वास्ते तरसू। पहली बार खुश कीता ओए बी शर्मा। सारो बूटा पौधे तेरी तो मठ थो। बूटा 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 उफ। कमाल है तेरे वाली है, रैली ते सारे खर्चे साडे हो रहे ने, आप कल्ला ही इत्थे बैठा कमाइयां करी जाना है। पी साहब रौला ना पाया करो। हाँ? ले देखे गलबात मुका लिया करो। मतलब एदी तां की लोड़ सी, किसे नूं दसना नहीं, घबराउणा नहीं है। ध्यान रखी भी केड़ा बंदा ट्रैक्टर दे चढ़न नूं फिरदा ते केड़ा साडी कैंची खुंडी करन नूं फिरदा है। हाँ डरी ना किसे तों, कहदी आराम नाल भी पीए साहब ने बिठाया, आराम नाल इत्थे बैठा रही। मैं नहीं घबराउंदा पीए साहब, नाले गल सुनो तुसी भी ना घबराउना, जे कोई गल बात होगी तुसी उधर नूं दौड़ जाना, मैं इधर नूं दौड़ जाना। चल रिपोर्टां पक्कियां दई, साहब देख रहे। ले कमाल है, अगे कदी कच्ची रिपोर्ट दीती है तुहानू कोई? बख्तावर सिंह जिंदाबाद, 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 बख्तावर सिंह। तुसी अपना कीमती वोट सानू पाओ, कैंची दे निशान नू। बख्तावर सिंह जिंदाबाद, बख्तावर सिंह जिंदाबाद, बख्तावर सिंह जिंदाबाद, जिंदाबाद। ओ यार मैनू दस्ता दियो तुसी मैनू लई किधर जाने हो? भाई जी टैंकी ते चढ़न वास्ते। ओ यार टैंकी ते चढ़न नू मैं बेरोजगार मास्टर आ जी। बेरोजगार मास्टर अपने हकां लई टैंकी ते चढ़दे ने। हाँ पर बूटा सिंह लोकां दे हकां लई टैंकी ते चढ़ रहे हैं। प्रोफेसर साहब वो तो थोड़ी ठीक है, जे बुश अफगानिस्तान जाके चढ़ाई कर सकदा तुसी टैंकी ते नहीं चढ़ सकदे? ते बुश ते बूटे च कोई फर्क नहीं हैगा। ओ नाले भाई जी टैंकी ते चढ़ना यार सौखी गल है यार। भाई जी असीं तुहाडे नाल हां, तुसी उत्ते तां चढ़ो यार। ओए तुसी इत्थे नाल हो जाणा तां मैं ना उपर, जे मैं उपरों डिग गया ना ओए ओए मेरे टोटे नहीं गिने जाने, तुसी रहण दो इना कम्मां। तुसी इक कम्म करो, टैंकी ते चढ़ो ते भाषण शुरू करो। चलो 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 यार, मेरी नहीं देखना, पीछे नहीं देखना आपा यार, चढ़ना बस रखा मिल के चढ़ जाओ। ये पर नहीं ढह सकदी यार। चलो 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 चलो, आपा नहीं टैंकी ते चढ़ना। मैं नहीं टैंकी ते चढ़ना। क्यों? मेनू चढ़ाई तों बहुत डर लगदा। अच्छा डर लगदा, ताही तां साले अजे तक तेरी चढ़ाई नहीं हुई। ओ जिथे उम्मीदवार जाऊ आपां नूं जाना पैणा है। ओ चल ओ तां 20 पौड़ियां भी चढ़ गया। चल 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 चल। अज तक किसी होर एमएलए ने नहीं किया, वो असी करांगे थोड़े लिए। जीतेगा भी जीतेगा, पंची वाला जीतेगा। ओ वेखो बूटा सिंह कितने चढ़ गया। ओ वेखो ऊपर शर्मा है, की हो रहा है? सारे उधर भज गए जी। हाय कमाल हो गई, लोग इधर दौड़ रहे ने। हाय उधर बूटा सिंह है, मैं बूट वाला, अपना की है दो जोड़े चाके इधर कर लांगे, बूट वाले तो बूटा सिंह वाले बन जाएंगे। बूटा सिंह जिंदाबाद, बूटा सिंह जिंदाबाद, बूटा सिंह जिंदाबाद। थोड़ा बहुत बहुत धन्यवाद, तुसी और रैली छड़ के इधर ही रैली जाए।
दो बंदे टैंकी ते चढ़े सी जा शोले फिल्म च धर्मेंद्र चढ़िया सी जा अज बूटा सिंह चढ़िया है। मेरे वीरो फर्क सिर्फ इन्ना क्या है धर्मेंद्र बसंती वास्ते चढ़िया सी मैं क्रांति वास्ते चढ़िया। आओ अज हार देइए चलो मेरे नाल कोठी चलो चलो इकट्ठे हो जनाब असी ताड़ा नमक खादा है ते हुन छिड़कियां खाओ। तुसी की सोचा सी रैली दे बाद थोनू शाबाशी मिलेगी? ओए चूल्हा अपना बेलन अपना अग अपनी तवा अपना रोटी कोई होर स्टेक के ले गया? सर सिलेंडर भी अपने ओए बेशर्मिया। सॉरी सर। जनाब असी तक कोई कसर नहीं छड़ी इलाके दे हर कॉलेज विच हर नौजवान तक नशा पचाया साडा तो पूरा कैरियर तबाह हो गया। ओह तो जनाब पता ही लगा कदों स्पाइडरमैन बन के सीधा टैंकी ते चढ़ गया। ते तुसी ये बेल्ट गले च पा के फांसी ते चढ़ जाओ। जनाब तानू इट का जवाब पत्थर गल देना चाहिए जी। मैं तो यूं कहां जी बूटा टैंकी पर चढ़िया जी थमे गटर के बिच उतर के भाषण दो लोग न्यू कहेंगे मारा नेता किन्ना डाउन टू अर्थ है जी। ओए बकवास बंद कर नहीं तो अप टू हेवन भेज दांगा तैनू। अच्छा जी अगर मेरा वश चले ना ता गब्बर सिंह वांगू तीन गोलियां नहीं बल्कि छह गोलियां पाके डेढ़ डेढ़ गोलियां मार के तोड़ी कहानी मुका दवा। अंकल जी सप लंघ चुका है हुन लकीरा पिटण दा कोई फायदा नहीं। रॉकी तू ठीक कह रहे हैं हुन ता मैनु ही कोई कड़वा घुट पाना पैना है। कम हो गया? हाँ जी भाई एह जा तमाका करांगा ना कि बूटा सिंह दिया सात पीढ़ियां राजनीति दा ना सुन तो भी कंबिया करनगियां। वेरी गुड हुण पता लगो वड्डे हीरो नूं कि रॉकी वर्गे विलन दे नाल पंका लैण दा की हशर हुंदा है। पर चलो ए वापस उत्थे आ जी। मेरे वीरो अज तुसी इत्थे इकट्ठे होए हो साडे छोटे सद्दे ते तुहाडा बहुत बहुत धन्नवाद। साफ दा दिन नहीं चढ़ना जो लोकां दे दिल चों ए डर नहीं जांदा उन्हां लोकां नूं मैं कहना चाहुंदा कि रात लंबी होण दा मतलब सूरज मर नहीं जांदा। अज लोड़ इस गल दी है कि विरोधी पार्टी ने चालां तों बचिया जावे ताकि आपां सारे इकट्ठे होके उन्हां लीडर की है। ओहो ओ भजो भजो बचाओ अपने आप नूं। ओ बूटा सिंह कित्थे है? बूटा सिंह नूं लभो। बूटा भाई जी लभो। भाई जी भाई जी भाई जी बब्बी बूटे दी रैली च बब धमाका हो गया। अच्छा गरीब दी चढ़ाई कित्थे बर्दाश्त हुंदी है ना मीरां तों गरीबां नूं खा जांदी है राजनीति। ये सब वड्डे लोग दा खेल है यार। ये तां बहुत माड़ी गल हैगा। ਕਿੱਥੋਂ ਤੁਸੀਂ ਇਹ ਚਾਈਨਾ ਮੇਡ ਬੰਬ ਲੈ ਕੇ ਆਏ ਹੋ? ਇੱਕ ਬੰਦਾ ਵੀ ਨਹੀਂ ਮਰਿਆ। ਬਟ ਅੰਕਲ ਆਪਣੇ ਰਾਹ ਦਾ ਰੋੜਾ ਤਾਂ ਸਾਫ਼ ਹੋ ਗਿਆ। ਉਹ ਨਹੀਂ ਇਹੀ ਤਾਂ ਪ੍ਰੋਬਲਮ ਹੈ। ਜਦ ਤੱਕ ਬੋਡੀ ਨਹੀਂ ਮਿਲ ਜਾਂਦੀ ਇਲੈਕਸ਼ਨ ਪੋਸਟਪੋਨ ਨਹੀਂ ਹੋ ਸਕਦੇ ਅਤੇ ਉਹਦੇ ਨਾਲ ਪਬਲਿਕ ਦੀ ਸਿੰਪਤੀ ਵੀ ਹੋ ਜਾਏਗੀ। ਬਈ ਮੈਨੂੰ ਤਾਂ ਮੇਰੇ ਫਾਇਦੇ ਨਾਲੋਂ ਨੁਕਸਾਨ ਜ਼ਿਆਦਾ ਲੱਗ ਰਿਹਾ ਹੈ ਅਤੇ ਚੰਗਾ ਹੁੰਦਾ ਕਿ ਇਹੀ ਬੰਬ ਮੈਂ ਤੁਹਾਡੇ ਉੱਤੇ ਸੁੱਟ ਦਿੰਦਾ। ਘੱਟ ਤੋਂ ਘੱਟ ਮੇਰੇ ਰਾਹ ਦੇ ਕੁਝ ਰੋੜੇ ਤਾਂ ਦੂਰ ਹੋ ਜਾਂਦੇ। जैसा कि आप जानते हैं कि बूटा सिंह की रैली में एक बम धमाका हुआ है। बम धमाके में कोई हताहत नहीं हुआ कोई मरा नहीं लेकिन आपके आजाद पति आपके आजाद उम्मीदवार बूटा सिंह कहीं गायब हो गए हैं। तो पूरा देश और मैं भी ये जानना चाहता हूँ कि आपको कैसा लग रहा है। दसा कैसा लग रहा है? हाँ जी हाँ जी ऐसा लग रहा है खसमन खाणिया मेरा प्राणा गुम गया। तू मुझसे पूछ रहा है कैसा लग रहा है, है? मर जाना। आपको लगता होगा कि ये वही एपिसोड है लेकिन नहीं स्टोरी नहीं है जुत्ती वही है। कैमरामैन टोनी के साथ मैं नीलम गुप्ता गुत्त वाला आपको एक और खबर बताना चाहता हूँ। पारी 4 महीने हो गए मेरी तनख्वाह तो दे दो यार अब तो बाहर भी गाने लगा हुआ है। मर जानिया अब तुझे कैसा
लग रहा है बोधी वाले बंदर। बूटा जी तुसी ठीक हो? बिल्कुल ठीक है जी। वेरी गुड वेरी गुड। हुण एक काम करियो, तुसी जिथे हो ना उथी रहो। अच्छा जी। बाहर ना आयो, असि हुण लोकां नू दसांगे कि तुहानू जान दा खतरा है। अच्छा जी। इस कंपेन नू असि हुण सिंपथी कंपेन च तब्दील करांगे। ठीक है। देखो जी, मैं सारी उम्र पोलिटिकल साइंस पढ़ाई है। ठीक है। जे सीधी उंगली नाल घिओ नहीं निकलदा ना, ता उंगली टेढ़ी करनी जरूरी है। ठीक है जी। बस तुसी संपर्क च रहो। ठीक है। ओके बाय। देखो भी मुंडियो, राह दे रोड़िया नाल बंदा ठेडा खा के गिर भी पैंदा है, ते उन्हां ही रोड़िया नाल पुल भी बनदा है। आपां इन्हां रोड़िया नाल पुल बनाउणा ते इस लड़ाई नूं आखरी मुकाम तक पहुंचाउणा। ओ पर पुर कुछ नहीं यार, लड़दियां फौजां होंदियां ने, ना जरनैल दा हुंदा है। ਇਹ ਲੜਾਈ ਦਾ ਆਖਰੀ ਹਮਲਾ ਹੈ, ਆਪਾਂ ਜਰਨੈਲ ਨੂੰ ਜਿਤਾਉਣਾ। ਪਰ ਪਰ ਕੁਛ ਨਹੀਂ, ਬਾਕੀ ਦੀ ਪਲੈਨਿੰਗ ਕਰਾਂਗੇ ਘਰ ਜਾ ਕੇ। ਆਜੋ ਆਜੋ। ਹਾਏ ਵੇ, ਮੈਂ ਲੁੱਟੀ ਗਈ, ਮੈਂ ਬਰਬਾਦ ਹੋ ਗਈ। ਆ ਕੀ ਹੈ ਹੁਣੇ ਪਾਰ ਜਿੰਨੀ ਜ਼ਿੰਦਗੀ ਮੈਂ ਕਿਵੇਂ ਕੱਟਾਂਗੀ ਬੁੱਢਾ। ਓ ਭਾਬੀ ਤੈਨੂੰ ਕੀ ਹੋ ਗਿਆ? ਮੈਂ ਤੇਰਾ ਵੀਰ ਮੈਨੂੰ ਛੱਡ ਕੇ ਚਲਾ ਗਿਆ, ਤੂੰ ਮੈਨੂੰ ਪੁੱਛਦਾ ਕੀ ਹੋ ਗਿਆ? ਮੈਨੂੰ ਲੱਗਦਾ ਇਸ ਨੂੰ ਕਿਸੇ ਨੇ ਗਲਤ ਖਬਰ ਦੇ ਦਿੱਤੀ। ਓ ਭਾਬੀ ਵਰਤਿਆ। ਹੁਣ ਤਾਂ ਸਾਨੂੰ ਸਿਰਫ ਤੁਹਾਡਾ ਹੀ ਸਹਾਰਾ। ਸਾਡਾ ਖਿਆਲ ਰੱਖਿਓ, ਆਪਣੀ ਕੀਮਤੀ ਵੋਟ ਸਾਨੂੰ ਜ਼ਰੂਰ ਪਾਓ। ਫਿਕਰ ਨਾ ਕਰੋ ਜੀ, ਅਸੀਂ ਤੁਹਾਨੂੰ ਵੋਟਾਂ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਚਲੀਏ। ਚਲੋ ਚਲੋ। ਭਾਬੀ ਮੈਂ ਤਾਂ ਐਵੇਂ ਸਮਝਦਾ ਸੀ ਤੁਸੀਂ ਤਾਂ ਬਹੁਤ ਗ੍ਰੇਟ ਡਾਕਟਰ ਹੋ। ਓਏ ਮੈਂ ਤਾਂ ਹਮੇਸ਼ਾ ਚੰਗੀ ਐਕਟਿੰਗ ਕਰਦੀ ਆ। ਭਾਬੀ ਲੋਕੀ ਵੇਖ ਰਹੇ ਨੇ, ਸੀਰੀਅਸ ਹੋ ਜਾਓ। ਚਲੋ ਚਲੋ ਚਲੋ, ਵੋਟਾਂ ਮੰਗੀ। इलेक्शन की गर्मा गर्मी बढ़ रही है, कल इलेक्शन है। टीडीपी न्यूज चैनल से मैं नीलम गुप्ता गुत्तवाला आपके लिए लेकर आया हूँ एक सनसनीखेज खबर, जिसे सुनने के बाद आसमान गिर जाएगा, धरती फट जाएगी, इलाके में एक तूफान आ जाएगा, राजनीति में एक बड़ी उथल पुथल हो सकती है। इतिहास में ऐसा पहली बार हुआ है कि कल इलेक्शन है और उम्मीदवार का कुछ पता नहीं। मुझे लगता है कि विरोधी दरिंदों ने आजाद उम्मीदवार का कत्ल कर दिया है, बूटा सिंह का कत्ल कर दिया है। जी हाँ, और अपने शर्मनाक काम छुपाने के लिए उसे इस सफेद कपड़े में ढक दिया है। वही कद वही सेहत, 100% दावे के साथ मैं कह सकता हूँ कि ये लाश बूटे की ही है। ये बूटे की लाश नहीं है, कुत्ते की लाश है। तो क्या हुआ? मेरी लाइफ क्या कुत्ते से कम है क्या? 4 महीने हो गए हड्डी। अब मसले हल के में मसले दी गल के में हुंदे मसले हल के में लुटेरियां नु पैंदी ढल के में ਵੈਲਕਮ ਟੂ ਟੀ ਟੀ ਪੀ ਨਿਊਜ਼, ਜਿੱਥੇ ਅਸੀਂ ਆਪਣੇ ਸਾਰੇ ਸ਼ਰੋਤਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਸਮੇਂ ਬਿਲਾਸਪੁਰ ਸੀਟ ਦੀ ਵੋਟਾਂ ਦੀ ਕਾਊਂਟਿੰਗ ਜਾਰੀ ਹੈ।
इस इलाके के चुनिंदा उम्मीदवार MLA बख्तावर सिंह अपने प्रतिबंधी बूटा सिंह तो 292 वोटा तो अगे चल रहे ने। अंकल जी मैनू तो पहले ही पता सी कि जित अपनी होनी है। जनाब मैं तो पहले ही कहा सी भाई सच्चे दिल नाल बंडी हुई शराब एक ने एक दिन जरूर रंग लियांदी है। ओ देख लो बुलाते लोकां ने बकरे भाई स्मैक दा नशे ही ऐदां दा है जिथे जनाब एक बार टिक टिकी लग गई बस लग गई। सच्ची बात तो यो है जी गांधी जी उतना देश के काम नहीं आए जितना थारे आगे। यो देख लो जी टीवी पर निरा पैसा बोल रहा जी। लो जी 5 साल लिए अपने सलूट तो पक्के है। सर मंत्री बनने तो बाद मैनू भी किसी पक्की नौकरी ते लवा दोगे जी बस इतने ही धक्के जे खांदा फिरी जाना। नहीं वैसे इतने भी ठीक ही है जी। सरकार इहदा फैसला बिलासपुर दी ये सीट करेगी। दोनों उम्मीदवार एक दूजे नु बरोबर दी टक्कर देंदे होए मैदान च डटे होए ने। कीदा पलड़ा की गाय वॉल्यूम अप कर मैं भाभी आके न्यूज़ देख ले। अरे तू सूरज नु तो गोली मार तो खबरा ला खबरा भाभी न्यूज़ खबरा ही होंदी है। अच्छा टीडीपी न्यूज़ अपने श्रोताओं दा स्वागत करदे होए तुहानू दसना चाहंदी है कि तुहाडे एक एक कीमती वोट दा मुल्ल पिया है तुहाडी मेहनत रंग लियाई है ते तुहाडे इलाके दे उम्मीदवार बख्तावर सिंह अपने प्रतिबंधी बूटा सिंह तो 12,786 वोटा तो हार गए ने। भाई तो जीत गया। हेलो सर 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 जा छेती ओए जा ओ वीर साडा जीत गया। जीत गया सच्ची जीत गया। पर सुन अब बढ़िया किया ਭਾਬੀ ਇਹ ਤਾਂ MLA ਬਣਿਆ ਫਿਰ ਮੈਂ ਤਾਂ MLA ਨਹੀਂ ਬਣ ਗਈ ਨਾ ਯਸ ਸਾਰਾ ਜਿੱਤ ਗਿਆ ਹਾਏ ਹਾਏ ਬੇਮਾਹੀ ਮੇਰਾ ਜਿੱਤ ਗਿਆ ਸੁਣ ਇੰਨੀ ਖੁਸ਼ੀ ਦੀ ਗੱਲ ਹੈ ਤੂੰ ਰੇਪ ਕਰ ਦੇ ਉਹ ਭਾਬੀ ਰੇਪ ਨਹੀਂ ਰੈਪ ਹੁੰਦਾ ਉਹ ਜੋ ਵੀ ਹੁੰਦਾ ਹੁੰਦਾ ਤਾਂ ਰੌਲਾ ਛੋਲਾ ਗਿਆ ਨਾ ਪਾ ਦੇ remix yo we stay winning bombs but beer set up tu jo kehna hai da matlab ta hi hai na ki butta jit gaya yes ta fir chak da patta beer set up bombs yo we stay winning yo we get money yo sab ek gal dassa tuhanu ਲੋਕਾਂ ਦਾ ਕੀ ਕਸੂਰ ਹੈ ਸਾਡੀ ਸਮੈਕ ਨਕਲੀ ਨਿਕਲੀ ਹੈ ਜਨਾਬ ਲੱਗਦਾ ਸ਼ਰਾਬ 'ਚ ਜ਼ਿਆਦਾ ਮਿਲਾਵਟ ਹੋ ਗਈ ਇਸੇ ਕਰਕੇ ਲੋਕਾਂ ਨੇ ਸਾਡੀ ਕਦਰ ਨਹੀਂ ਪਾਈ ਲੋਕਾਂ ਦਾ ਵੀ ਪਤਾ ਨਹੀਂ ਲੱਗਦਾ ਬਾਈ ਨੋਟ ਕੀਤੇ ਲੈ ਲਿਆ ਵੋਟ ਕਿਸ ਨੂੰ ਪਾ ਦੇ ਹਾਂ ਵੈਸੇ ਤਾਂ ਮੈਂ ਚਿੰਤਾ ਨਾ ਕਰੋ ਜੀ ਮਾਰੇ ਅੱਧੇ ਨੋਟ ਨਕਲੀ ਤੇ ਲੋਕ ਵੀ ਅੱਜ ਕੱਲ੍ਹ ਜ਼ਿਆਦਾ ਸਿਆਣੇ ਹੋ ਗਏ ਯਾਰ ਇੱਥੇ ਬੈਠੇ ਗੱਲਾਂ ਨਾਲ ਜੁੜੀ ਜਾਓ ਜਾ ਕੇ ਰਸੋਈ 'ਚੋਂ ਘੀਆ ਚੱਕ ਕੇ ਲਿਆਓ ਸਾਹਿਬ ਦੇ ਪੈਰ 'ਚ ਸੋ ਮੈਂ ਹੁਣੇ ਲੈ ਕੇ ਆਇਆ ਚੇਅਰਮੈਨ ਸਾਹਿਬ ਸਾਡਾ ਸਾਰਿਆਂ ਦਾ ਕੈਰੀਅਰ ਤਬਾਹ ਹੋ ਗਿਆ ਇਸ ਘਟਨਾ ਦੇ ਸਾਡੀ ਕੀਤੀ ਕਰਾਈ ਸਾਰੀ ਕੂਚ ਪੈ ਗਈ ਭਾਜੀ ਹੁਣ ਤਾਂ ਬੂਟਾ ਵੀ ਇਲੈਕਸ਼ਨ ਜਿੱਤ ਗਿਆ ਹੁਣ ਤੇ ਪੈਸੇ ਦਿਲਾ ਦੇ ਯਾਰ ਮੈਂ ਮੰਦਿਰ ਤੇ ਜਾ ਕੇ 11 ਰੁਪਏ ਦਾ ਪ੍ਰਸ਼ਾਦ ਚੜਾਵਾਂਗਾ ਭਾਜੀ ਮੇਰੀ ਬਾਤ ਤੇ ਸੁਣੋ ਹੈਲੋ ਉਹ ਗੁਪਤਾ ਖੁਦ ਵਾਲੇ ਜੀ ਹਾਂਜੀ ਹਾਂਜੀ अरे आपके लिए खुशी की खबर है सर क्या सर बांट गए मेरी तनख्वाह देने को ओ नहीं जी तनख्वाह देने के लिए नहीं मान गए सर ने आपको नौकरी से निकाल दिया है अब बर्खास्त हो गए आप एंजॉय करिए लाइफ किंग साइज नौकरी भी गई पैसे भी गए उनकी करूंगा मैं ओए ती मैं जाता मंदिर से ओ मैं नहीं खेडना यार ओ बड़ा टाटा चैनल यार अद्दू ये यार बम्बे हेलो सत श्री अकाल सर हाँ जी गल करवाना जी CM साहब का फोन है जी हेलो जी सत श्री अकाल तू तो बढ़िया गल्ला मारता सी ਐ ਕਰ ਦਾਂਗਾ ਉਹ ਕਰ ਦਾਂਗਾ ਆ ਕੀ ਕਰਤਾ ਸਰ ਜੀ ਲੋਕਾਂ ਦਾ ਕੀ ਪਤਾ ਉਹਨਾਂ ਨੂੰ ਕਦ ਅਕਲ ਆ ਜਾਏ ਬਥੇਰਾ ਪੈਸਾ ਵੰਡਿਆ ਬਥੇਰਾ ਨਸ਼ਾ ਵੰਡਿਆ ਪਰ ਅਸੀਂ ਤਾਂ ਪਰਪੁਰ ਨੂੰ ਮਾਰ ਗੋਲੀ ਹੁਣ ਇੱਕੋ ਤਰੀਕਾ ਬਚਣ ਦਾ ਬੂਟਾ ਸਿੰਘ ਨੂੰ ਆਪਣੀ ਪਾਰਟੀ 'ਚ ਲੈ ਲੈ
ਬੂਟਾ ਸਿੰਘ ਨੂੰ? ਹਾਂ, ਇਹ ਕੰਮ ਹੋ ਗਿਆ ਤੇ ਤੇਰੀ ਐਮਪੀ ਦੀ ਟਿਕਟ ਪੱਕੀ, ਸਮਝਿਆ? ਜੋ ਹੁਕਮ ਸਰਕਾਰ, ਜੋ ਹੁਕਮ, ਮੈਂ ਹੁਣੇ ਹੀ ਚੱਲਿਆ। ਓਏ ਸ਼ਰਮਾ ਜੀ, ਲਵਲੀਨ ਕਿੱਥੇ? ਅੰਦਰ ਹੈ ਸਰ, ਪੈਸੇ ਮੈਂ ਸਮਝ ਗਿਆ ਜੀ, ਆਈਡੀਆ ਇਹ ਵੀ ਘੈਂਟ ਹੈ। ਸਾਰਿਆਂ ਨੇ ਫੈਸਲਾ ਕੀਤਾ ਸੀ ਰਲ ਕੇ, ਬਿਲਕੁਲ ਠੀਕ ਠਾਕ ਸੀ। ਹਾਂ, ਬਹੁਤ ਹੀ ਖੁਸ਼ੀ ਦੀ ਗੱਲ ਆ, ਉੱਥੋਂ ਹੀ ਸਾਰਾ ਫਿਰ ਮੈਂ ਦੱਸੀ ਜਾਂਦਾ ਸੀ ਇਹਨਾਂ ਨੂੰ। ਰਾਜਨੀਤੀ ਦੇ ਕੀੜੇ ਦੇ ਸਰਦਾਰ ਬਹਾਦਰ ਸਰਦਾਰ ਬੂਟਾ ਸਿੰਘ MLA, ਬਿਲਾਸਪੁਰ ਇਲਾਕੇ ਦੇ ਲੋਕਾਂ ਦੀ ਸ਼ਾਨ, ਲੋਕਾਂ ਦੀ ਜਿੰਦ ਜਾਨ, ਜਿਹਨਾਂ ਨੇ ਰਾਜਨੀਤੀ ਦੇ ਵੱਡੇ ਵੱਡੇ ਥੰਮਾਂ ਦੀਆਂ ਜੜਾਂ ਹਿਲਾ ਕੇ ਰੱਖ ਦਿੱਤੀਆਂ ਨੇ, ਅੱਜ ਅਸੀਂ ਉਹਨਾਂ ਦੇ ਪੁੱਤਰ। ਉਸ ਦਿਨ ਤੂੰ ਸਹੀ ਕਹਿ ਰਿਹਾ ਸੀ, ਜਦ ਬੰਦਾ ਸਕਸੈਸਫੁਲ ਹੁੰਦਾ ਹੈ ਤਾਂ ਉਸਦੇ ਜੋਕ ਨੂੰ ਵੀ ਲੋਕ ਸੀਰੀਅਸਲੀ ਲੈਂਦੇ ਨੇ। ਇਹ ਕੀ ਹੈ? ਅਤੇ ਜਦ ਬੰਦਾ ਫਲੋਪ ਹੋ ਜਾਂਦਾ ਹੈ ਤਾਂ ਉਸਦੀ ਸੀਰੀਅਸ ਗੱਲ ਨੂੰ ਵੀ ਲੋਕ ਜੋਕ ਕਹਿੰਦੇ ਨੇ। ਅੱਜ ਭਗਤਾਵਰ ਸਿੰਘ ਵੱਲ ਜੋਰਾਵਰ ਸਿੰਘ ਤੁਹਾਡੇ ਅੱਗੇ ਇੱਕ ਜੋਕ ਬਣ ਕੇ ਖੜਾ ਹੈ, ਤੁਸੀਂ ਚਾਹੋ ਤਾਂ ਮੇਰੇ ਉੱਤੇ ਹੱਸ ਸਕਦੇ ਹੋ ਅਤੇ ਚਾਹੋ ਤਾਂ ਮੇਰੀ ਗੱਲ ਸੀਰੀਅਸਲੀ ਲੈ ਸਕਦੇ ਹੋ। ਜੀ, ਮੈਂ ਤਾਂ ਤੁਹਾਡੇ ਲਈ CM ਸਾਹਿਬ ਦਾ ਇੱਕ ਸੰਦੇਸ਼ ਲੈ ਕੇ ਆਇਆ। CM ਰੂਪਨ, ਤੁਸੀਂ ਕਹਿੰਦੇ ਹੁੰਦੇ ਸੀ ਨਾ ਕਿ ਜਦੋਂ ਲੋਕੀ ਚਾਹਣ 'ਤੇ ਬੰਦਾ ਅਰਸ਼ 'ਤੇ ਹੁੰਦਾ ਹੈ ਔਰ ਜਦੋਂ ਲੋਕੀ ਚਾਹਣ 'ਤੇ ਬੰਦਾ ਫਰਸ਼ 'ਤੇ, ਅਤੇ ਅੱਜ ਦੇਖੋ ਪਾਪਾ ਜੀ ਤੁਹਾਡੇ ਘਰ ਦੇ ਫਰਸ਼ 'ਤੇ ਖੜ੍ਹੇ ਨੇ। ਰੂਪਨ, ਜਿਸ ਪਿਆਰ ਲਈ ਤੁਸੀਂ ਇੰਨੀ ਔਖੀ ਲੜਾਈ ਲੜੀ, ਅੱਜ ਘੱਟ ਤੋਂ ਘੱਟ ਉਹਦੀ ਜਿੱਤ ਤਾਂ ਸਵੀਕਾਰ ਕਰ ਲਓ। ਜਿੱਤ? ਕਿਹੜੀ ਜਿੱਤ ਬਈ? ਔਰ ਅੱਜ ਪਾਪਾ ਜੀ ਇੱਥੇ ਵੋਟਾਂ ਲਈ ਨਹੀਂ, ਸਾਡੇ ਪਿਆਰ ਵਾਸਤੇ ਆਏ ਨੇ। ਉਹ ਬਈ, ਸਾਨੂੰ ਵੀ ਦੱਸ ਦਿਓ ਕੀ ਬੁਝਾਰਤਾਂ ਜਿਹਾ ਪਾਈ ਜਾਂਦੇ ਹੋ? ਆਹ ਜਿੱਤ, ਲੜਾਈ, ਵੋਟ ਬੈਂਕ ਤੇ ਅਰਸ਼ ਫਰਸ਼। ਵਾਟ ਡੂ ਯੂ ਮੀਨ ਬਾਈ ਦੈਟ? ਹਾਊ ਡੂ ਯੂ ਡੂ? ਹਾਂ, ਇਹਨਾਂ ਦਾ ਮਤਲਬ ਹੈ ਕਿ ਸਾਨੂੰ ਮਤਲਬ ਤਾਂ ਸਮਝਾਓ ਕਿ ਇਹਦਾ ਮਤਲਬ ਕੀ ਹੈ। ਹਾਂ, ਜਾ ਜਾ। ਮਤਲਬ ਜੀ, ਜਿਵੇਂ ਕਹਿੰਦੇ ਹੁੰਦੇ ਆ ਨਾ ਜੀ, ਹਮ ਬਨੇ ਤੁਮ ਬਨੇ ਇੱਕ ਦੂਜੇ ਕੇ ਲੀਏ ਹੋਤਾ ਹੈ ਨਾ ਜੀ। ਓਹ ਤੇਰੀ, ਓਹ ਤੇਰੀ, ਅੱਛਾ, ਤਾਂ ਇਹ ਸਾਰਾ ਡਰਾਮਾ। ਅੱਛਾ ਪ੍ਰੋਫੈਸਰ ਸਾਹਿਬ, ਹਾਂਜੀ, ਤੁਸੀਂ ਤਾਂ ਸਿਆਣੇ ਬਹਿਣੇ ਬੰਦੇ ਹੋ ਤੇ ਤੁਸੀਂ ਤਾਂ ਮੈਨੂੰ ਦੱਸੀ ਨੀ ਇਹ ਗੱਲ। ਬੂਟਾ ਸਿੰਘ ਜੀ, ਇਹ ਮੈਨੂੰ ਆਪ ਪਤਾ ਹੁੰਦੀ ਤਾਂ ਹੀ ਮੈਂ ਤੁਹਾਨੂੰ ਦੱਸਦਾ ਨਾ। ਤੁਹਾਨੂੰ ਵੀ ਨੀ ਪਤਾ ਨਾ? ਤੇਰੇ ਪਾਏ ਹੋਏ ਸਿਆਪੇ ਨੇ। ਇੱਕ ਮਿੰਟ ਜੀ, ਅੰਦਰ ਮੈਂ ਬਣਾਉਂਗਾ ਸਭ ਕੁਝ। ਬਹੁਤ ਪਿਆਰ ਕਰਦੇ ਨੇ ਆਪਣੇ ਵੀਰ ਨੂੰ, ਬਚਪਨ ਤੋਂ ਬੜੇ ਲਾਡਾਂ ਨਾਲ ਪਾਲਿਆ। ਘਰੇਲੂ ਪਿਆਰ ਏਦਾਂ ਹੀ ਹੁੰਦਾ? ਤੁਹਾਡੇ ਘਰਾਂ ਚ ਵੀ ਤਾਂ ਏਦਾਂ ਹੀ ਚੱਲਦਾ ਨਹੀਂ? ਪ੍ਰੋਫੈਸਰ ਸਾਹਿਬ, ਹਾਂਜੀ ਹਾਂਜੀ, ਰੇਡੀਅਲ ਟਾਇਰ ਜੀ ਨੂੰ ਭੇਜਿਓ। ਜਾਓ ਜੀ, ਜਾਓ ਜਾਓ, ਆ ਜਾ ਆ ਜਾ ਆ ਜਾ ਐਮਐਲਏ ਸਾਹਿਬ, ਤੁਸੀਂ ਵੀ ਆ ਜਾਓ। ਉਹ ਨਹੀਂ ਜੀ, ਮੈਂ ਇੱਥੇ ਠੀਕ ਹਾਂ। ਚਲੇ ਜਾਓ ਚਲੇ ਜਾਓ, ਤੁਹਾਨੂੰ ਵੀ ਬਹੁਤ ਪਿਆਰ ਕਰਨਗੇ। ਨਹੀਂ ਜੀ, ਇਹ ਜਗ੍ਹਾ ਪ੍ਰੋਫੈਸਰ ਸਾਹਿਬ, ਤੁਸੀਂ ਆ ਜਾਓ। ਨਹੀਂ ਨਹੀਂ ਜੀ, ਤੁਸੀਂ ਇੱਥੇ ਆ ਜਾਓ, ਆਪਾਂ ਇੱਥੇ ਗੱਲ ਕਰ ਲੈਂਦੇ ਆ। ਆ ਜਾਓ ਆ ਜਾਓ। ਉਹ ਜੱਸ ਓਏ, ਕਰਤੀ ਲਾਲ ਮੇਰੀ ਤੇ ਗੱਲ। ਦੇਖੋ ਜੀ, ਇਹ ਤਾਂ ਤੁਹਾਡੇ ਘਰ ਦਾ ਮਸਲਾ ਸੀ, ਮੈਂ ਇੱਕ ਪੋਲੀਟੀਕਲ ਮਸਲਾ ਲੈ ਕੇ ਆਇਆ ਤੁਹਾਡੇ ਕੋਲ। ਦੱਸੋ। CM ਸਾਹਿਬ ਕਹਿੰਦੇ ਨੇ ਕਿ ਤੁਸੀਂ ਸਾਡੀ ਪਾਰਟੀ ਜੁਆਇਨ ਕਰ ਲਓ। ਮੈਂ ਤਾਂ ਕਹਿੰਦਾ ਜਿਹੜੀ ਗੱਲ ਆਪਾਂ ਉਸ ਦਿਨ ਸੋਚਦੇ ਸੀ ਉਹ ਡਨ ਕਰਕੇ ਇਹ ਫੇਰ ਕਾਬੂ ਚ ਆਉਣਗੇ। ਇੱਕ ਮਿੰਟ, ਤੂੰ ਇਧਰ ਆ, ਤੂੰ ਪਰ ਰਹਿ। ਇਸੇ ਤਰ੍ਹਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ ਤੇ ਤਾਂ ਮਹੀਨੇ 'ਚ ਤਾਂ ਕੰਮ ਕਰ ਦਾਂਗੇ। ਸਰਦਾਰ ਸਾਹਿਬ ਜੀ, ਅਸੀਂ ਤੁਹਾਡੀ ਮੰਗ ਮਨਜ਼ੂਰ ਕਰਦੇ ਹਾਂ, ਪਰ ਇਹਦੇ ਨਾਲ ਨਾਲ ਸਾਡੀ ਵੀ ਇੱਕ ਛੋਟੀ ਜਿਹੀ ਸ਼ਰਤ ਹੈ।
जी दसो साडा यह फैसला है कि सरदार बूटा सिंह जी नूं एक महीने लिए सूबे का चीफ मिनिस्टर बनाया गया जी। मैं जरा एक वेख लै किन्नी कुट पई आवे आ आ जस भी चाबे गया सर जी भाभी जी एक गिलास पानी मिलेगा अंदर आ जा फ्रिज चलदा जिवें तो नहीं नहीं मैं घरे जाके पी लूंगा जी तेरी मर्जी छी Done. Okay. Thank you very much. बहुत बहुत मुबारक मुबारक जी मुबारक बहुत बहुत मुबारक चंगा सत श्रीकाल चीफ मिनिस्टर की घर वाली बन जाना तू मिसेस चीफ मिनिस्टर चीफ नहीं चीफ जो भी हुंदा हुंदा तो सब तो उत्ते ही आ ना ओए ले भी मिल गया हुण मैनू सौण वेले गुड नाइट कह दे करी क्यों सीएमओ सोया करांगे आज एक इतिहासिक दिन है साले आज थोड़े ना मैं बहुत नाराज हां ओए आज थोड़ियां चढ़ाइयां होगियां ते कपड़े किसी होर रैकलिन तो ले ले ओ चुप कर यार ओ आज तो कपड़े अपने ने मंत्री दी कुर्सी ते बैठन जा रहा है इस संबंध विच बहुत बहुत धन्यवाद जिन्ना तुसी मैनू प्यार दिता और मैं कदे इस अचीवमेंट बारे सोचा नहीं सी बस लोकां दे प्यार सदका ते लोकां दे सहयोग सदका इस मुकाम ते पहुंचे पर अज मैं तुहानू इस स्टेज तो यह यकीन दवाना कि जो लोकां दे हक दे लोकां दे पक्ष दे फैसले असी करांगे वो तुहानू बड़ी जल्दी नज़र भी आउण लग जाणा मैं बूटा सिंह ते मैं गुलाब ओ भाभी बैठ जा बैठ जा मैं बूटा सिंह संविधान दी कसम खांदा हां अंकल जी की है ए उस सरमनी तो बाद मेरी और लवलीन दी रिंग सरमनी पक्की सी ना नेवर की मतलब तुसी तां कहंदे सी पॉलिटिशियन और बिजनेसमैन का नौ मास का रिश्ता होंदा है नौ कट्टन वास्ते की चाहिदा होंदा है कैंची हाँ साड़ी पार्टी का चोन निशान की है कैंची हाँ ता सोच तेरा नाम कटिया गया की मतलब ओए शादी दे कार्ड तो तेरा नाम कटिया गया थैंक यू वेरी मच मेरी भी एक तमन्ना पूरी करवा दो जी महीने के वास्ते सीएम साहब नाल पीए लवा दो जी नहीं वैसे थोड़े नाल भी ठीक ही है जी भाई क्या दसा थानू जिंदगी मैं पहली बार गया था बिजली का बिल भरन अद्धा घंटा खड़ा रहा लाइन में ता कदे जमा होया नाले लीडरी कोई हुण बहुते फायदे वाला सौदा नहीं रहा
मैनू तो ऐ लगा भाई हुण इट्टां का पट्ठा दोबारा चालू करना ही पैना मैनू। पूरे चार दिन हो गए सलूट बजे नू, बिना सलूट तो मेरे गल तो नीचे चाह नहीं उतरदी। मैनू भी लगता हूँ फिर दोबारा पंसारी दुकान खोलनी पैनी है। ठीक आख्या भाई, की दसा भरावा, लाल बत्ती गड्डी चो पट के ऐ सुटती जिवें खेत चो मूली पट के सिटी दी है। तुहानू तो पता ही है पिछले 15 साल तो 1 किलोमीटर भी आदत नहीं मैनू लाल बत्ती तो बिना चलन की। लगता उही काम दोबारा करना पऊ तूड़ी दे टाल आला। मैनू तां गनमैन तो बिना सैर करन दी आदत नहीं, हुण ऐसी आदत पई है नेपाली नू गन फड़ा के लैके आया ना। मैनू लगता है बई दोबारा तो फिर कब्जे लैण आला काम शुरू करना पैना। ओ भरावा इहदा मूँह पासे ने रखी, किते साडे वल नू ना खोल दई। चिंता ना करो चेयरमैन साहब, खाली है। जिहो जिहे साडे दिन चलदे पए ना, ये खाली भी चल पैंदियां हुंदियां। सच आखदा भरावा।